गुणी गहीरा, कोई ना जाने तेरा केता केवड़ चीरा। रहाओ सब सुरती मिल सुरत को माई, सब की मित मिल की मत पाई। ज्ञानी ध्यानी गुर गुर हाई, कहण ना जाई तेरी तिल वड़ियाई। सब सत सब तप सब चंगियाइयां, सिद्धां पुरखां कीਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆ, ਕਰਮ ਮਿਲੈ ਨਾਹੀ ਠਾਕਰ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਵਾਂ, ਆਖਣ ਔਖਾ ਸਾਚਾ ਨਾਮ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਈ, ਸਾਚਾ ਸਾਹਿਬ ਸਾਚੈ ਨਾਇ। ਰਹਾਉ ਸਾਚੇ ਨਾਮ ਕੀ ਤਿਲ ਵਡਿਆਈ, ਆਖਤ ਕੀ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨ ਹੋਵੇ ਕਾਟ ਨ ਜਾਏ। ਨਾ ਮਰੇ ਨ ਹੋਵੇ ਸੋਗ, ਦਿੰਦਾ ਰਹਿ ਨ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਵਾ ਨਾ ਕੋ ਹੋਏ। ਜੇ ਵਡਿਆਪ ਤੇ ਵੱਡ ਤੇਰੀ ਦਾਤ, ਜਿਨ ਦਿਨ ਕਰ ਕਹਿ ਕੀਤੀ ਰਾਤ। ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਜ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਿਪੁਰਖਾ, ਬਿਨੋ ਕਰਉ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤਨ ਮੇਰੀ ਰਹਿ ਰਾਸ। ਰਹਾਉ ਹਰ ਜਨ ਕੇਵਡ ਭਾਗ ਵਡੇਰੇ, ਜਿਨ ਹਰ ਹਰ ਸਰਦਾਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸ ਹੀ, ਮੇਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਤ੍ਰਿਗ ਜੀਵੈ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤੈਨ ਤੁਰ ਮਸਤਕ ਲਿਖਿਆ ਲੇਖਾਸ। ਧਨ ਧਨ ਸਤ ਸੰਗਤ ਜਿਤਾ ਰਸ ਪਾਇਆ, ਮੇਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤਿਉ ਪਾਏ, ਤਾਂ ਕਾਰਿਜ ਕਾਗੇ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰਹਾਉ ਜਨਨ ਪਿਤਾ ਲੋਕ ਸੁਧ ਬਨਿਤਾ, ਕੋਈ ਨ ਕਿਸ ਕੀ ਤਰਿਆ। ਸਿਰ ਸਿਰ ਰਿਜਕ ਸੰਭਾਹੀ ਠਾਕੁਰ, ਕਾਹੇ ਮਨ ਭਾਉ ਕਰਿਆ। ਉਡੇ ਉਡ ਆਵੈ ਸਹਿ ਕੋ ਸਾਥ, ਪਾਛੇ ਬਜਰੇ ਸ਼ਰਿਆ। ਤਿਨ ਕਮਣ ਖੁਲਾਵੇ ਕਮਣ ਚੋਗਾਵੇ, ਮਨ ਮਹਿ ਸਿਮਰਨ ਕਰਿਆ। ਸਭ ਨਿਦਾਨ ਦਸ ਅਸ਼ਟ ਸਿਦਾਨ, ਠਾਕੁਰ ਕਰ ਤਲ ਤਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ। ਹਰ ਅਗਮਾ ਅਗਮਿਆ ਪਾਰਾ, ਸਭ ਧਿਆਵੈ ਸਭ ਧਿਆਵੈ ਤੁਜੀ। ਹਰ ਸੱਚੇ ਸਿਰਜਣਹਾਰਾ, ਸਭ ਜੀ ਤੁਮਾਰੇ ਜੀ। ਤੂੰ ਜੀਆਂ ਕਾ ਦਾਤਾਰਾ, ਹਰ ਧਿਆਵਹੁ ਸੰਤੋ ਜੀ। ਸਭ ਦੁਖ ਵਿਸਾਰਨਹਾਰਾ, ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ। ਕਿਆ ਨਾਨਕ ਜੰਤ ਵਿਚਾਰਾ, ਤੋ ਕੜ ਕੜ ਅੰਤਰ ਸਰਬ ਨਿਰੰਤਰ ਜੀ। ਹਰੇ ਕੋ ਪੁਰਖ ਸੁਮਾਣਾ, ਇਕ ਦਾਤੇ ਇਕ ਭਿਖਾਰੀ ਜੀ। ਸਭ ਤੇਰੇ ਚੋਜ ਵੇਡਾਣਾ, ਤੂੰ ਆਪੇ ਦਾਤਾ ਆਪੇ ਭੁਗਤਾ ਜੀ।
ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਾ ਨਾਨਕ ਤਿਨ ਕੁਰਬਾਣਾ। ਹਰ ਧਿਆਵਹਿ ਹਰ ਧਿਆਵੈ ਤੁਧ ਜੀ, ਸੇ ਜਾਨ ਜੁਗ ਮੈਂ ਸੁਗਵਾਸੀ। ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸੁਮਾਸੀ। ਸੇ ਧਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਪਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪੈ ਜਪੇ ਬੇਅੰਤਾ। ਤੇਰੇ ਅਨੇਕ ਪੜੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਗ੍ਰੰਥਾ। ਸੇ ਭਗਤ ਭੁਲਾਇ ਜਨ ਨਾਨਕ ਜੀ, ਜੋ ਪਾਵਹਿ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਣ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ, ਤੂੰ ਏਕੋ ਜੀ ਤੂੰ ਨਿਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧ ਆਪੇ ਸ੍ਰੇਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹਿ ਸੋਇ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨਾ ਅੰਮ੍ਰਿਤਨ ਪਾਇਆ। ਗੁਰਮੁਖ ਲਾਦਾ ਮਨ ਗਵਾਇਆ, ਤੁਧ ਆਪ ਵਿਛੋੜਿਆ ਆ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾ ਏ ਸੋਈ ਜਨ ਜਾਣੈ, ਹਰ ਗੁਣ ਸਾਧਿਆ ਖੁਬ ਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਇ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਬਰੜੈ ਪਈਲੇ ਨਿਵਾਸਾ, ਪਾਣੀ ਪਾਵਕ ਤਿਨੇ ਕੀਆ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੁਬੀਐ ਲੇ। ਮਨ ਏਕ ਨ ਚੇਤ ਸਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਮਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਮਾਨਕ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵ ਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕਹਿ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਉ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਉ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਏਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ।
पातशाही 10वीं कबे बाज बेनती चौपई हमरी करो हाथ रक्षा पूर्ण होए चित की इच्छा तब चरण मन है हमारा अपना जान करो प्रतिपारा हमरे दुष्ट सबे तुम खावा हूँ या बाद में बचावा सुखी बसै मोरो परिवारा सेवक सिख सबे करतारा मोर अच्छा निज करदे करिए साबैन को आस संगरिए पूर्ण होय हमारी आसा तोर भजन के रह प्यासा तो मैं छाड़ कोई अवर ना त्याऊँ जो बर चाहूँ सो तुम ते पाऊँ सेवक सिखा मारे तारी है चुन चुन शत्रु हमारे मारी है आ बाद मुझे भरी है मरण काल का त्रासनी भरी है हु जो सदा मारे पच्चा श्रियास तुझो करियो रक्षा राख लियो मैं राखण हारे साहेब संत साहे प्यारे दीन बंद दुष्टन के हंता तुम हो पुरी चतुर्दश कुंता काल पाए ब्रह्मा बप तरा काल पाए शिव जो अवतारा काल पाए कर बिसन प्रकाशा सकल काल का किया तमाशा जम काल जोगी शिव कियो बेदराज ब्रह्मा जूथियो जमुन काल सब लोक सुवारा नमस्कार है ताय मारा जम काल सब जगत मनायो देवदै जशन पजायो आदि अंत एक अवतारा सोई गुरु समझो हमारा नमस्कार तिसी को हमारी सकल प्रजा जनी आप सुवारी सेवकन को सब गुण सुख दियो सतरन को पलमो बद कियो खट खट के अंतर की जानत भले बुरे की पीर पछानत चीटी ते कुंजर स्थूला सपर कृपा दृष्ट कर फूला संतन दुख पाए ते दुखी सुख पाए साधन के सुखिए के पीर पछानै कट कट के पड़ पड़ की जानै जब उद करख करा कर तारा प्रजा तरत तब दे अपारा जब आ करख कर तूँ कबूँ तुम्हें मिलत दे तर सबूँ जेते बदन श्रेष्ठ सब तारै आप अपनी बूझो चारै तुम सभी ते रहत निरालम जंत वेद पेद हरियालम निरंकार निर्भेका निरलंब आद्य अनिल अनाद्य संभ थाका मूढ़ चारत भेदा जाको पीवना पावत बेदा ताको कर पाहन अनुमानत महामूढ़ कछ भेद न जानत महादेव को कै सदा सेव निरंकार का चिंतन भेव आप अपनी बुध जेती भरणत पिन पिन तोए तेती तुमरा लखन जाय पसारा के बे सजा प्रथम संसारा एक रूप अनूप स्वरूपा रंक पयो राव कहीं भूपा अंड जे राज से तज कीनी उत्पुज खान भर दीनी कहूँ फूल राजा होए बैठा कहूँ सिमट पयो संगरी कैठा सिगरी श्रेष्ठ दिखाए अचंभव आद जुगाद स्वरूप सो जम्भव अब रक्षा मेरी तुम करो सिख्यो बार सिख संहारो दुष्ट जिते उठवाते उत पाता सकल मलेश करो ऋण खाता जया तो तब सरणी पारी तिनके दुष्ट दुख तो वह मारे पुरख जवन पग परे तिहारे तिनके तुम संकट सब टारे जो कल को एक बार ते आए हैं ताके काल निक नहीं है रचा होए ताई सब काला दुष्ट अरिष्ट रहे तत्काला कृपा दृढ़ तन जाय हर हों ताके ताप तनक मोह हर हों रिद सिद्ध कर्म सब होई दुष्ट छाछ वह सके न कोई एक बार जिन तुम्हें संभारा काल पासे ताई उबारा जिन नर नाम तिहारो कहा दारद दुष्ट दुख राहा खड़ग केत मैं शरण तिहारी आप दलियो बारी सर्व धर्मो सहाई दुष्ट दोख ते लियो बचाई स्वैया पाए गए जब ते तुमरे तब ते को आंख तरह नहीं अनियो
ਰਾਮ ਰਹੀਮ ਪ੍ਰਾਨ ਕੁਰਾਨ ਅਨੇਕ ਹੈ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬੈ ਬਹੁ ਭੇਦ ਕਾਮ ਏਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਯੋ ਸਭ ਤੋਏ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਈ ਗਈ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ ਬਾਈ ਗਈ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸੈਸੇ ਤੀਮਨ ਵਜੀਆਂ ਵਾਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣੇ ਆਈਆਂ ਸ਼ਬਦੋ ਤਾ ਗਾਵਾਂ ਰੇ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦੋ ਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੋ ਸਦਾ ਰਹੁ ਅਰਨਾਲੇ ਅਰਨਾ ਰਹੋ ਤੁਮ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗਲਾ ਸਮਰਾ ਸੁਆਮੀ ਸੋ ਕੁਮਨ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸਾਥ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵੇਟੋਂ ਜਿਸ ਦੀਆਂ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ ਕਹੈ ਨਾਨਕ ਤੈ ਸੁਖੋਆ ਤਿਤ ਕਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵੇ ਸੂਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸਚੀ ਬਾਣੀ ਸੰਤ ਸਾਜਨ ਪੈ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਿ ਤੇ ਪਵਿੱਤ ਸਤ ਗੁਰ ਰਹਿਆ ਪਰ ਪੂਰੇ ਬਿਨਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣ ਤੇ ਪੁਨੀਤ ਕਹਿ ਤੇ ਪਵਿੱਤ ਸਤਿਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਵਣੀ ਮਹੱਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਆਧਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਇ ਉਧਾਰੋ ਏ ਵਸਤ ਤਜੀ ਨ ਜਾਈ ਨਿਤ ਨਿਤ ਰਖੁਰ ਥਾਰੋ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋ ਕੀ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ ਤਰਸ ਪਿਆ ਮਹਿ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੈ ਹਰਿਆ ਤਰਸ ਪਿਆ ਮਹਿ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ
ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਧੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ। ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਉ ਨਿਦਿਆਵੈ ਧਾਈ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪੰਥ ਦੇ ਵਾਲੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮਿਕ ਜੋ ਜਾਹਰਾ ਜਹੂਰ। ਹਾਜ਼ਰਾ ਹਜੂਰ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰਕੇ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਖ ਚਲਾਈ ਤੇ ਗਵਾਹੀ, ਦੇਖ ਕੇ ਅਣ ਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜਿਆਰਿਆਂ ਨਾਲ ਚਿਰਾਏ ਗਏ। ਉਬਲਦੀਆਂ ਦੇਗਾਂ ਚੋਂ ਬਾਲੇ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨੇ ਬਾਹੀ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਤਰਕੇ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪ੍ਰੀਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੈ ਚੇਤੇ ਆਵਨ ਕਾ ਸਦਕਾ, ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ, ਤਾਂ ਤਾਂ ਰਛਿਆ ਰਿਆਇਤ। ਦੇਖ ਤੇਗ ਫਤਿਹ ਬਿਰਧ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਾਬੇਕ ਦਾਨ, ਵਸਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤ ਸਰ ਜੀ ਦੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਨੂੰ ਪੰਥੋਂ ਵਿਛੋੜਿਆ ਗਿਆ। ਤਿਨਾਂ ਦੇ ਸੇਵਾ ਸੰਭਾਲ ਕਰਨ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਓ ਕੇ ਮਾਣ, ਨੇਤਾਣਿਓ ਕੇ ਤਾਣ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਆਪ ਜੀਆਂ ਦੀ ਮਹਾਨ ਕਿਰਪਾ ਮਿਹਰ ਅੰਮ੍ਰਿਤ ਦਾ ਸਦਕਾ ਸੰਗਤਾਂ ਨੂੰ ਅੰਮ੍ਰਿਤ ਵੇਲੇ ਤੋਂ ਪ੍ਰਕਾਸ਼ਮਾਨ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ਿਸ਼ ਕਰ ਰਹੇ ਹੋ। ਆਪ ਜੀਆਂ ਦਾ ਕੋਟਨ ਕੋਟ ਧੰਨਵਾਦ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ।
ਆਪ ਜੀ ਦੇ ਚਰਨਾਂ ਕਮਲਾਂ ਵਿਖੇ ਸਨਿਮਰ ਅਰਦਾਸ ਬੇਨਤੀ ਪ੍ਰਾਰਥਨਾ ਜੋਦੜੀ ਹੈ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਅਤੇ 23ਵੇਂ ਨਗਰ ਕੀਰਤਨ ਨੂੰ ਮਨਾਉਂਦਿਆਂ ਹੋਇਆਂ ਗੁਰਦੁਆਰਾ ਸਿੱਖ ਟੈਂਪਲ ਸਮੂਹ ਗੁਰਸਿੱਖ ਸੰਗਤਾਂ ਇਕੱਤਰਤ ਹੋ ਕਰਕੇ ਸਤਿਗੁਰੂ ਪਾਤਸ਼ਾਹ ਜੀਓ ਅੱਜ ਚੌਥੇ ਦਿਨ ਰਾਤਰੀ ਦੇ ਦੀਵਾਨ ਆਰੰਭ ਹੋਏ। ਸੱਜੇ ਹੋਏ ਦੀਵਾਨਾਂ ਵਿੱਚ ਰਹਿਰਾਸ ਸਾਹਿਬ ਜੀ ਦੇ ਪਾਠ ਹੋਏ। ਸਤਿਗੁਰੂ ਬਾਣੀ ਪੜ੍ਹਦਿਆਂ ਸੇਵਾ ਸਤਿਕਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਪੜ੍ਹੀ ਸੁਣੀ ਬਾਣੀ ਦਾ ਭਾਵ ਪੜ੍ਹਨ ਸੁਣਨ ਵਾਲੀਆਂ ਗੁਰਸਿੱਖ ਸੰਗਤਾਂ ਦੇ ਹਿਰਦਿਆਂ 'ਤੇ ਵਸਾਵਣਾ। ਸਤਿਗੁਰੂ ਅੱਜ ਦੇ ਲੰਗਰਾਂ ਦੀ ਸੇਵਾ ਦਰ ਘਰ ਦੇ ਪ੍ਰੀਤਵਾਨ ਸਰਦਾਰ ਰਜਿੰਦਰਪਾਲ ਸਿੰਘ ਜੀ ਢਿੱਲੋਂ, ਬੀਬੀ ਜਤਿੰਦਰ ਕੌਰ ਢਿੱਲੋਂ, ਤਿੰਨਾਂ ਦੇ ਸਪੁੱਤਰ ਯਾਦਵਿੰਦਰ ਸਿੰਘ, ਬੀਬੀ ਰਮਨਦੀਪ ਕੌਰ ਢਿੱਲੋਂ ਅਤੇ ਬੇਟੀ ਜਿੰਦ ਕੌਰ ਢਿੱਲੋਂ, ਕਾਕਾ ਸੁਲਤਾਨ ਸਿੰਘ ਢਿੱਲੋਂ ਸਮੂਹ ਪਰਿਵਾਰ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਸੇਵਾਵਾਂ ਹੋ ਰਹੀਆਂ। ਸਤਿਗੁਰੂ ਪਾਤਸ਼ਾਹ ਜੀਓ ਸੇਵਕ ਪਰਿਵਾਰਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਦਰ ਘਰ ਵਿਖੇ ਪ੍ਰਵਾਨ ਕਰਨੀਆਂ। ਸਾਰੇ ਹੀ ਪਰਿਵਾਰ ਨੂੰ ਦਰ ਘਰ ਦੇ ਸੇਵਾ ਕਰਨ ਦੇ ਯੋਗ ਬਣਾਈ ਰੱਖਣਾ। ਸਤਿਗੁਰੂ ਪਾਤਸ਼ਾਹ ਜੀਓ ਰਾਜਿੰਦਰਪਾਲ ਸਿੰਘ ਢਿੱਲੋਂ ਜੀ ਨੂੰ ਤੰਦਰੁਸਤੀ ਦੀ ਦਾਤ ਬਖਸ਼ਣੀ। ਸਤਿਗੁਰੂ ਪਾਤਸ਼ਾਹ ਜੀਓ ਆਪਣੇ ਦਰ ਘਰ ਦੀ ਸੇਵਾ ਕਰਨ ਦੇ ਯੋਗ ਬਣਾਈ ਰੱਖਣਾ। ਜਿੰਨੀਆਂ ਵੀ ਗੁਰਸਿੱਖ ਸੰਗਤਾਂ ਨੇ ਸੱਜੇ ਦਰਬਾਰ ਦੀ ਹਾਜ਼ਰੀ ਭਰੀ ਹੈ ਜੀ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਗੁਰਮਤਿ ਅਨੁਸਾਰ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ। ਦੇਸ ਪ੍ਰਦੇਸ ਰਸਤੇ ਪੈਂਡੇ ਅੰਗ ਸੰਗ ਸਹਾਈ ਹੋਣਾ। ਸਤਿਗੁਰੂ ਪਾਤਸ਼ਾਹ ਜੀਓ ਪਾਵਨ ਹੁਕਮਨਾਮੇ ਦੀ ਦਾਤ ਬਖਸ਼ੋ, ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ੋ। ਸਤਿਗੁਰੂ ਪਾਤਸ਼ਾਹ ਜੀਓ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈਆ ਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕਾ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕੋ ਮਿਲ ਬੋਚਾ ਹੈ ਖੋਜ ਸ਼ਬਦ ਮੈਂ ਲੈ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ख्वार होए सा मिलेंगे बचे शरण जो होए। ख्वार होए सा मिलेंगे बचे शरण जो होए। बोले सुनिहाल वाहिगुरु जी का खालसा वाहिगुरु जी की फतेह। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਦੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਭਰਿਆ ਰੇ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ।
ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਗਟ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ। ਵਿਰਲਾ ਬੂਝੈ ਕੋਇ ਰਹਾਉ, ਹਾਣ ਹਟ ਕਰ ਆਰਜਾ। ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ। ਤਿਸ ਵਿੱਚ ਤਿਸ ਨੂੰ ਰਖ, ਵਣਜਾਰਿਆਂ ਸਿਉ ਵਣਜ ਕਰ। ਲੈ ਲਾਹਾ ਮਨ ਹਸ, ਸੁਣ ਸਾਸਤ ਸੌਦਾਗਰੀ। ਸਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ। ਮਤ ਮਨ ਜਾਣੈ ਕਲ, ਨਿਰੰਕਾਰ ਕੈ ਦੇਸ ਜਾਹੇ। ਤਾਂ ਸੁਖ ਲਹੈ ਮਹਲ, ਲਾਏ ਚਿਤ ਕਰ ਚਾਕਰੀ। ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਮਣੀ। ਤਾਂ ਕੋ ਆਖੈ ਧਨ, ਨਾਨਕ ਵੇਖੈ ਨਦਰ ਕਰ। ਚੜ੍ਹੈ ਚਵਗਣ ਮਨ, ਲਾਏ ਚਿਤ ਕਰ ਚਾਕਰੀ। ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਣੀ। ਤਾਂ ਕੋ ਆਖੈ ਧਨ, ਨਾਨਕ ਵੇਖੈ ਨਦਰ ਕਰ। ਚੜ੍ਹੈ ਚਵਗਣ ਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਰਬੱਤ ਗੁਰਸਿੱਖ ਸੰਗਤਾਂ ਦਾ। ਅੱਜ ਚੌਥੇ ਦਿਨ ਰਾਤਰੀ ਦੇ ਦੀਵਾਨ ਆਰੰਭ ਹੋਏ ਹਨ। ਰਹਿਰਾਸ ਸਾਹਿਬ ਜੀ ਦੇ ਪਾਠ ਹੁਣ ਆਰਤੀ ਦੇ ਹਰ ਜਸ ਕੀਰਤਨ ਹੋਣ ਲੱਗੇ ਹਨ। ਸੋ ਬੜੇ ਪਿਆਰ ਸਤਿਕਾਰ ਦੇ ਨਾਲ ਸਾਰੀਆਂ ਗੁਰਸਿੱਖ ਸੰਗਤਾਂ ਬਾਣੀ ਦੇ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਆਵਾਜ਼ ਕੁੱਟੀ ਕੁੱਟੀ ਜੀ ਪਤਾ ਨਹੀਂ ਕੁਝ ਕੀਤੇ ਹੋਏ, ਉਹ ਇੱਕੋ ਮੈਂ ਨਹੀਂ ਛੇੜੀ। ਇਹਦੀ ਹੁਣ ਜਾ ਰਹੀ ਹੈ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਾਗ ਤਨਾਸਤਰੀ ਮਹਲਾ ਪਹਿਲਾ। ਆਰਤੀ ਏਕ ਓੰਕਾਰ ਸਤਿਗੁਰ ਪ੍ਰਸਾਦ। ਗगन में थाल रव चंद दीपक तारे का मंडल जनक मोती धूप मलयाण लो पवन चबरो सगल बन राय फुलंत ज्योति कैसी आरती होए पव कुंड ना तेरी यार आने हता शब्द भजंत पेरी सैस तब नैन नान नैन है तो एक सैस मूर्त नायक तो ही पद गंध बिन सैस तव गंध ए चलित मोही सब में जोत जोत है सोए तिसकै चानन होए गोरे साखी जोत परगट होए गोरे साखी जोत परगट होए जो तिस पावै सो आरती हर चरण कवल मकरंद लोभित मनो अन दिनो मोह आही प्यासा कृपा जल दे नानक सारंग को होए जाति तेरे नाम वासा नाम तेरो आरत मजन मुरारी हर के नाम बिन चूक सगल पसारे नाम तेरो आसनो नाम तेरो उरस नाम तेरा केसरो लेश टकारे नाम तेरा अम्बुला नाम कस जपे नाम ले तुझे को चारे
नाम तेरा दीवा नाम तेरो बाती, नाम तेरो तेल ले माए पसारे, नाम तेरे जोत लगाई, नाम तेरे की जोत लगाई। पयो जियारो पवन सगलारे, नाम तेरो तागा नाम पारी अठारे, सगल जुठारे, तेरो किया तुझे के आयर पाऊँ, नाम तेरा तू ही चवर। बस अठा आठ सठे चारे खाणी, ये है बर्तन है सकल संसार। कह रवदास नाम तेरो वार, सत नाम है हर धूप दीप साज आरती। वारिनि जाऊं कमलापति मंगला, हर मंगला नित मंगल राजा। राम राय को उत्तम दियरा, निर्मल बाती तो ही निरंतर कमलापति। रामानंद जान रामा भगत, रामानंद जान पूरन परमानंद बखान। मदन मूरत पैता सैन पण पज परमानंदे। सुण संध्या तेरी देव देवा कर, पद पत आद समाई। सिद्ध समाद अंत नहीं पाया, लाग रहे शरणाई। ले हो आरती हो, ले हो आरती हो पुरख निरंजन। सतगुर पूजा पाई, ठाडा ब्रह्मा निगम विचारे। अलख न लखिया जाई, तत तेल नाम किया बात। दीपक दे बुझियारा, जोत लाए जगदीश जगाया। बूझे बूझन पारा, पंचे शब्द अनाहद बाजे। संगे सार पानी, कबीर दास तेरी आरती कीनी। आरती कीनी तेरी आरती कीनी, आरती कीनी तेरी आरती कीनी। निरंकार निर्वाणी, गोपाल तेरा आरता। गोपाल तेरा आरता। जो जन तुमरी भगत करन ते, तिनके काज सवारता। दाल सीता खुशी करे नित जियो, पनिया छादन नीका। अनाज मंगो सतसी, गौ पैस मंगो लवेरी। इकता जन तुरी चंगेरी, कर की गीहन चंगी। जन तन्ना
ना लेवै मंगी। गोपाल तेरा आरता, गोपाल तेरा आरता। सोइया पाए गए जब ते तुमरे तब, राम रहीम पुराण पुराण अनेक हैं मत एक न मत। सिमरत शास्त्र बेद सबे पौ पेद कहें हम एक नट। श्री असपान कृपा तुमरी कर मैं न कयो सब तो हिब। सगल द्वार को छाड़ के गयो तुहारो द्वार। पाए गए कीला दिया गोविंद दास तुहार। सगल द्वार को छाड़ के गयो तुहारो द्वार। पाए गए कीला दिया गोविंद दास तुहार। फिर कर बैसो हर जन प्यारे। फिर कर बैसो हर जन प्यारे। सतगुर तुमरे काज सवारी। सतगुर तुमरे काज सवारी। फिर कर बैसो हर जन प्यारे। फिर कर बैसो हर जन प्यारे। सतगुर तुमरे काज सवारी। सतगुर तुमरे काज सवारी। दुष्ट दूत परमेश्वर मारे। जन की पैज रखी करतारे। जन की पैज रखी करतारे। बादशाह सा सब बस कर दीने। अमृत नाम महारस पीने। निर्भय होए भजो भगवान। साध संगत मेल कीनो दान। शरण परे प्रभ अंतर्जामी। नानक ओट पकड़ी प्रभु स्वामी। शरण परे प्रभ अंतर्जामी। नानक ओट पकड़ी प्रभु स्वामी। नानक ओट पकड़ी प्रभु स्वामी। नानक ओट पकड़ी प्रभु स्वामी। फिर कर बैसो हर जन प्यारे। फिर कर बैसो हर जन प्यारे। सतगुर तुमरे पद सवारे। सतगुर तुमरे काज सवारे। सतगुर तुमरे काज सवारे। सतगुर तुमरे काज सवारे। आओ बड़े प्यार सत्कार दे नाल आरती आरती दे हर जस कीर्तन सरवण कीते है। हुण बेनती करां सत्कारयोग
ਭੈਣ ਜੀ ਬਲਵੀਰ ਕੌਰ ਜੀ ਆਪ ਸੰਗਤਾਂ ਦੇ ਸਨਮੁਖ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ ਜੀ। ਬੜੇ ਪਿਆਰ ਸਤਿਕਾਰ ਦੇ ਨਾਲ ਸਤਿਕਾਰਯੋਗ ਭੈਣ ਜੀ ਬਲਵੀਰ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗਿਆਨੀ ਹਰਜੀਤ ਸਿੰਘ ਜੀ ਰਾਗੀ ਜਥਾ ਹਜ਼ੂਰੀ ਸਾਹਿਬ ਦਰਬਾਰ ਸਾਹਿਬ ਆਪ ਜੀ ਸ਼ਬਦ ਕੀਰਤਨ ਸਵਣ ਕਰਕੇ ਆਨੰਦ ਮਾਣ ਰਹੇ ਸੀ। ਪਰਮਾਤਮਾ ਕਿਰਪਾ ਕਰੇ, ਸਮੂਹ ਸੰਗਤ ਨੂੰ ਗੁਰਸਿੱਖੀ ਸੇਵਾ ਸਮਨਾਉਣ ਦਾ ਗੁਜ਼ਾਰਦੀ ਬਖਸ਼ੇ। ਤੇ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਾ ਜੋ ਆਪਾਂ ਇੱਥੇ ਗੁਰੂ ਘਰ 23ਵੀਂ ਮਹਾਨਗਰ ਕੀਰਤਨ ਮਨਾ ਰਹੇ ਹਾਂ। ਸੋ ਪਰਮਾਤਮਾ ਸਮੂਹ ਸੰਗਤ ਲੱਖ ਲੱਖ ਵਧਾਈ ਹੋਵੇ ਤੇ ਗੁਰੂ ਚੜ੍ਹਦੀ ਕਲਾ ਬਖਸ਼ਣ। ਸਾਧ ਸਿੰਘ ਜੋ ਅੱਜ ਦੇ ਲੰਗਰਾਂ ਦੀ ਸੇਵਾ, ਦੀਵਾਨਾਂ ਦੇ ਲੰਗਰਾਂ ਦੀ ਸੇਵਾ ਸਰਦਾਰ ਹਰਜਿੰਦਰਪਾਲ ਸਿੰਘ ਜੀ ਢਿੱਲੋਂ, ਬੀਬੀ ਜਤਿੰਦਰ ਕੌਰ ਢਿੱਲੋਂ, ਤਿੰਨਾਂ ਦਾ ਬੇਟਾ ਯਾਦਵਿੰਦਰ ਸਿੰਘ ਢਿੱਲੋਂ, ਬੀਬੀ ਰਮਨਦੀਪ ਕੌਰ ਢਿੱਲੋਂ, ਬੱਚੇ ਬੇਟੀ ਜਿੰਦ ਕੌਰ ਤੇ ਕਾਕਾ ਸੁਲਤਾਨ ਸਿੰਘ ਢਿੱਲੋਂ ਪਰਿਵਾਰ ਨੂੰ ਕੀਤੀ ਗਈ ਆ ਅੱਜ ਚੌਥਾ ਦੀਵਾਨ। ਤੇ ਪਰਮਾਤਮਾ ਢਿੱਲੋਂ ਪਰਿਵਾਰ ਨੂੰ ਗੁਰਸਿੱਖੀ ਸੇਵਾ ਨਾਮਦਾਨ ਗੁਰੂ ਚੜ੍ਹਦੀਆਂ ਕਲਾ ਬਖਸ਼ਣ। ਤੇ ਸਾਧ ਸੰਗਤ ਜੀ, ਹੁਣ ਇੱਕ ਸ਼ਬਦ ਦੀ ਹਾਜ਼ਰੀ ਕੀਰਤਨ ਬੀਬੀ ਬਲਵੀਰ ਕੌਰ ਜੀ ਇੱਕ ਸ਼ਬਦ ਰਾਹੀਂ ਹਾਜ਼ਰੀ ਭਰ ਕੇ ਸੰਗਤਾਂ ਨੂੰ ਪਰਮਾਤਮਾ ਜੋੜਨਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਮੇਰੀ ਸੇਜੜੀ ਆਡੰਬਰ ਬਣਿਆ, ਮਨ ਆਨੰਦ ਪਿਆ, ਪ੍ਰਭ ਆਵਤ ਸੁਣਿਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋ, ਕਲ ਤਾਰਨ ਗੁਰੂ ਨਾਨਕ ਆਇਆ, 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 ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ, ਗੁਰੂ ਨਾਨਕ ਜਗ ਮਾਹਿ ਪਠਾਇਆ, ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਚਰਨ ਤੋਂ ਰਹਿ ਰਾਸ ਕਰ, ਚਰਨ ਤੋਂ ਰਹਿ ਰਾਸ ਕਰ, ਚਰਨਾਮ੍ਰਿਤ ਸਿਖਾ ਪਿਲਾ, ਚਰਨਾਮ੍ਰਿਤ ਸਿਖਾ ਪਿਲਾ, ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਚਾਰੇ ਪੈਰ ਧਰਮ ਦੇ, ਚਾਰੇ ਪੈਰ ਧਰਮ ਦੇ, ਚਾਰ ਵਰਣ ਇੱਕ ਵਰਣ ਚਾਰ ਵਰਣ ਇੱਕ ਵਰਣ ਕਰਾ, ਕਲ ਯੁਗ ਬਾਬੇ ਤਾਰਿਆ, ਕਲ ਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਜੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ। ਰਾਣਾ ਰੰਗ ਬਰਾਬਰੇ ਪੈਰੇ ਪਵਣਾ ਜਗ ਵਰਤਾ ਉਲਟਾ ਖੇਲ ਤੇਰਾ ਮਦਾ ਪੈਰਾਂ ਉੱਪਰ ਸੀਸ ਨਿਵਾ ਕਲ ਜੁਗ ਬਾਬੇ ਕਲ ਜੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ। ਸੁਣੀ ਪੁਕਾਰ ਦਾਤਾਰ ਪ੍ਰਭ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ ਗੁਰੂ ਨਾਨਕ ਜਗ ਮਾਹਿ ਪਠਾਇਆ ਕਲ ਜੁਗ ਬਾਬੇ ਤਾਰਿਆ ਕਲ ਜੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਜੁਗ ਬਾਬੇ ਤਾਰਿਆ ਕਲ ਜੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ। ਵਾਹਿਗੁਰੂ। ਇਤਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਕੀਰਤਨ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਬਖਸ਼ ਲੈਣੀਆਂ। ਵਾਹਿਗੁਰੂ ਸਭ ਨੂੰ ਨਾਮਦਾਨ ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਣ। ਆਪ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਸਭ ਨੂੰ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀ ਬਲਬੀਰ ਜੀ ਕੌਰ ਜਥੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ਼ਬਦ ਕੀਰਤਨ ਸਰਵਣ ਕਰਕੇ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਿਆ। ਅਤੇ ਹੁਣ ਬੇਨਤੀ ਹੈ ਭਾਈ ਹਰਵਿੰਦਰ ਸਿੰਘ ਜੀ ਆਪ ਜੀ ਨੂੰ 10 ਮਿੰਟ ਵਾਸਤੇ ਕਥਾ ਸਰਵਣ ਕਰਕੇ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰ।
ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤ ਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਅਪਾਰ ਕਿਰਪਾ ਹੋਈ ਹੈ। ਆਪੇ ਸੰਗਤ ਸਦ ਬਹਾਲੈ, ਆਪੇ ਵਿਦਾ ਕਰਾਵੈ। ਗੁਰੂ ਨਾਨਕ ਆਪ ਹੀ ਤਰਸ ਕਰਕੇ ਸਾਡੇ ਜੀਵਾਂ ਦੇ ਉੱਤੇ ਸਾਨੂੰ ਸੱਦੇ ਘੱਲਦਾ, ਸਾਡੇ ਅੰਦਰ ਖਿਆਲ ਪੈਦਾ ਕਰਦਾ। ਅਸੀਂ ਚੱਲ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠਦੇ, ਸੰਗਤ ਕਰਦੇ ਤੇ ਜੀਵਨ ਦੀਆਂ ਮਿਲੀਆਂ ਅਮੁੱਲ ਘੜੀਆਂ ਨੂੰ ਸਫਲਿਆ ਕਰਦੇ ਹਾਂ। ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀਆਂ ਨੇ ਗੁਰਬਾਣੀ ਕੀਰਤਨ ਨੂੰ ਸਰਵਣ ਕੀਤਾ ਹੈ। ਆਓ ਧੰਨ ਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਰਹੇ ਹਾਂ, ਲੜੀਵਾਰ ਦੀਵਾਨਾਂ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ। ਸਤਿਗੁਰਾਂ ਦੇ ਕੀਮਤੀ ਉਪਦੇਸ਼ਾਂ ਵਿੱਚੋਂ ਇੱਕ ਕੀਮਤੀ ਉਪਦੇਸ਼ ਹੋਰ ਸਰਵਣ ਕਰੀਏ। ਗੁਰੂ ਨਾਨਕ ਦੇਵ ਮਹਾਰਾਜ ਪਹਿਲੀ ਉਦਾਸੀ ਵੇਲੇ ਜਦੋਂ ਸਤਿਗੁਰੂ ਪਾਤਸ਼ਾਹ ਅਯੁੱਧਿਆ ਤੋਂ ਹੁੰਦੇ ਹੋਏ ਬਨਾਰਸ ਦੀ ਧਰਤੀ ਤੇ ਪਾਤਸ਼ਾਹ ਜੀ ਪਹੁੰਚੇ ਨੇ। ਇਹ ਬਨਾਰਸ ਦੋ ਨਦੀਆਂ ਦੇ ਵਿਚਕਾਰ ਵਸਿਆ ਹੋਇਆ ਸ਼ਹਿਰ ਹੈ। ਇਸ ਬਨਾਰਸ ਨੂੰ ਸ਼ਿਵਪੁਰੀ ਵੀ ਕਹਿੰਦੇ ਹਨ। ਔਰ ਇਹ ਮਨੌਤ ਹੈ ਕਿ ਜਿਹੜਾ ਵੀ ਮਨੁੱਖ ਅਖੀਰ ਵੇਲੇ ਇੱਥੇ ਆਪਣੇ ਪ੍ਰਾਣ ਤਿਆਗਦਾ, ਉਹਨੂੰ ਸਵਰਗ ਮਿਲਦਾ, ਉਹ ਜਨਮ ਮਰਨ ਤੋਂ ਮੁਕਤ ਹੋ ਜਾਂਦਾ ਹੈ। ਇਸੇ ਧਰਤੀ ਤੇ ਬਾਬਾ ਕਬੀਰ ਸਾਹਿਬ ਜੀ, ਭਗਤ ਰਵਿਦਾਸ ਜੀ, ਭਗਤ ਰਾਮਾਨੰਦ ਜੀ ਹੋਏ ਹੈ, ਜਿਨ੍ਹਾਂ ਨੇ ਪਖੰਡ ਦੀ ਗੱਲ ਨਹੀਂ ਕੀਤੀ, ਜਿਨ੍ਹਾਂ ਨੇ ਧਰਮ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਗੱਲ ਕੀਤੀ ਹੈ। ਉਹਨਾਂ ਦੇ ਘਰੋਂ ਰੱਬ ਦੀ ਵਡਿਆਈ ਦੀ ਹੀ ਆਵਾਜ਼ ਆਈ ਹੈ। ਵਹਿਮਾਂ ਭਰਮਾਂ ਤੇ ਪਖੰਡਾਂ ਦੀ ਗੱਲ ਨਹੀਂ ਆਈ। ਭਗਤ ਰਾਮਾਨੰਦ ਦੇ ਘਰੋਂ ਉੱਚੀ ਜਾਤ ਦੇ ਹੰਕਾਰ ਦੀ ਗੱਲ ਨਹੀਂ ਆਈ। ਉੱਥੋਂ ਵੀ ਗੁਣਾਂ ਦੀ ਹੀ ਗੱਲ ਆਈ ਹੈ। ਜਿਵੇਂ ਆਮ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਮਸ਼ਹੂਰ ਹੁੰਦੀ ਹੈ ਨਾ, ਆਪਾਂ ਕਹਿੰਦੇ ਫਲਾਣੀ ਜਗ੍ਹਾ ਆਹ ਚੀਜ਼ ਬੜੀ ਮਸ਼ਹੂਰ ਹੈ, ਉੱਥੋਂ ਦਾ ਕੱਪੜਾ ਮਸ਼ਹੂਰ ਹੈ, ਉੱਥੋਂ ਦੀ ਜੁੱਤੀ ਮਸ਼ਹੂਰ ਹੈ। ਬਾਬਾ ਕਬੀਰ ਸਾਹਿਬ ਨੇ ਸ਼ਬਦ ਵਰਤਿਆ ਬਨਾਰਸ ਦੇ ਵਾਸਤੇ, ਬਨਾਰਸ ਕੇ ਠੱਗ। ਕਹਿੰਦੇ ਠੱਗ ਤੇ ਬਹੁਤ ਥਾਈਂ ਹੋਣਗੇ, ਪਰ ਜੈਸੇ ਠੱਗ ਬਨਾਰਸ ਵਿੱਚ ਹੈ, ਐਸੇ ਤੁਹਾਨੂੰ ਕਿਤੇ ਵੀ ਨਹੀਂ ਲੱਭਣੇ। ਓਏ ਹਰ ਕੇ ਸੰਤ ਨਾ ਆਖੀਆਂ ਬਨਾਰਸ ਕੇ ਠੱਗ। ਕਹਿੰਦੇ ਉਹ ਠੱਗ ਹੈ ਕਿਉਂਕਿ ਲੁੱਟਣ ਵਾਸਤੇ ਬੈਠੇ ਹੈ। ਮਨੁੱਖ ਦੀ ਜ਼ਿੰਦਗੀ ਦਾ ਕੋਈ ਵੀ ਸਮਾਂ ਖਾਲੀ ਨਹੀਂ ਉਹ ਜਾਣ ਦਿੰਦੇ। ਚਾਹੇ ਬੱਚੇ ਨੇ ਆਉਣਾ, ਚਾਹੇ ਬੱਚੇ ਦਾ ਜਨਮ ਹੋਇਆ, ਚਾਹੇ ਉਹ ਵਿਆਹ ਦਾ ਦਿਨ ਹੈ, ਚਾਹੇ ਉਹ ਸੰਸਾਰ ਤੋਂ ਚਲਿਆ ਵੀ ਗਿਆ, ਤਾਂ ਵੀ ਪਿਤਰਾਂ ਦੇ ਨਾਂ ਤੇ ਲੋਕਾਂ ਨੂੰ ਲੁੱਟੀ ਜਾਂਦਾ। ਕਹਿੰਦੇ ਇਸ ਤੋਂ ਵੱਡਾ ਕੋਈ ਠੱਗ ਦੁਨੀਆ ਦੇ ਵਿੱਚ ਨਹੀਂ ਵੇਖਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਪਹੁੰਚੇ ਹੈ। ਇਸ ਵੇਲੇ ਇੱਥੋਂ ਦਾ ਰਾਜਾ, ਉਸ ਰਾਜੇ ਦਾ ਨਾਮ ਹੈ ਹਰਨਾਥ। ਜਦੋਂ ਸਤਿਗੁਰੂ ਜੀ ਪਹੁੰਚੇ ਤੇ ਮਹਾਰਾਜ ਜੀ ਦੀ ਮਹਿਮਾ ਬੜੀ ਵੱਧ ਗਈ। ਇੱਥੋਂ ਦਾ ਬਹੁਤ ਵੱਡਾ ਵਿਦਵਾਨ, ਇੱਕ ਪੰਡਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਚਰਚਾ ਕਰਨ ਵਾਸਤੇ ਆਇਆ ਕਿ ਵੇਖਾਂ ਇਹ ਗੁਰੂ ਨਾਨਕ ਪਾਤਸ਼ਾਹ ਕਿੰਨੇ ਕੁ ਵੱਡੇ ਹੈ, ਕੈਸਾ ਲਿਬਾਸ ਇਹਨਾਂ ਦੇ ਤਨ ਦੇ ਉੱਤੇ ਧਾਰਨ ਕੀਤਾ ਹੋਇਆ, ਕਿੰਨੀ ਕੁ ਵੱਡੀ ਮਾਲਾ ਪਹਿਨੀ ਹੋਈ ਹੈ, ਕਿਹੜੇ ਰੰਗ ਦੇ ਬਸਤਰ ਇਹਨਾਂ ਨੇ ਪਹਿਨੇ ਹੋਏ ਹੈ,
ਕਿੰਨੀ ਕੁ ਵਿਦਵਤਾ ਇਹਨਾਂ ਦੇ ਕੋਲ ਹੈ, ਕਿੰਨੇ ਕੁ ਧਾਰਮਿਕ ਗ੍ਰੰਥ ਇਹਨਾਂ ਨੇ ਪੜ੍ਹੇ ਹੋਏ ਹੈ। ਇਸ ਪੰਡਤ ਦਾ ਨਾਮ ਸੀ ਚਤੁਰਦਾਸ। ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਉਂਦਾ ਹੈ ਤੇ ਕੀ ਵਹਿੰਦਾ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਨਾਂ ਤੇ ਗਲ ਵਿੱਚ ਮਾਲਾ ਪਾਈ ਹੈ। ਗੁਰੂ ਨਾਨਕ ਪਾਤਸ਼ਾਹ ਦੇ ਗਲ ਵਿੱਚ ਮਾਲਾ ਨਹੀਂ ਹੈ, ਜੋ ਅੱਜ ਅਸੀਂ ਤਸਵੀਰ ਵਿੱਚ ਵੇਖਦੇ ਹਾਂ ਨਾ, ਪਾਤਸ਼ਾਹ ਦੇ ਦਸਤਾਰ ਤੇ ਵੀ ਮਾਲਾ, ਗਲੇ ਵਿੱਚ ਵੀ ਮਾਲਾ। ਔਰ ਪੰਡਿਤ ਚਤੁਰਦਾਸ ਕੀ ਵਹਿੰਦਾ ਆ ਕੇ, ਸਤਿਗੁਰੂ ਦੇ ਗਲ ਵਿੱਚ ਮਾਲਾ ਹੀ ਕੋਈ ਨਹੀਂ ਹੈ। ਔਰ ਮੱਥੇ ਤੇ ਨਜ਼ਰ ਜਾਂਦੀ ਹੈ ਗਲੇ ਤੋਂ ਹਟ ਕੇ ਕਿ ਗੁਰੂ ਨਾਨਕ ਦੇਵ ਮਹਾਰਾਜ ਨੇ ਤੁਲਸੀ ਦਾ ਟਿੱਕਾ ਵੀ ਕੋਈ ਨਹੀਂ ਲਾਇਆ ਹੋਇਆ, ਤਿਲਕ ਵੀ ਕੋਈ ਨਹੀਂ ਲਾਇਆ ਹੋਇਆ। ਫਿਰ ਵੇਖਦਾ ਕਿ ਸਤਿਗੁਰੂ ਨੇ ਗਲ ਦੇ ਵਿੱਚ ਸਾਲਗ੍ਰਾਮ ਪੱਥਰ ਵੀ ਨਹੀਂ ਪਾਇਆ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਨੂੰ ਸਵਾਲ ਕਰਦਾ, ਤੁਸੀਂ ਕੈਸੇ ਸਾਧੂ ਹੋ? ਧਰਮ ਦਾ ਇੱਕ ਵੀ ਚਿੰਨ੍ਹ ਤੁਹਾਡੇ ਕੋਲ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਤੁਸੀਂ ਧਰਮ ਦਾ ਚਿੰਨ੍ਹ ਸਮਝਦੇ ਕਿਹਨੂੰ? ਕਹਿੰਦੇ ਮੱਥੇ ਤੇ ਤੁਲਸੀ ਦਾ ਟਿੱਕਾ ਹੋਵੇ, ਗਲ ਵਿੱਚ ਮਾਲਾ ਹੋਵੇ, ਸਾਲਗ੍ਰਾਮ ਪਾਇਆ ਹੋਵੇ, ਧਾਰਮਿਕ ਲਿਬਾਸ ਪਹਿਨਿਆ ਹੋਵੇ, ਉਹੀ ਤੇ ਬੰਦਾ ਸਾਧੂ, ਉਹੀ ਤੇ ਰੱਬ ਦੇ ਨਾਲ ਜੁੜਿਆ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨਹੀਂ, ਜੇ ਅੰਦਰੋਂ ਬੰਦਾ ਧਰਮੀ ਨਹੀਂ ਨਾ ਬਣਿਆ, ਜੇ ਅੰਦਰੋਂ ਰੱਬ ਦੇ ਨਾਮ ਦੇ ਨਾਲ ਮਨੁੱਖ ਨਹੀਂ ਜੁੜਿਆ, ਤੇ ਇਹ ਸਮਝ ਲਓ ਕਿ ਜੇ ਕੇਵਲ ਤੇ ਕੇਵਲ ਬਾਹਰੋਂ ਹੀ ਧਾਰਮਿਕ ਚਿੰਨ੍ਹ ਹੈ ਮਨੁੱਖ ਦੇ, ਤੇ ਜਿਵੇਂ ਆਪਾਂ ਕਿੰਨਾ ਕਿ ਕਲਰ ਵਾਲੀ ਖੇਤੀ ਹੈ, ਕਲਰ ਵਾਲੀ ਖੇਤੀ ਨੂੰ ਕਿੰਨੀ ਵੀ ਗੋਡੀ ਲਾਈ ਜਾਓ, ਤੁਸੀਂ ਕਿੰਨਾ ਵੀ ਹਲ ਉਹਦੇ 'ਚ ਚਲਾਈ ਜਾਓ, ਕਿੰਨਾ ਵੀ ਕੀਮਤੀ ਬੀਜ ਪਾ ਦਿਓ, ਕਿੰਨਾ ਵੀ ਪਾਣੀ ਲਾ ਦਿਓ, ਉਹਦੇ ਵਿੱਚੋਂ ਫਸਲ ਹੋਣੀ ਨਹੀਂ ਹੈ। ਕੋਈ ਕਲਾਠੀ ਜ਼ਮੀਨ ਹੈ, ਕਲਰ ਵਾਲੀ ਜ਼ਮੀਨ ਹੈ। ਸਤਿਗੁਰੂ ਮਾਲਕ ਜੀ ਕਹਿੰਦੇ, ਜਿਹਦੇ ਕੋਲ ਕੇਵਲ ਧਾਰਮਿਕ ਲਿਬਾਸ ਬਾਹਰ ਵਾਲਾ ਹੈ, ਪਰ ਅੰਦਰ ਉਹਦੇ ਕੋਲ ਰੱਬ ਦੇ ਗੁਣ ਕੋਈ ਨਹੀਂ, ਉੱਚਾ ਆਚਰਨ ਕੋਈ ਉਹਦੇ ਕੋਲ ਨਹੀਂ, ਨੇਕ ਕਮਾਈ ਉਹਦੇ ਕੋਲ ਨਹੀਂ ਹੈ। ਮਹਾਰਾਜ ਕਹਿੰਦੇ ਕਲਰ ਦੀ ਖੇਤੀ ਨੂੰ ਹੀ ਸਿੰਜਦਾ ਪਿਆ, ਕਲਰ ਦੀ ਖੇਤੀ ਨੂੰ ਪਾਣੀ ਲਾਉਂਦਾ ਪਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਬਚਨ ਉਚਾਰਨ ਕੀਤਾ ਜੀ। ਬਸੰਤ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 1170 ਤੇ ਆਰੰਭਤਾ ਹੈ, 1171 ਅੰਗ ਤੇ ਜਾ ਕੇ ਸ਼ਬਦ ਦੀ ਸੰਪੂਰਨਤਾ ਸਮਾਪਤੀ ਹੁੰਦੀ ਹੈ। ਮਹਾਰਾਜ ਨੇ ਆਖਿਆ, ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਟਹਿਕ ਦੀਵਾਲ ਕਾਹੇ ਗੱਚ ਲਾਵੋ। ਫਿਰ ਦੂਜੀ ਉਦਾਹਰਨ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਦਿੱਤੀ। ਪਾਤਸ਼ਾਹ ਕਹਿੰਦੇ, ਦੀਵਾਰ ਹੋਏ ਕਮਜ਼ੋਰ ਤੇ ਉਹਨੂੰ ਤੁਸੀਂ ਗਾਰਾ ਲਾਈ ਜਾਓ, ਗਾਰਾ ਲਾਉਣ ਦੇ ਨਾਲ ਦੀਵਾਰ ਨੇ ਮਜ਼ਬੂਤ ਨਹੀਂ ਨਾ ਬਣ ਜਾਣਾ। ਅੰਦਰੋਂ ਬੰਦਾ ਕੱਚਾ ਹੈ, ਆਚਰਨ ਤੋਂ ਗਿਰਿਆ ਹੋਇਆ ਬੰਦਾ ਹੈ, ਅੰਦਰੋਂ ਰੱਬ ਨਾਲ ਜੁੜਿਆ ਹੋਇਆ ਨਹੀਂ, ਪਰ ਬਾਹਰੋਂ ਲਿਬਾਸ ਇਦਾਂ ਦਾ ਧਾਰਨ ਕਰਕੇ ਬੈਠਾ, ਪਤਾ ਨਹੀਂ ਕਿੰਨਾ ਕੁ ਰੱਬ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜਿਆ ਹੋਇਆ ਹੈ, ਕਿੰਨੀ ਕੁ ਸਾਂਝ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇਹਦੀ ਪਈ ਹੋਈ ਹੈ। ਸਤਿਗੁਰੂ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਸਾਲਗ੍ਰਾਮ? ਕਹਿੰਦੇ ਮੇਰੇ ਕੋਲ ਹੈ ਸਾਲਗ੍ਰਾਮ, ਤੁਲਸੀ ਦਾ ਟਿੱਕਾ ਵੀ ਮੇਰੇ ਕੋਲ ਹੈ। ਕਹਿੰਦੇ ਨਜ਼ਰੀ ਤੇ ਨਹੀਂ ਆ ਰਿਹਾ। ਸਤਿਗੁਰੂ ਕਹਿੰਦੇ, ਜੋ ਤੁਸੀਂ ਵੇਖਣਾ ਚਾਹੁੰਦੇ ਹੋ ਉਹ ਤੇ ਨਹੀਂ ਮੇਰੇ ਕੋਲ ਹੈ, ਪਰ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਕੋਲ ਸਾਲਗ੍ਰਾਮ ਕਿਹੜਾ ਹੈ। ਸਾਲਗ੍ਰਾਮ ਵਿਪ ਪੂਜ ਮਨਾਵੋ, ਸੁਕ੍ਰਿਤ ਤੁਲਸੀ ਮਾਲਾ। ਰੱਬ ਦੀ ਪੂਜਾ ਕਰਨੀ ਹੀ ਸਾਲਗ੍ਰਾਮ ਪਹਿਨਣਾ ਹੈ। ਮੱਥੇ ਤੇ ਤੁਲਸੀ ਦਾ ਟਿੱਕਾ ਲਾਉਣਾ ਹੀ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਪਣੇ ਜੀਵਨ ਦੇ ਆਚਰਨ ਨੂੰ ਉੱਚਾ ਚੁੱਕਣਾ, ਨੇਕ ਕਮਾਈ ਜ਼ਿੰਦਗੀ ਦੇ ਵਿੱਚ ਕਰਨੀ। ਇਹ ਸਮਝ ਲਓ ਕਿ ਤੁਲਸੀ ਦਾ ਟਿੱਕਾ ਤੁਸੀਂ ਲਾਇਆ ਹੋਇਆ। ਰਾਮ ਨਾਮ ਜਪ ਬੀੜਾ ਬੰਧੋ, ਦਇਆ ਕਰੋ ਦਇਆਲਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ, ਇਹ ਬੀੜਾ ਤਿਆਰ ਹੁੰਦਾ ਭਵ ਸਾਗਰ ਵਿੱਚੋਂ ਤਰਨ ਦਾ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਜੁੜਨਾ। ਸਤਿਗੁਰੂ ਕਹਿੰਦੇ, ਪੰਡਤ ਜੀ ਆਹ ਜਿਹੜੀ ਪੂਜਾ ਵਿੱਚ ਤੁਸੀਂ ਰੁੱਝੇ ਹੋਏ ਹੋ ਨਾ, ਇਹ ਕੇਵਲ ਲੋਕ ਵਿਖਾਵੇ ਦੀ ਪੂਜਾ ਹੈ। ਲੋਕ ਵਿਖਾਵੇ ਦੇ ਨਾਲ ਉਹ ਰੱਬ ਨਹੀਂ ਮਿਲਿਆ ਕਰਦਾ। ਉਸ ਰੱਬ ਦੀ ਜੇ ਤੁਸੀਂ ਸੱਚਮੁੱਚ ਹੀ ਪੂਜਾ ਕਰਨੀ ਚਾਹੁੰਦੇ ਹੋ, ਸੱਚਮੁੱਚ ਹੀ ਰੱਬ ਨਾਲ ਜੁੜਨਾ ਚਾਹੁੰਦੇ ਹੋ, ਤੇ ਉਹਦੇ ਨਾਮ ਨੂੰ ਜਪੋ, ਉਹਦੇ ਗੁਣਾਂ ਨੂੰ ਗਾਉਣਾ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਪੰਡਤ ਜੀ ਕਿਤੇ ਚੱਲਦੇ ਹੋਏ ਖੂਹ ਨੂੰ ਤੁਸੀਂ ਵੇਖਿਆ ਕਿ ਚੱਲਦਾ ਖੂਹ ਕਿਵੇਂ ਚੱਲਦਾ ਹੈ, ਕਿਵੇਂ ਉਹਦੇ ਵਿੱਚੋਂ ਪਾਣੀ ਨਿਕਲਦਾ ਹੈ, ਕਿਰਸਾਨ ਵੀਰ ਕੀ ਕਰਦਾ ਹੈ?
ਕਹਿੰਦੇ ਉਹ ਬਲਦ ਜਾਉਂਦਾ ਹੈ, ਬਲਦ ਚੱਲਦੇ ਨੇ, ਉਹ ਟਿੰਡਾ ਘੁੰਮਦੀਆਂ ਨੇ, ਖੂਹ ਦੇ ਵਿੱਚੋਂ ਪਾਣੀ ਨਿਕਲਦਾ ਹੈ। ਅੱਗੋਂ ਫਿਰ ਉਹ ਪਾਣੀ ਬਾਹਰ ਨਿਕਲ ਕੇ ਖੇਤਾਂ ਦੇ ਵਿੱਚ ਜਾਂਦਾ ਹੈ, ਕਿਆਰੇ ਬਣਾਏ ਜਾਂਦੇ ਆ, ਪਾਣੀ ਨੂੰ ਸਿੰਜਿਆ ਜਾਂਦਾ ਹੈ ਤੇ ਪਾਣੀ ਨੂੰ ਸਿੰਜ ਕੇ ਉਸ ਖੇਤਾਂ ਨੂੰ ਪਾਣੀ ਲਾ ਕੇ, ਫਸਲ ਨੂੰ ਪਾਣੀ ਲਾ ਕੇ ਫਸਲ ਨੂੰ ਉਗਾਇਆ ਜਾਂਦਾ ਹੈ, ਭਰਪੂਰ ਕੀਤਾ ਜਾਂਦਾ ਹੈ, ਤਾਂ ਕਿ ਮੈਂ ਫਸਲ ਨੂੰ ਜੋ ਪੱਕੇਗੀ ਵੱਢ ਕੇ ਆਪਣੇ ਘਰ ਦੀ ਪੂਰਤੀ ਕਰ ਸਕਾਂ। ਕਰ ਹਰਹਟ ਮਾਲ ਟਿੰਡ ਪਰੋਵੋ, ਤਿਸ ਭੀਤਰ ਮਨ ਜੋਵੋ। ਕਹਿੰਦੇ ਹੱਥੀ ਸੇਵਾ ਕਰਨੀ, ਇਹ ਹੱਟ ਬਣਾ ਲਓ ਤੁਸੀਂ, ਤੇ ਮਨ ਨੂੰ ਤੁਸੀਂ ਬੈਲ ਬਣਾ ਲਓ, ਬਲਦ ਬਣਾ ਲਓ। ਜਿਵੇਂ ਬਲਦ ਚੱਲਦੇ ਨੇ ਤੇ ਟਿੰਡਾ ਘੁੰਮਦੀਆਂ ਨੇ, ਕਹਿੰਦੇ ਹੱਥੀਂ ਸੇਵਾ ਕਰਨੀ ਤੇ ਸੇਵਾ ਇਸ ਤਰ੍ਹਾਂ ਕਰਨੀ ਕਿ ਮਨ ਵਿੱਚ ਜੁੜ ਜਾਏ। ਕਈ ਵਾਰ ਮਨ ਜੁੜਦਾ ਨਹੀਂ, ਬੰਦਾ ਹੱਥੀਂ ਸੇਵਾ ਕਰੀ ਜਾਂਦਾ ਹੈ ਵਿਖਾਵੇ ਵਾਸਤੇ। ਜਦੋਂ ਮਨ ਜੁੜ ਜਾਏ ਨਾ, ਫਿਰ ਭਾਵੇਂ ਕੋਈ ਕੋਲੇ ਹੋਵੇ ਭਾਵੇਂ ਨਾ ਹੋਵੇ, ਇਨਸਾਨ ਸੇਵਾ ਵਿੱਚ ਜੁੜਿਆ ਰਹਿੰਦਾ। ਅੰਮ੍ਰਿਤ ਸਿੰਚੋ ਭਰੋ ਕਿਆਰੇ, ਤੋ ਮਾਲੀ ਕੇ ਹੋਵੋ। ਪਾਤਸ਼ਾਹ ਕਹਿੰਦੇ ਗਿਆਨ ਇੰਦਰੀਆਂ ਦੇ ਵਿੱਚ ਗੁਰੂ ਦਾ ਸ਼ਬਦ ਟਿਕਾ ਲਓ, ਨੇਤਰਾਂ ਵਿੱਚ ਗੁਰੂ ਦਾ ਸ਼ਬਦ ਹੋਵੇ, ਕੰਨਾਂ ਵਿੱਚ ਗੁਰੂ ਦਾ ਸ਼ਬਦ ਹੋਵੇ, ਰਸਨਾ ਤੇ ਗੁਰੂ ਦਾ ਸ਼ਬਦ ਟਿਕਿਆ ਹੋਵੇ। ਕਹਿੰਦੇ ਜਦੋਂ ਇੱਦਾਂ ਕਰਾਂਗੇ ਨਾ, ਜਿਹੜਾ ਉਹ ਮਾਲੀ ਅਕਾਲ ਪੁਰਖ ਵਾਹਿਗੁਰੂ, ਇਸ ਸਰੀਰ ਖੇਤ ਦਾ ਜਿਹੜਾ ਮਾਲੀ ਹੈ, ਇਹ ਸੱਚਮੁੱਚ ਇਸ ਖੇਤ ਦਾ ਜਿਹੜਾ ਕਿਰਸਾਨ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਨਾਲ ਅਸੀਂ ਜੁੜ ਜਾਵਾਂਗੇ। ਹੁਣ ਜਦੋਂ ਫਸਲ ਬੀਜੀ ਜਾਂਦੀ ਹੈ ਨਾ ਸਾਧ ਸੰਗਤ, ਸਤਿਗੁਰੂ ਜੀ ਉਸ ਪੰਡਤ ਨੂੰ ਗੱਲ ਸਮਝਾ ਰਹੇ ਤੇ ਆਪਣੇ ਆਪ ਨੂੰ ਵੀ ਉਹ ਗੱਲ ਦੇ ਵਿੱਚ ਸ਼ਾਮਲ ਕਰਨਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਕੇਵਲ ਉਸ ਵੇਲੇ ਦਾ ਬਚਨ ਨਹੀਂ ਉਚਾਰਨ ਕੀਤਾ, ਅੱਜ ਵੀ ਸਤਿਗੁਰੂ ਮਹਾਰਾਜ ਮੈਨੂੰ ਸਮਝਾ ਰਹੇ ਹੈ। ਪਾਤਸ਼ਾਹ ਕਹਿੰਦੇ ਜਦੋਂ ਫਸਲ ਬੀਜੀ ਜਾਂਦੀ ਹੈ ਨਾ, ਫਿਰ ਧਿਆਨ ਰੱਖਿਆ ਜਾਂਦਾ ਹੈ ਕਿ ਜਿਹੜਾ ਨਾਲ ਨਦੀਨ ਪੈਦਾ ਹੋਇਆ ਉਹਨੂੰ ਪੁੱਟ ਕੇ ਬਾਹਰ ਸੁੱਟਿਆ ਜਾਏ। ਦੋ ਚੀਜ਼ਾਂ ਨੇ ਸਾਡੀ ਜ਼ਿੰਦਗੀ ਵਿੱਚ, ਇੱਕ ਪਿਆਰ ਤੇ ਇੱਕ ਗੁੱਸਾ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਾਮ ਕ੍ਰੋਧੋਏ ਕਰੋ ਬਸੋਲੇ, ਗੋਡੋ ਧਰਤੀ ਭਾਈ। ਸਤਿਗੁਰੂ ਕਹਿੰਦੇ ਜਿਹੜੇ ਦੈਵੀ ਗੁਣ ਹੈ ਨਾ, ਜਿਵੇਂ ਰੰਬੇ ਦੇ ਨਾਲ ਉਸ ਨਦੀ ਨੂੰ ਪੁੱਟ ਕੇ ਕਿਰਸਾਨ ਵੀਰ ਬਾਹਰ ਸੁੱਟ ਦਿੰਦਾ ਹੈ, ਪਾਤਸ਼ਾਹ ਕਹਿੰਦੇ ਪਿਆਰ ਦੇ ਨਾਲ ਦੈਵੀ ਗੁਣਾਂ ਨੂੰ ਪਾਲਣਾ ਤੇ ਗੁੱਸੇ ਦੇ ਨਾਲ ਵਿਕਾਰਾਂ ਨੂੰ ਬਾਹਰ ਕੱਢ ਦੇਣਾ ਆਪਣੀ ਜ਼ਿੰਦਗੀ ਦੇ ਵਿੱਚੋਂ। ਇਵੇਂ ਫਿਰ ਗੁਣਾਂ ਦੀ ਜਿਹੜੀ ਫਸਲ ਹੋਏਗੀ ਬੜੀ ਭਰਪੂਰ ਹੋਏਗੀ। ਪਾਤਸ਼ਾਹ ਕਹਿੰਦੇ ਆ ਕਾਮ ਕ੍ਰੋਧੋਏ ਕਰੋ ਬਸੋਲੇ, ਗੋਡੋ ਧਰਤੀ ਭਾਈ, ਜਿਉਂ ਗੋਡੋ ਤਿਉਂ ਤੁਮ ਸੁਖ ਪਾਵੋ, ਕਿਰਤ ਨਾ ਮੇਟਿਆ ਜਾਏ। ਜਿਵੇਂ ਜਿਵੇਂ ਅਸੀਂ ਆਪਣੇ ਅੰਦਰ ਦੀ ਪੜਤਾਲ ਕਰਾਂਗੇ, ਜਿਵੇਂ ਜਿਵੇਂ ਗੁਣ ਆਪਣੀ ਜ਼ਿੰਦਗੀ ਵਿੱਚ ਸਾਧ ਸੰਗਤ ਅਸੀਂ ਇਕੱਠੇ ਕਰਾਂਗੇ ਨਾ, ਮਹਾਰਾਜ ਕਹਿੰਦੇ ਤਿਵੇਂ ਤਿਵੇਂ ਸਾਨੂੰ ਸੁੱਖ ਮਿਲੇਗਾ। ਤੇ ਯਾਦ ਰੱਖਣਾ, ਜੋ ਅਸੀਂ ਸੰਗਤ ਵਿੱਚ ਆ ਕੇ ਬੈਠਦੇ ਹਾਂ, ਜਾਂ ਲੰਗਰ ਹਾਲ ਵਿੱਚ ਸੇਵਾ ਕਰਦੇ, ਜਾਂ ਬਾਹਰ ਕਿਤੇ ਵੀ ਸੇਵਾ ਕਰਦੇ ਹਾਂ, ਕੋਈ ਵੇਖਦਾ ਨਹੀਂ ਵੇਖਦਾ, ਪਰ ਗੁਰੂ ਸਾਡੀ ਕੀਤੀ ਹੋਈ ਕਿਰਤ ਨੂੰ ਜ਼ਰੂਰ ਵੇਂਦਾ ਹੈ। ਕੀਤੀ ਹੋਈ ਕਿਰਤ, ਕੀਤੀ ਹੋਈ ਘਾਲਨਾ ਜਿਹੜੀ ਹੈ ਸਾਧ ਸੰਗਤ ਜੀ ਕਦੇ ਵਿਅਰਥ ਨਹੀਂ ਜਾਂਦੀ। ਗੁਰੂ ਹਰੇਕ ਇੱਕ ਤੇਰੇ ਕਰਮ ਦਾ ਫਲ ਤੇਰੀ ਝੋਲੀ ਦੇ ਵਿੱਚ ਜ਼ਰੂਰ ਪਾਏਗਾ। ਸਤਿਗੁਰੂ ਕਹਿੰਦੇ ਬਗਲੇ ਤੇ ਫੁਨ ਹੰਸਲਾ ਹੋਵੇ, ਜੇ ਤੂੰ ਕਰੈ ਦਇਆਲਾ। ਜਦੋਂ ਗੁਰੂ ਮਿਹਰ ਦੀ ਨਜ਼ਰ ਪਾਉਂਦਾ ਨਾ ਸਾਧ ਸੰਗਤ ਜੀ, ਤੇ ਮਨੁੱਖ ਦੀ ਬਿਰਤੀ ਬਦਲ ਦਿੰਦਾ ਗੁਰੂ। ਬਗਲੇ ਵਾਲੀ ਬਿਰਤੀ ਨਹੀਂ ਰਹਿ ਜਾਂਦੀ, ਦੂਜਿਆਂ ਨੂੰ ਲੁੱਟਣ ਦੀ ਬਿਰਤੀ ਨਹੀਂ ਰਹਿ ਜਾਂਦੀ, ਉਹਦੇ ਅੰਦਰ ਹੰਸ ਦੀ ਬਿਰਤੀ ਆ ਜਾਂਦੀ ਹੈ। ਉਹਨੂੰ ਸਮਝ ਆ ਜਾਂਦੀ ਹੈ ਕਿ ਗੁਰਮਤ ਕੀ ਹੈ, ਮਨਮਤ ਕੀ ਹੈ, ਗੁਰੂ ਦੀ ਦੱਸੀ ਹੋਈ ਸੇਵਾ ਕੀ ਹੈ, ਨਿੰਦਿਆ ਕੀ ਹੈ, ਇਸ ਗੱਲ ਦੀ ਉਹਨੂੰ ਸਮਝ ਆ ਜਾਂਦੀ ਹੈ। ਪਰਮਤ ਨਾਨਕ ਦਾਸਨ ਦਾਸਾ, ਦਇਆ ਕਰੋ ਦਇਆਲਾ। ਦਾਸਨ ਦਾਸ ਬਣ ਕੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਕਹਿੰਦੇ ਪੰਡਤ ਜੀ, ਉਸ ਰੱਬ ਅੱਗੇ ਅਰਦਾਸ ਕਰਨੀ ਚਾਹੀਦੀ, ਮਾਲਕ ਜੀ ਉਹ ਨਾਮ ਮੈਨੂੰ ਬਖਸ਼ੋ ਜਿਹੜਾ ਨਾਮ ਬਗਲੇ ਤੋਂ ਹੰਸ ਬਣਾ ਦਿੰਦਾ ਹੈ। ਉਹ ਨਾਮ ਮੇਰੀ ਤੁਸੀਂ ਝੋਲੀ ਵਿੱਚ ਪਾਓ। ਇਹ ਅਰਦਾਸ ਉਸ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਚਰਨਾਂ ਦੇ ਵਿੱਚ ਕਰਨੀ ਚਾਹੀਦੀ ਹੈ। ਇਹ ਜਿਹੜਾ ਉਪਦੇਸ਼ ਪੰਡਤ ਚਤੁਰਦਾਸ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ ਕੀਤਾ, ਇਹ ਉਪਦੇਸ਼ ਸਾਡੇ ਜੀਵਨ ਦੇ ਵਿੱਚ ਵੀ ਵਸ ਜਾਏ। ਸਤਿਗੁਰੂ ਜੀ ਦੇ ਅੰਮ੍ਰਿਤ ਜੀਵਨ ਦੇ ਵਿੱਚੋਂ ਇਹ ਗੁਣ ਸਾਡੇ ਜੀਵਨ ਵਿੱਚ ਆ ਜਾਏ, ਫਿਰ ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ ਵਾਲੀ ਜੀਵਨ ਦੀ ਅਵਸਥਾ ਬਣ ਸਕਦੀ ਹੈ। ਗੁਰੂ ਦਾਤਾ ਜੀ ਕਿਰਪਾ ਕਰਨ, ਗੁਰੂ ਦੀ ਵਿਚਾਰ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ।
ਗਾਵਿਆ ਸੁਣਿਆ ਪਾਤਸ਼ਾਹ ਜੀ ਥਾਂ ਪੁਣ ਸਭਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਨਿਵਾਜਨ। ਇੰਨੀਆਂ ਬੇਨਤੀਆਂ ਪ੍ਰਵਾਨ। ਬੁਲਾਓ ਗੁਰ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਆਪ ਜੀ ਭਾਈ ਹਰਿੰਦਰ ਸਿੰਘ ਜੀ ਪਾਸੋਂ ਕਥਾ ਗੁਰਮਤਿ ਵਿਚਾਰਾਂ ਸਵਰਨ ਕਰਕੇ ਆਪਣਾ ਜੀਵਨ ਸਫਲ ਕਰ ਰਹੇ ਸੀ ਅਤੇ ਭਾਈ ਹਰਿੰਦਰ ਸਿੰਘ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪ ਜੀ ਨੂੰ ਸਨਮੁਖ ਹੋਣਗੇ ਗਿਆਨੀ ਹਰਜੀਤ ਸਿੰਘ ਜੀ ਰਾਗੀ ਹਜ਼ੂਰੀ ਜਥਾ ਦਰਬਾਰ ਸਾਹਿਬ। 10 ਮਿੰਟ ਸ਼ਬਦ ਕੀਰਤਨ ਕਰਕੇ ਸੰਗਤਾਂ ਨੂੰ ਪਰਮਾਤਮਾ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਤਨ ਜਨਨੀ ਜਿਨ ਜਾਇਆ ਤਨ ਪਿਤਾ ਪ੍ਰਦਾਨ ਤਿਨ ਬੇਦੀਨ ਕੀ ਕੁਲ ਬਿਖੈ ਪ੍ਰਗਟੇ ਨਾਨਕ ਰਾਏ ਸਭ ਸਿੱਖਨ ਕੋ ਸੁਖ ਦਏ ਜੈ ਤੈ ਪਈ ਸਹਾਇ ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਸਾਰੀਆਂ ਸੰਗਤਾਂ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਆਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਦੀ ਵਡਿਆਈ ਆਪਣੀ ਜੀਭਾ ਕਰ ਸਕੇ ਕੋਈ ਰਸਨਾ ਮਾਂਝੀ ਨਾ ਰਵੇ ਜੀ। ਆਓ ਵੱਡੀ ਕਮਾਈ ਵੱਡੀ ਕਮਾਈ ਤਨ ਨਾਨਕ ਤੇਰੀ ਵੱਡੀ ਕਮਾਈ ਤਨ ਨਾਨਕ ਤੇਰੀ ਵੱਡੀ ਕਮਾਈ ਵੱਡੀ ਕਮਾਈ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ ਧਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸੁਭ ਬਚਨ ਸਿੱਧ ਬੋਲਨ ਸੁਭ ਬਚਨ ਤਨ
ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ, ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਬਾਬੇ ਕੀਤੀ ਸਿੱਧ ਗੋਸ਼ਟ, ਬਾਬੇ ਕੀਤੀ ਸਿੱਧ ਗੋਸ਼ਟ। ਸ਼ਬਦ ਸਾਤ ਸਿੱਧਾਂ ਵਿੱਚ ਆਈ। ਸ਼ਬਦ ਸਾਤ ਸਿੱਧਾਂ ਵਿੱਚ ਆਈ। ਜਿਣ ਮੇਲਾ ਸਿਮਰਾਤ ਦਾ, ਜਿਣ ਮੇਲਾ ਸਿਮਰਾਤ ਦਾ। ਘਟ ਦਰਸ਼ਨ ਆਦੇਸ ਕਰਾਈ। ਘਟ ਦਰਸ਼ਨ ਆਦੇਸ ਕਰਾਈ। ਘਟ ਦਰਸ਼ਨ ਆਦੇਸ ਕਰਾਈ। ਘਟ ਦਰਸ਼ਨ ਆਦੇਸ ਕਰਾਈ। ਵੱਡੀ ਕਮਾਈ, ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਨ ਸੁਭ ਬਚਨ, ਸਿੱਧ ਬੋਲਨ ਸੁਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਵੱਡਾ ਪੁਰਖ ਪ੍ਰਗਟਿਆ। ਕਲ ਜੁਗ ਅੰਦਰ ਜੋਤ ਜਗਾਈ। ਕਲ ਜੁਗ ਅੰਦਰ ਜੋਤ ਜਗਾਈ। ਮੇਲਿਓ ਬਾਬਾ ਉੱਠਿਆ, ਮੇਲਿਓ ਬਾਬਾ ਉੱਠਿਆ। ਮੁੱਲ
ਮੁਲਤਾਨੇ ਦੀ ਜਾਰਤ ਜਾਈ। ਮੁਲਤਾਨੇ ਦੀ ਜਾਰਤ ਜਾਈ। ਮੁਲਤਾਨੇ ਦੀ ਜਾਰਤ ਜਾਈ। ਮੁਲਤਾਨੇ ਦੀ ਜਾਰਤ ਜਾਈ। ਵੱਡੀ ਕਮਾਈ, ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸੁਭ ਬਚਨ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸੁਭ ਬਚਨ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ, ਨਾਨਕ ਤੇਰੀ ਵੱਡੀ ਕਮਾਈ।
ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸੁਭ ਬਚਨ, ਸਿੱਧ ਬੋਲਣ ਸੁਭ ਬਚਨ। ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਵੱਡੀ ਕਮਾਈ, ਵੱਡੀ ਕਮਾਈ। ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। ਧਨ ਨਾਨਕ ਤੇਰੀ ਵੱਡੀ ਕਮਾਈ, ਧਨ ਨਾਨਕ ਤੇਰੀ ਵੱਡੀ ਕਮਾਈ। इतनी सेवा प्रवान करनी जी। होइयां बेअंत भुल्लां दी किमा, सतगुरु गुरु की संगत बख्शण योग है, असीस बख्शिश करनी जी। सो बेनती है कि बाबा दीप सिंह जी गुरु घर वालियां ने जथे ने आउणा सी, अजे तक आए नहीं आ। सो हुण बेनती करते हाँ सैकटरी साहब नूं जो तुहाडा अगला प्रोग्राम है वो सरवण करवाओ जी। वाहिगुरू जी का खालसा, वाहिगुरू जी की फतेह। ਸਾਧ ਸੰਗਤ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਸਾਧ ਸੰਗਤ ਜੀ ਆਪ ਜੀ ਗਿਆਨੀ ਹਰਜੀਤ ਸਿੰਘ ਜੀ ਰਾਗੀ ਹਜ਼ੂਰੀ ਜਥਾ ਦਰਬਾਰ ਸਾਹਿਬ ਪਾਸੋਂ ਸ਼ਬਦ ਕੀਰਤਨ ਕਰ ਸਵਰਨ ਕਰਕੇ ਆਨੰਦ ਮਾਣ ਸਹੀ। ਪਰਮਾਤਮਾ ਕਿਰਪਾ ਕਰੇ, ਗੁਰੂ ਚੜ੍ਹਦੀ ਕਲਾ ਬਖਸ਼ਣ ਅਤੇ ਗਿਆਨੀ ਹਰਜੀਤ ਸਿੰਘ ਬਹੁਤ ਬਹੁਤ ਧੰਨਵਾਦ। ਅਤੇ ਹੁਣ ਸਿੱਖ ਕੌਮ ਦੇ ਮਹਾਨ ਪਸੇ ਢਾਡੀ ਜਥਾ ਗਿਆਨੀ ਇੰਦਰਜੀਤ ਸਿੰਘ ਜੀ ਸ਼ੇਰਗਿੱਲ ਅਤੇ ਸਗੇ ਭਰਾਵਾਂ ਦਾ ਜਥਾ ਆਪ ਜੀ ਨੂੰ 50 ਮਿੰਟ ਢਾਡੀ ਵਾਰਾਂ ਗੁਰ ਇਤਿਹਾਸ ਸਰਵਣ ਕਰਕੇ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਨਗੇ। ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਜੋ ਜਥਾ ਥੋੜ੍ਹਾ ਕੁ ਲੇਟ ਆ, ਉਪਰੰਤ ਇਹਨਾਂ ਦੇ ਇੱਕ ਸ਼ਬਦ ਦੀ ਉਹ ਹਾਜ਼ਰੀ ਭਰਨਗੇ। ਅਤੇ ਸਾਧ ਸੰਗਤ ਜੀ ਜੇ ਕੁਝ ਵੱਧ ਘੱਟ ਬੋਲੇ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
सिंह बंद कटवाए। जिमें भाई तारू सिंह ने खोपर सी सिरों लहाए, गुरु ते रख भरोसा मनी सिंह बंद कटवाए। साडी भी निभजे नार सवास, बल बख्शी सतगुर चरना च कराया अरदास, बल बख्शी सतगुर।
बख्शी सतगुर चरना च कराया अरदास बल बख्शी सतगुर हो ਕਾਮਾਂ ਦੇ ਬੱਚੇ ਕਦੇ ਹੰਸ ਨਾ ਹੁੰਦੇ, ਭਾਵੇਂ ਮੋਤੀ ਚੋਗ ਚੁਗਾਈਏ, ਕੌੜੇ ਖੂਹ ਕਦੇ ਮਿੱਠੇ ਨਹੀਂ ਹੁੰਦੇ, ਭਾਵੇਂ 100 ਮਣਾ ਖੰਡ ਪਾਈਏ, ਤੁਮੇ ਮੂਲ ਤਰਬੂਜ ਨਾ ਹੁੰਦੇ, ਭਾਵੇਂ ਤੋੜ ਮੱਕੇ ਲੈ ਜਾਈਏ, ਨਾਲ ਕੁਸੰਗੀ ਸੰਗ ਨਾ ਕਰੀਏ, ਕੁੱਲ ਨੂੰ ਦਾਗ ਨਾ ਲਾਈਏ। ਮੂਰਖਾਂ ਦਾ ਸੰਗ ਬੁਰਾ, ਰੋਗ ਅਧਰੰਗ ਬੁਰਾ, ਚੜਿਆ ਪਤੰਗ ਬੁਰਾ, ਤੋੜ ਦੇਣਾ ਡੋਰ ਦਾ। ਬਾਲਕ ਦੀ ਯਾਰੀ ਬੁਰੀ, ਨਾਰ ਟੂਣੇ ਹਾਰੀ ਬੁਰੀ, ਹੈਜੇ ਦੀ ਬਿਮਾਰੀ ਬੁਰੀ, ਦੇਖੀਏ ਵਿਚਾਰ ਜੀ। ਗੁਆਂਢ ਜੋ ਕਪੱਤਾ ਬੁਰਾ, ਘੋੜੇ ਦਾ ਦਲੱਤਾ ਬੁਰਾ, ਨਰ ਮਨ ਮੱਤਾ ਬੁਰਾ, ਕਦੇ ਨਾ ਬੁਲਾਈਏ ਜੀ। ਕਾਂਜੀ ਵਿੱਚ ਖੰਡ ਬੁਰੀ, ਸਿਰ ਭਾਰੀ ਪੰਡ ਬੁਰੀ, ਪਾਵਣੀ ਹੈ ਡੰਡ ਬੁਰੀ, ਨਿਤ ਦਾ ਕਲੇਸ਼ ਬੁਰਾ, ਬੇਸਵਾ ਦਾ ਭੇਸ ਬੁਰਾ, ਰਹਿਣਾ ਪ੍ਰਦੇਸ਼ ਬੁਰਾ, ਦੁੱਖ ਬਹੁਤ ਪਾਈਏ ਜੀ। ਘਰ ਵਿੱਚ ਖੌਰੀ ਬੁਰੀ, ਕੰਧ ਵਿੱਚ ਮੋਰੀ ਬੁਰੀ, ਹੋਵਣੀ ਹੈ ਚੋਰੀ ਬੁਰੀ। ਸੰਗਤ ਜੀ, ਮੌਜ ਵਿੱਚ ਆ ਕੇ ਸ਼ਾਇਰ 4 ਸਤਨਾ ਲਿਖ ਦੇਵੇ ਤੇ ਮੁਰਦਿਆਂ 'ਚ ਜਾਨ ਪਾ ਦਿੰਦਾ ਹੈ। ਸਤਿਗੁਰ ਦਾ ਬਚਨ ਹੈ, ਸੱਚੀ ਸੰਗਤ ਬੈਸਣਾ, ਸਚ ਨਾਮ ਮਨ ਧੀਰ, ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋ ਨਿਬਰਿਓ। ਅੰਗਰੇਜ਼ੀ ਦੀ ਕਹਾਵਤ ਹੈ, ਬੈਟਰ ਲਾਉਣ ਦੇ ਬੈਡ ਕੰਪਨੀ, ਬੁਰੀ ਸੰਗਤ ਨਾਲੋਂ ਇਕੱਲਾ ਚੰਗਾ। ਜਿਹੜੀ ਚੰਗੀ ਸੰਗਤ ਹੈ ਉਹ ਆਦਮੀ ਨੂੰ ਤਾਰ ਦਿੰਦੀ ਹੈ, ਜਿਹੜੀ ਚੰਗੀ ਸੰਗਤ ਹੈ ਉਹ ਆਦਮੀ ਦਾ ਜੀਵਨ ਬਦਲ ਦਿੰਦੀ ਹੈ। ਜੇ ਦਿਸ਼ਾ ਵਧੀਆ ਹੋਵੇ ਤੇ ਦਸ਼ਾ ਚੰਗੀ ਹੋ ਜਾਂਦੀ ਹੈ, ਜੇ ਦਿਸ਼ਾ ਮਾੜੀ ਹੋਵੇ ਤੇ ਦਸ਼ਾ ਮਾੜੀ ਹੋ ਜਾਂਦੀ ਹੈ। ਆਓ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਸੰਗਤ ਜੀ, ਕਿਉਂਕਿ ਮਾੜੀ ਸੰਗਤ ਉਸ ਕੋਲੇ ਵਰਗੀ ਹੈ, ਜੇ ਕੋਲਾ ਠੰਡਾ ਤੇ ਹੱਥ ਕਾਲਾ ਕਰ ਦਿੰਦਾ ਹੈ, ਜੇ ਗਰਮ ਹੈ ਤੇ ਹੱਥ ਲੂਹ ਦਿੰਦਾ ਹੈ। ਆਓ ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪਾਂ ਨੂੰ ਪਾਤਸ਼ਾਹ ਦੀ ਬਾਰਗਾਹ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਬਹੁਤ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ। ਇਹਨਾਂ ਖੁਸ਼ੀਆਂ ਦੇ ਵਿੱਚ ਆਪ ਜੀ ਨੇ ਕਥਾ ਕਹਾਣੀਆਂ ਕੀਰਤਨ ਸਰਵਣ ਕੀਤਾ ਹੈ। ਢਾਡੀ ਕਲਾ ਦੀਆਂ ਵੰਨਗੀਆਂ ਦੇ ਰਾਹੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਝਲੋਖੇ ਦੇ ਵਿੱਚੋਂ ਕੁਝ ਕਿਣਕੇ ਚੁੱਕ ਕੇ ਅਸੀਂ ਆਪ ਜੀ ਦੇ ਚਰਨਾਂ 'ਚ ਰੱਖ ਕੇ ਆਪ ਜੀ ਦੀ ਖੁਸ਼ੀ ਲੈਣ ਦਾ ਯਤਨ ਕਰਨਾ ਹੈ। ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਅਸੀਸ ਆਪਾਂ ਰਲ ਕੇ ਲਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਬਖਸ਼ਿਸ਼ ਕੀਤਾ ਹੋਇਆ ਗੁਰੂ ਫਤਿਹ ਦਾ ਨਾਰਾ ਕਰੋ ਬੁਲੰਦ ਗੱਜ ਕੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫੀਤਾ ਫੀਤਾ ਹੋ ਜਾਏ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਏ, ਲੱਖਾਂ ਯਤਨ ਕਰੀਏ ਮੁੜਨਾ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ ਜਾਏ। ਉਸ ਕੌਮ ਦਾ ਪਾਰ ਸਹਾਰਾ ਬਰਾਖਾ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਏ। ਇਤਿਹਾਸ ਨੂੰ ਭੁੱਲਣਾ ਸਾਡੇ ਲਈ ਚੰਗੀ ਗੱਲ ਨਹੀਂ, ਇਤਿਹਾਸ ਨੂੰ ਯਾਦ ਰੱਖਣਾ ਹਰ ਕੌਮ ਵਾਸਤੇ ਬੜਾ ਜ਼ਰੂਰੀ ਲਾਜ਼ਮੀ ਹੈ। ਔਰ ਇਟ ਇਜ਼ ਵੈਰੀ ਕੰਪਲਸਰੀ ਆਲ ਆਫ ਅਸ, ਆਪਣੇ ਸਾਰਿਆਂ ਲਈ ਬੜਾ ਜ਼ਰੂਰੀ ਹੈ। ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ 4 ਉਦਾਸੀਆਂ, ਜਿਵੇਂ ਇੱਕ ਸਿਆਣਾ ਬੰਦਾ ਆਪਣੇ ਦਿਨ ਭਰ ਦੇ ਕੰਮਾਂ ਨੂੰ 4 ਹਿੱਸਿਆਂ 'ਚ ਵੰਡ ਲੈਂਦਾ ਕਿ ਸਵੇਰੇ ਆਹ ਕਰਨਾ, ਦੁਪਹਿਰੇ ਆਹ ਕਰਨਾ, ਸ਼ਾਮ ਨੂੰ ਆਹ ਕਰਨਾ ਤੇ ਰਾਤ ਨੂੰ ਆਹ ਕੰਮ ਕਰਨਾ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ 4 ਉਦਾਸੀਆਂ ਕੀਤੀਆਂ। ਜਿਹੜੇ ਲੰਮੇ ਸਫ਼ਰ ਨੇ ਉਹਨਾਂ ਨੂੰ 4 ਲੰਮੀਆਂ ਯਾਤਰਾਵਾਂ ਨੇ, ਉਹਨਾਂ ਨੂੰ 4 ਉਦਾਸੀਆਂ ਦਾ ਨਾਮ ਦਿੱਤਾ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੁਲਤਾਨਪੁਰ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭੀ ਹੈ। ਔਰ ਜਦੋਂ ਸੈਦਪੁਰ ਦੇ ਘਣੇ ਜੰਗਲ ਦੇ ਵਿੱਚ ਗਏ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੱਤੇ ਲਿਓ ਵਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲ ਭਾਈ ਮਰਦਾਨਾ, ਭਾਈ ਬਾਲਾ ਔਰ ਭਾਈ ਲਾਲੋ ਜਿਹੜੇ ਆ ਘਟੌੜੇ ਜਾਤ ਦਾ ਇਹ ਤਰਖਾਣ ਮਿਸਰੀ ਸਿੱਖ ਗੁਰੂ ਨਾਨਕ ਪਾਤਸ਼ਾਹ ਉਹਦੀ ਕੁੱਲੀ ਵਿੱਚ ਜਾ ਗਏ ਨੇ ਸੰਗਤ ਜੀ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਤਰੀਕੇ ਨਾਲ ਗਰੀਬੀ ਗਦਾ ਹਮਾਰੀ, ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਤਰੀਕੇ ਨਾਲ ਸਿੱਖੀ ਦਾ, ਗੁਰੂ ਨਾਨਕ ਦੇ ਦਰ ਘਰ ਦਾ ਪ੍ਰਸਾਰ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਜੋ ਆਪਣਾ ਉਹਨਾਂ ਦਾ ਖਿਆਲ ਹੈ ਉਹਦੇ ਮੁਤਾਬਕ ਦੁਨੀਆ ਦੇ ਵਿੱਚ ਜਾ ਕਰਕੇ, ਦੁਨੀਆ ਦੇ ਵੱਖਰੇ ਵੱਖਰੇ ਖਿੱਤੇ ਦੇ ਵਿੱਚ ਜਾ ਕਰਕੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਜੋ ਲੋਕਾਂ ਨੂੰ ਜਾਗਰੂਕ ਕੀਤਾ, ਅਵੇਅਰ ਕੀਤਾ ਹੈ, ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਹੈ, ਇੱਕ ਸੱਚ ਦਾ ਹੋਕਾ ਦਿੱਤਾ ਹੈ। ਉਹਦੇ ਤਹਿਤ ਸਤਿਗੁਰੂ ਪਾਤਸ਼ਾਹ ਜਦੋਂ ਤੁਰੇ ਨੇ ਔਰ ਕਹਿੰਦੇ ਜਦੋਂ ਘਰੋਂ ਤੁਰਨ ਲੱਗੇ ਤੇ ਆਪਦੇ ਭੈਣ ਜੀ ਆਪਦੇ ਦੋਨਾਂ ਪੁੱਤਰਾਂ ਨੂੰ ਨਾਲ ਲੈ ਕੇ, ਕਿਉਂਕਿ ਗੁਰੂ ਮਹਾਰਾਜ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜੇ। ਸੰਗਤ ਜੀ, ਆਪਾਂ ਦੁਨੀਆ ਦਾ ਸਰਪੰਚ ਮੁਲਕ ਹੈ ਅਮਰੀਕਾ, ਦੁਨੀਆ ਦੇ ਬਹੁਤ ਸਾਰੇ, ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਦਾ ਸਿੱਖ ਇਜ਼ ਨਾਟ ਓਨਲੀ ਇੰਡੀਅਨ, ਸਿੱਖ ਇਕੱਲਾ ਹਿੰਦੁਸਤਾਨ ਦਾ ਵਸਿੰਦਾ ਨਹੀਂ, ਦਾ ਸਿੱਖ ਇਜ਼ ਯੂਨੀਵਰਸਲ। ਕਿਉਂ ਜਿਹੜਾ ਸਾਡੇ ਹੱਥ 'ਚ ਕੜਾ ਪਾਇਆ ਗੋਲ ਹੈ ਤੇ ਧਰਤੀ ਵੀ ਗੋਲ ਹੈ, ਅਸੀਂ ਪੂਰੀ ਦੁਨੀਆ ਦੇ ਵਸਿੰਦੇ ਹਾਂ। ਅਸੀਂ ਆਪਣੀ ਰੋਜੀ ਰੋਟੀ ਦੇ ਕਰਕੇ ਸਾਡੀ ਜਿਹੜੀ ਜਨਮ ਭੂਮੀ ਹੈ ਉਹ ਇੰਡੀਆ, ਭਾਰਤ, ਮਦਰ ਦੇਸ਼ ਪੰਜਾਬ, ਹਿੰਦੁਸਤਾਨ ਹੈ। ਔਰ ਅਸੀਂ ਕਰਮ ਭੂਮੀ, ਜਿੱਥੇ ਅਸੀਂ ਕਿਤੇ ਵੀ ਅਮਰੀਕਾ ਚਲੇ ਗਏ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਦੁਨੀਆ ਦਾ ਕੋਈ ਵੀ ਮੁਲਕ ਵਿਕਸਿਤ ਦੇਸ਼ਾਂ ਦੇ ਵਿੱਚ ਜਾ ਕਰਕੇ ਜਿੱਥੇ ਅਸੀਂ ਕੰਮ ਕਰਦੇ ਹਾਂ ਉਹ ਸਾਡੀ ਕਰਮ ਭੂਮੀ ਹੈ। ਔਰ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਆਪਣੇ ਕਈ ਰਿਸ਼ਤੇਦਾਰਾਂ ਦੇ ਪਰਿਵਾਰ ਇੰਡੀਆ ਵਿੱਚ ਹੁੰਦੇ ਨੇ, ਪਰਿਵਾਰ ਮਗਰ ਹੁੰਦਾ ਤੇ ਬੰਦਾ ਆਪਣੀ ਰੋਜੀ ਰੋਟੀ ਦੀ ਖਾਤਰ ਜਿਹੜਾ ਉਹ ਭ੍ਰਮਣ ਕਰਦਾ ਹੈ, ਉਹ ਯਾਤਰਾ ਕਰਦਾ ਹੈ। ਇਹਨੂੰ ਬੜੇ ਵੱਖਰੇ ਵੱਖਰੇ ਆਸ਼ਰਮ ਵਿੱਚ ਗਿਣਿਆ ਜਾਂਦਾ। ਰਵ 4
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਗ੍ਰਸਥ ਦੀ ਜ਼ਿੰਮੇਵਾਰੀ ਤੋਂ ਭੱਜੇ ਨਹੀਂ। ਔਰ ਜਦੋਂ ਆਪਦੇ ਭੈਣ ਜੀ ਦੋਨਾਂ ਪੁੱਤਰਾਂ ਨੂੰ ਲੈ ਕੇ ਬਾਬਾ ਸ੍ਰੀ ਚੰਦਰ ਜੀ, ਬਾਬਾ ਲਖਮੀ ਦਾਸ ਜੀ ਉਹਨਾਂ ਨੂੰ ਲੈ ਕੇ ਸਾਹਮਣੇ ਆ ਗਏ ਤੇ ਉਹਨਾਂ ਕੀ ਆਖਿਆ, ਹਰਨਾਮ ਹਰੀ ਆਸ, 2 ਅੱਖਰ ਲਿਖਦਾ ਹੈ, ਉਹ ਕਹਿੰਦੇ ਨੇ ਸੁਣ ਵੇ ਨਾਨਕਾ ਸੁੱਚਿਆ ਮਾਨਕਾ, ਧੋਖਾ ਹੈ ਜਾਨ ਕਾ ਜੰਗਲ ਵਾਸਾ, ਵੇ ਧਾਰੀਏ ਧੀਰਨਾ ਸਾਡੇ ਦਿਲ ਨੂੰ ਚੀਰਨਾ, ਵੇ ਸੁਣ ਵੇ ਨਾਨਕਾ ਸੁੱਚਿਆ ਮਾਨਕਾ ਜੰਗਲ ਜਾਨ ਕਾ, ਤੇਰਾ ਤਾਂ ਹਾਸਾ ਮੜਾਸਾ ਚੰਨ ਵੀਰਿਆ ਕਦੋਂ ਮੁੜੇਗਾ। ਇਹ ਜਿਸ ਵੇਲੇ ਇਹ ਗੱਲ ਭੈਣ ਨੇ ਕਹੀ ਤੇ ਉਹਨਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਭੈਣ ਜੀ ਜਦੋਂ ਯਾਦ ਕਰੋਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੋਂ ਤੁਰੇ ਨੇ ਔਰ ਸਹਿਜਪੁਰ ਦੇ ਘਣੇ ਜੰਗਲ ਦੇ ਵਿੱਚ ਪਹੁੰਚੇ ਨੇ ਭਾਈ ਲਾਲੋ ਦੇ ਕੋਲ। ਇਹ ਕੁਝ ਇਸ ਤਰ੍ਹਾਂ ਹੈ ਜਿਵੇਂ ਸਨਾਤਨੀ ਮਤ ਦੇ ਇਤਿਹਾਸ ਮੁਤਾਬਕ ਸ਼੍ਰੀ ਕ੍ਰਿਸ਼ਨ ਮਹਾਰਾਜ ਬਿਦਰ ਦੀ ਕੁੱਲੀ ਜਾਂਦੇ ਨੇ, ਸ਼੍ਰੀ ਰਾਮ ਚੰਦਰ ਜੀ ਜਿਵੇਂ ਭੀਲਣੀ ਦੇ ਝੂਠੇ ਵੇਰ ਖਾਣ ਜਾਂਦੇ ਨੇ, ਅੱਜ ਇਸੇ ਹੀ ਤਰ੍ਹਾਂ ਦਾ ਕੁਝ ਮਾਹੌਲ ਹੈ। ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜੋ ਘਟੌੜਾ ਜਾਤ ਦਾ ਤਰਖਾਣ ਮਿਸਰੀ ਸਿੱਖ ਭਾਈ ਲਾਲੋ ਹੈ, ਇਹ ਲੱਕੜਾਂ ਕੱਟਦਾ ਹੈ ਔਰ ਆਪਣੀ ਕਿਰਤ ਕਰਦਾ ਹੈ, ਹੱਥ ਕਾਰ ਵੱਲ ਤੇ ਚਿੱਤ ਯਾਰ ਵੱਲ। ਤੇ ਮਲਾਨਾ ਰੂਪ ਦੇ ਖਿਆਲ ਨੇ ਕਿ ਜੇ ਕਿਸੇ ਨੂੰ ਪਾਂਧੀ ਨੂੰ ਪਿਆਸ ਲੱਗੀ ਹੋਵੇ ਤੇ ਪਾਣੀ ਉਛਾਲੇ ਮਾਰਦਾ ਹੈ। ਇੱਕ ਵਿਦਵਾਨ ਕਹਿੰਦਾ ਜਿਹਨੂੰ ਯਾਦ ਕਰੀਏ ਉਹ ਵੀ ਯਾਦ ਕਰਦਾ ਹੈ, ਦਿਲਾਂ 'ਚ ਦਿਲਾਂ ਨੂੰ ਹੁੰਦੇ ਰਾਹ ਜੀ। ਅੱਜ ਇਸੇ ਤਰ੍ਹਾਂ ਕਰਦਿਆਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਲਾਗੇ ਪਹੁੰਚੇ ਨੇ ਔਰ ਜਿਸ ਵੇਲੇ ਉਹਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਔਰ ਇਹ ਬਚਨ ਜਿਹੜਾ ਕਦੇ ਸਮਾਜ ਦੇ ਹਾਕਮਾਂ ਦੀਆਂ ਝਿੜਕਾਂ ਖਾਣ ਗਿੱਝਿਆ ਹੋਇਆ, ਜਦੋਂ ਉਸ ਨੂੰ ਬੜੇ ਪਿਆਰ ਸਤਿਕਾਰ ਨਾਲ ਬੁਲਾਇਆ ਗਿਆ। ਆਮ ਤੌਰ ਤੇ ਆਪਣੀ ਲਾਈਫ ਦੇ ਵਿੱਚ ਵੀ ਆਪਾਂ ਆਪਣੇ ਸਰਾਊਂਡਿੰਗ ਵਿੱਚ ਆਪਣੇ ਚੁਗਰਦੇ 'ਚ ਵੇਖਦੇ ਹਾਂ, ਕਈ ਵਾਰ ਕਈ ਬੰਦੇ ਜਿਹੜੇ ਨੇ ਸਮਾਜ ਵਿੱਚ ਤਿਰਸਕਾਰੇ ਜਾਂਦੇ ਨੇ। ਕਈਆਂ ਬੰਦਿਆਂ ਨੂੰ ਬੜੇ ਅਪ ਟੂ ਡੇਟ ਪੜ੍ਹੇ ਲਿਖੇ ਵੀ ਹੁੰਦੇ ਨੇ, ਲੇਕਿਨ ਉਹਨਾਂ ਦੀ ਬੋਲੀ ਰੁੱਖੀ ਹੁੰਦੀ ਹੈ ਔਰ ਉਹ ਰੁੱਖਾ ਬੋਲਦੇ ਨੇ। ਤੇ ਕਈ ਜਦੋਂ ਬੋਲਦੇ ਨੇ ਉਹਨਾਂ ਦੇ ਮੁਖ ਦੇ ਵਿੱਚੋਂ ਫੁੱਲ ਗਿਰਦੇ ਨੇ ਔਰ ਬੜੇ ਮਲਾਪੜੇ ਸੁਭਾਅ ਦੇ ਹੁੰਦੇ ਨੇ, ਠੰਡਾ ਮਿੱਠਾ ਬੋਲਦੇ ਨੇ। ਔਰ ਕਿਉਂਕਿ ਰੱਬ ਜਿਨ੍ਹਾਂ ਨੂੰ ਕੁਝ ਬਣਾਉਂਦਾ ਏ, ਚੰਗੀ ਅਕਲ ਤੇ ਮਿੱਠੀ ਜ਼ਬਾਨ ਦਿੰਦਾ, ਨੇੜੇ ਦੇਹੀ ਦੇ ਫੜਕਦਾ ਰੋਕ ਨਹੀਂ, ਸੁੰਦਰ ਜਿਸਮ ਤੇ ਗੂੜ ਗਿਆਨ ਦਿੰਦਾ, ਧਨ ਧਰਤੀ ਸ਼ਸਤਰ ਬੰਦੇ ਆਸ ਵਾਲੇ ਬੈਂਕਾ ਬਰਕਤਾਂ ਸਭ ਭਗਵਾਨ ਦਿੰਦਾ। ਸੰਗਤ ਜੀ ਇਸ ਤਰ੍ਹਾਂ ਸੰਸਾਰ ਤੇ ਕਈ ਬੰਦੇ ਵਿਚਰਦੇ ਨੇ ਔਰ ਇਹ ਸਮਾਜ ਦੀਆਂ ਝਿੜਕਾਂ ਖਾਣ ਵਾਲਾ ਵਿਅਕਤੀ ਜਦੋਂ ਇਸ ਦੇ ਕੰਨਾਂ ਵਿੱਚ ਪਿਆਰੇ ਪਿਆਰੇ ਬੋਲ ਪਏ ਤੇ ਉਹਨੇ ਦੇਖਿਆ ਮੈਨੂੰ ਲਾਲੋ ਕਹਿ ਕੇ ਕਿਹਨੇ ਸੰਬੋਧਨ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕੀਤੇ ਨੇ। ਆਖਿਆ ਕੀ ਕਰਦਾ ਹੈ? ਆਖਿਆ ਮੈਂ ਤੇ ਕਿੱਲੀਆਂ ਘੜਦਾ। ਮਹਾਰਾਜ ਕਹਿਣ ਲੱਗੇ ਕਦੇ ਮਨ ਵੀ ਘੜਿਆ? ਆ ਤੈਨੂੰ ਮਨ ਦਾ ਘੜਨਾ ਦਸੀਏ। ਉਹਨੇ ਹੱਥ ਜੋੜੇ, ਆਖਿਆ ਪਾਤਸ਼ਾਹ ਮੇਰੀ ਕੁੱਲੀ 'ਚ ਚੱਲੋ, ਮੇਰੀ ਕੁੱਲੀ ਨੂੰ ਭਾਗ ਲਾਓ, ਮੇਰੇ ਨਾਲ ਮੇਰੇ ਘਰ ਚੱਲੋ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਨਾਲ ਚਲੇ। ਉਹਦੇ ਘਰ ਵਾਲੀ ਪ੍ਰੇਮੋ ਬੜੀ ਪਿਆਰ ਵਾਲੀ ਇਸਤਰੀ ਹੈ, ਉਹਨੇ ਸਾਗ ਬਣਾਇਆ, ਕੋਧਰੇ ਦੀ ਰੋਟੀ ਭਾਵ ਵਿਦਵਾਨ ਕਹਿੰਦੇ ਨੇ ਭਾਵ ਬਾਜਰੇ ਦੀ ਰੋਟੀ ਤਿਆਰ ਕੀਤੀ ਹੈ ਔਰ ਮੰਜੇ ਦੇ ਉੱਪਰ ਖੇਸ ਵਿਛਾ ਕੇ ਦਿੱਤਾ ਗੁਰੂ ਨਾਨਕ ਪਾਤਸ਼ਾਹ ਦੇ ਬਹਿਣ ਵਾਸਤੇ ਔਰ ਭਾਈ ਮਰਦਾਨੇ ਦੇ ਬਹਿਣ ਵਾਸਤੇ ਵੀ ਇੱਕ ਚੰਗਾ ਇੰਤਜ਼ਾਮ ਕੀਤਾ ਹੈ। ਔਰ ਜਿਸ ਵੇਲੇ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਹੈ, ਇਸ ਸ਼ਹਿਰ ਦੇ ਵਿੱਚ ਇੱਕ ਜ਼ਾਲਮ ਖਾਂ ਪਠਾਨ ਦਾ ਜਿਹੜਾ ਮੁਲਾਜ਼ਮ ਹੈ, ਹੇਰੜ ਜਾਤ ਦਾ ਖੱਤਰੀ ਮਲਕ ਭਾਗੋ, ਉਹਨੇ ਆਪਣੇ ਪਿਤਾ ਦਾ ਸਰਾਧ ਕੀਤਾ ਹੈ ਔਰ ਸਨਾਤਨੀ ਮਤ ਵਿੱਚ ਸਰਾਧ ਕਰਦੇ ਨੇ ਔਰ ਇਹਨੇ ਸਰਾਧ ਕੀਤਾ ਹੈ ਔਰ ਇੱਕ ਹਰਕਾਰਾ ਜਿਹੜਾ ਹੈ ਉਹ ਇਹਦੇ ਇਲਾਕੇ ਦੇ ਵਿੱਚ ਜਾ ਕੇ ਹੁੱਕਾ ਦਿੰਦਾ ਹੈ, ਡੌਂਡੀ ਪਿੱਟਦਾ ਹੈ, ਢੰਡੋਰਾ ਪਿੱਟਦਾ ਹੈ ਕਿ ਅੱਜ ਸਾਡੇ ਸ਼ਹਿਰ ਦੇ ਵਿੱਚ ਸਰਾਧ ਹੈ। ਔਰ ਜਿਵੇਂ ਉਹ ਮਲਕ ਦਾ ਹੁਕਮ ਲੈ ਕੇ ਹਰਕਾਰਾ ਆ ਕੇ ਸ਼ਹਿਰ ਦੇ ਵਿੱਚ ਡੌਂਡੀ ਪਿੱਟਦਾ ਹੈ, ਢੰਡੋਰਾ ਪਿੱਟਦਾ ਹੈ, ਉੱਥੋਂ ਦਾ ਵਾਤਾਵਰਣ ਇੰਦਰਜੀਤ ਸਿੰਘ ਸ਼ੇਰਗਿੱਲ ਜਮਸ਼ੇਰ ਜਲੰਧਰ ਜੰਡਿਆਲਾ ਮੰਜਕੀ ਵਾਲੇ ਸਕੇ ਗੁਰੂਆਂ ਦਾ ਢਾਡੀ ਜਥਾ ਬੇਨਤੀ ਇਉਂ ਕਰਦਾ ਹੈ।
दी शहर विच कह गया हर कारा सबनू भागो मलक दा है हुक्म करारा सबनू भागो मलक दा है हुक्म करारा भोज है पारा साहब दे कल नू ब्रह्म भोज है पारा हो चुला तपे ना किसे दा चुला तपे ना किसे कर वज गया सारा
ਦੀ ਕੋਮਲਾ ਨਾ ਪਵੇ ਦੁਬਾਰਾ, ਲੋੜ ਕਹਿਣ ਦੀ ਕੋਮਲਾ ਨਾ ਪਵੇ ਦੁਬਾਰਾ, ਲੋੜ ਕਹਿਣ ਦੀ ਕੋਮਲਾ ਨਾ ਪਵੇ ਦੁਬਾਰਾ। ਹੋ ਸੰਗਤ ਜੀ, ਜਿਹੜੀ ਭੁੱਖ ਹੈ ਨਾ, ਉਹ ਇੱਕ ਐਸੀ ਚੀਜ਼ ਹੈ, ਗੁਰਬਾਣੀ ਨੇ ਫੈਸਲਾ ਕੀਤਾ ਹੈ, ਫਰੀਦਾ ਮੌਤੋ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਓ ਨੂੰ ਫੇਰ ਖੜੀ। ਭੁੱਖੇ ਭਗਤ ਨਾ ਕੀਜੇ ਜੇ ਮਾਲਾ ਆਪਣੀ ਲੀਜੇ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ। ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ ਤੇ ਇੱਕ ਬੁੱਲੇ ਸ਼ਾਹ ਦਾ ਬਚਨ ਹੈ, ਉਹ ਕਹਿੰਦਾ ਇੱਟ ਖੜਕਾ ਦੁੱਕੜ ਵੱਜੇ ਨਾਲੇ ਤੱਪੇ ਚੁੱਲ੍ਹਾ। ਇਹ ਵੈਸੇ ਗੱਲ ਬੜੀ ਲੰਬੀ ਹੈ, ਲੇਕਿਨ ਆਪਾਂ ਸੰਕੋਚਵੇਂ ਲਫ਼ਜ਼ਾਂ ਦੇ ਵਿੱਚ ਮੈਂ ਤੁਹਾਡੇ ਚਰਨਾਂ 'ਚ ਰੱਖ ਰਿਹਾ। ਬੜੇ ਵਿਦਵਾਨ ਜਨ ਗੁਰੂ ਕੀ ਸੰਗਤ ਦੇ ਬੈਠੇ ਨੇ। ਉਹ ਕਹਿੰਦਾ ਇੱਟ ਖੜਕਾ ਦੁੱਕੜ ਵੱਜੇ ਨਾਲੇ ਤੱਪੇ ਚੁੱਲ੍ਹਾ, ਨਾਲੇ ਉੱਥੇ ਰੱਬ ਰਾਜੀ ਨਾਲੇ ਰਾਜੀ ਬੁੱਲਾ। ਇੱਟ ਖੜਕਾ ਦਾ ਮਤਲਬ ਮਿਸਤਰੀ ਲੱਗੇ ਹੋਏ ਨੇ, ਦੁੱਕੜ ਵੱਜੇ ਭਾਵ ਕੀਰਤਨ ਹੋ ਰਿਹਾ ਹੈ, ਨਾਲੇ ਤੱਪੇ ਚੁੱਲ੍ਹਾ, ਔਰ ਨਾਲੇ ਚੁੱਲ੍ਹਾ ਤਪ ਰਿਹਾ, ਲੰਗਰ ਪੱਕ ਰਿਹਾ ਹੈ, ਔਰ ਨਾਲੇ ਉੱਥੇ ਰੱਬ ਰਾਜੀ ਨਾਲੇ ਰਾਜੀ ਬੁੱਲਾ। ਜਦੋਂ ਬੰਦਾ ਆਪਾਂ ਗੁਰੂ ਨਾਨਕ ਦੇ ਘਰ ਚ ਆਉਂਦੇ ਆ, ਆਪਾਂ ਜਿਹੜੇ ਸਿਆਣੇ ਪ੍ਰਬੰਧਕ ਜਾਂ ਕਈ ਵਾਰੀ ਘਰਾਂ 'ਚ ਅਖੰਡ ਪਾਠ ਸਹਿਜ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਭੋਗ ਹੁੰਦਾ ਹੈ ਤੇ ਪਰਿਵਾਰ ਵਾਲੇ ਕਹਿੰਦੇ ਪਹਿਲਾਂ ਪ੍ਰਸ਼ਾਦਾ ਛਕੋ ਜੀ, ਚਾਹ ਪਾਣੀ ਛਕੋ, ਭਾਵ ਪਹਿਲਾਂ ਜਲ ਪਾਣੀ ਛਕ ਕੇ ਬਾਅਦ 'ਚ ਤ੍ਰਿਪਤ ਹੋ ਕੇ ਗੁਰੂ ਕੀ ਸੰਗਤ ਵਿੱਚ ਬਹਿ ਕੇ ਬੰਦਾ ਆਨੰਦ ਨਾਲ ਸੁਣਦਾ ਹੈ। ਔਰ ਸਾਡੇ ਦਾਦਾ ਉਸਤਾਦ ਹੋਏ ਨੇ ਕੋਮਲ ਸਾਹਿਬ, ਪ੍ਰੋਫੈਸਰ ਦਰਸ਼ਨ ਸਿੰਘ ਜੀ ਕੋਮਲ, ਉਹਨਾਂ ਨੇ ਭੁੱਖ ਨੂੰ ਚੜੇਲ ਕਿਹਾ। ਉਹ ਕਹਿੰਦੇ ਕਿਸੇ ਨੂੰ ਨਾ ਛੱਡਦੀ ਚੰਦਰੀ ਚੜੇਲ ਭੁੱਖ, ਇਹਦੇ ਨਾਲੋਂ ਵੱਡੀ ਕੋਈ ਹੋਰ ਅਲਸੇਟ ਨਾ ਕਰਦੀ ਬੇਚੈਨ, ਜਦੋਂ ਚੱਟਦੀ ਏ ਕਾਲਜ ਨੂੰ ਵੇਖਦੀ ਏ ਸੀਰੋ ਵਾਲ ਮੰਝ ਕੀ ਦੇ ਵੇਟ ਨਾ ਆਵੇ ਨਾ ਆਰਾਮ ਇਹਨੂੰ, ਜਦੋਂ ਤੱਕ ਸਾਗ ਨਾਲ ਮੱਕੀ ਦੀਆਂ ਲਵੇ 10-15 ਸਮੇਟ ਨਾ, ਦੋਹੀ ਬੇਲੀ ਕਰਦੀ ਏ ਹਾਲ ਮੰਦਾ ਆਦਮੀ ਦਾ, ਬੇਲੇ ਸਿਰ ਜਿਹੜਾ ਇਹਦੀ ਕਰੇ ਕੁਝ ਭੇਟ ਨਾ। 8-10-12 ਆਨੇ ਇਹਦੇ ਮੂਹਰੇ ਗੱਲ ਕਿਹੜੀ, ਹੋਟਲ ਤੇ ਖਾਣ ਲੱਗੀ ਪੁੱਛਦੀ ਏ ਰੇਟ ਨਾ, ਸਵੇਰ ਗਲੋਂ ਲਾਹੋ ਸ਼ਾਮੀ ਫੇਰ ਗਲੇ ਆਣ ਪੈਂਦੀ, ਨਿੱਤ ਦੀ ਪ੍ਰਾਹੁਣੀ ਇਹਦੀ ਖਾਸ ਕੋਈ ਡੇਟ ਨਾ। ਰੱਬ ਦੀ ਕਸਮ ਬੰਦਾ ਬੜਾ ਹੀ ਸੁਖਾਲਾ ਰਹਿੰਦਾ ਕੋਮਲਾ, ਜੇ ਰੱਬ ਇਹਨੂੰ ਲਾਉਂਦਾ ਇੱਕ ਪੇਟ ਨਾ। ਜੇ ਆਦਮੀ ਦੇ ਢਿੱਡ ਨਾਲ ਲਗਾਉਂਦਾ ਤੇ ਭੁੱਖ ਨਾ ਲੱਗਦੀ, ਪਰ ਇਹ ਕੁਦਰਤ ਹੈ ਨਾ, ਨੈਚੁਰਲ ਗੱਲ ਹੈ ਕਿ ਸਾਨੂੰ ਭੁੱਖ ਲੱਗਣੀ ਹੈ। ਆਓ ਸੰਗਤ ਜੀ, ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਤੇ ਆਪ ਇਹ ਖੇਡ ਰਚਾ ਰਹੇ ਨੇ, ਤੇ ਜਦੋਂ ਲਾਗੇ ਭਾਈ ਮਰਦਾਨਾ ਸੁਣਦਾ ਹੈ ਵੀ ਬ੍ਰਹਮ ਭੋਜ, ਤੇ ਬ੍ਰਹਮ ਭੋਜ ਦਾ ਸੱਦਾ ਜਿਹੜਾ ਹੈ, ਉਹ ਕਹਿੰਦਾ ਕਿਸੇ ਦੇ ਘਰ ਚੁੱਲ੍ਹਾ ਨਹੀਂ ਤਪਣਾ ਚਾਹੀਦਾ। ਸਾਡੇ ਦੁਆਬੇ ਦੇ ਵਿੱਚ ਕਰਵਾਇਤ ਹੈ, ਜਦੋਂ ਘਰਾਂ ਵਿੱਚ ਅਖੰਡ ਪਾਠ ਕਿਸੇ ਨੇ ਰਖਵਾਇਆ ਹੋਵੇ ਨਾ, ਤੇ ਸੱਦਾ ਦੇਣ ਵਾਲਾ ਜਿਹੜਾ ਅਮੀਰ ਆਲਮ ਦਾ ਪਰਿਵਾਰ ਸੱਦਾ ਦੇਣ ਜਾਂਦਾ ਨਾ, ਉਹ ਆਵਾਜ਼ ਮਾਰ ਕੇ ਕਹਿੰਦਾ ਭੈਣ ਜੀ ਭਾਈ ਸਾਹਿਬ ਫਲਾਨਾ ਸਿਉਂ ਦੇ ਘਰੋਂ ਤੁਹਾਨੂੰ ਚੁੱਲ੍ਹੇ ਨੇਂਦ, 3 ਦਿਨ ਲੰਗਰ ਤੁਸੀਂ ਉਧਰ ਹੀ ਛਕਣਾ, ਜਿਹੜਾ ਸਾਰਾ ਪਰਿਵਾਰ ਨੂੰ ਸੱਦਾ ਚੁੱਲ੍ਹੇ ਨੇਂਦਾ ਹੁੰਦਾ। ਤੇ ਇੱਕ ਵੈਸੇ ਸੱਦਾ ਹੁੰਦਾ ਵੀ ਭੋਗ ਵਾਲੇ ਦਿਨ ਭਾਵੇਂ ਸਾਰਾ ਟੱਬਰ ਆ ਜਾਵੇ ਤੇ ਭਾਵੇਂ ਪਰਿਵਾਰ ਦਾ 1-2 ਜੀ ਆ ਜਾਣ, ਉਹਨਾਂ ਨਾਲ ਹੁੰਦਾ ਵੀ ਲੰਗਰ ਛਕ ਕੇ ਜਾਣਾ, ਉੱਥੇ ਕੋਈ ਵੀ ਆ ਜਾਵੇ। ਤੇ ਇੱਕ ਬ੍ਰਹਮ ਭੋਜ ਹੈ, ਇਹ ਬ੍ਰਹਮ ਭੋਜ ਸਨਾਤਨੀ ਮਤ ਦਾ ਜਿਹੜਾ ਇੱਕ ਹਿੱਸਾ ਹੈ, ਉਹਨਾਂ ਦੀ ਕਰਵਾਇਤ ਹੈ, ਸਰਾਧ ਕਰਦੇ ਨੇ ਕਈ, ਕਿਉਂਕਿ ਇਹਦੇ ਵਰਣ ਦੇ ਵਿੱਚ ਵੈਸ਼ ਖੱਤਰੀ ਤੇ ਬ੍ਰਾਹਮਣ, ਇਹਨਾਂ ਤਿੰਨਾਂ ਦੀਆਂ ਵੱਖਰੀਆਂ ਵੱਖਰੀਆਂ ਰਵਾਇਤਾਂ ਨੇ। ਔਰ ਇਹ ਜਿਹੜੇ ਖੱਤਰੀ ਪਰਿਵਾਰ ਤੇ ਵੈਸ਼ ਪਰਿਵਾਰ ਵੀ ਨੇ, ਉਹ ਬ੍ਰਾਹਮਣਾਂ ਨੂੰ ਘਰੇ ਸੱਦ ਕੇ ਪ੍ਰਸ਼ਾਦਾ ਛਕਾਉਂਦੇ ਨੇ ਔਰ ਬ੍ਰਹਮ ਭੋਜ ਕਰਦੇ ਨੇ, ਕਿ ਸਰਾਧ ਬਣਾਉਂਦੇ ਨੇ। ਇਹ ਮਲਕ ਭਾਗੋ ਜਿਹੜਾ ਹੈ, ਇਹ ਹੇਰੜ ਜਾਤ ਦਾ ਖੱਤਰੀ ਹੈ ਔਰ ਜ਼ਾਲਮ ਖਾਂ ਪਠਾਨ ਦਾ ਇਹ ਮੁਲਾਜ਼ਮ ਹੈ, ਔਰ ਇਹਨੇ ਬ੍ਰਹਮ ਭੋਜ ਰਚਿਆ ਤੇ ਆਪਣੇ ਪਿਤਾ ਦਾ ਸਰਾਧ ਕੀਤਾ, ਔਰ ਇਹਨੇ ਸੱਦਾ ਭੇਜਿਆ, ਹਰਕਾਰਾ ਆਇਆ, ਡੌਂਡੀ ਪਿੱਟ ਕੇ ਗਿਆ, ਮੁਨਾਦੀ ਕਹ ਲੋ, ਡੌਂਡੀ ਕਹ ਲੋ, ਢਡੋਰਾ ਕਹ ਲੋ, ਅੰਗਰੇਜ਼ੀ ਵਿੱਚ ਅਨਾਉਂਸਮੈਂਟ ਕਹਿ ਦਿੰਦੇ ਨੇ। ਔਰ ਅਨਾਉਂਸਮੈਂਟ ਕੀਤੀ ਹੈ, ਉਹ ਦੱਸ ਕੇ ਗਿਆ ਵੀ ਬ੍ਰਹਮ ਭੋਜ ਹੈ, ਸਾਰਾ ਜਣੇ ਜਿੰਨੇ ਸ਼ਹਿਰ 'ਚ ਕੋਈ ਜੇ ਮਹਿਮਾਨ ਵੀ ਆਇਆ ਤੇ ਉਹ ਵੀ ਪ੍ਰਸ਼ਾਦਾ ਜਾ ਕੇ ਮਲਕ ਭਾਗੋ ਦੇ ਘਰ ਛਕੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਸ ਵੇਲੇ ਆਪਣੇ ਆਖਿਆ ਵੀ ਨਹੀਂ ਅਸੀਂ ਉੱਥੇ ਕੀ ਕਰਨ ਜਾਣਾ ਹੈ, ਤੇ ਉਹ ਹਰਕਾਰੇ ਨੂੰ ਜਵਾਬ ਦੇ ਦਿੰਦਾ। ਉਹ ਜਾ ਕੇ ਮਲਕ ਭਾਗੋ ਨੂੰ ਦੱਸਦਾ ਹੈ ਵੀ ਭਾਈ ਲਾਲੋ ਦੇ ਘਰ, ਤਰਖਾਣ ਦੇ ਘਰ ਇੱਕ ਪਰਦੇਸੀ ਆਇਆ ਨਾਨਕ ਤਪਾ, ਉਹ ਆਉਣ ਦਾ ਵੱਖਰੀ ਗੱਲ ਹੈ, ਮੋਰੋ ਸਗੋਂ ਕਈ ਸਵਾਲ ਜਵਾਬ ਕਰਦਾ। ਹੁਣ ਜਦੋਂ ਦੂਜੀ ਵਾਰੀ ਫਿਰ ਉਹ ਕਰੜਾ ਹੁਕਮ ਲੈ ਕੇ ਆਇਆ, ਉਹ ਕਹਿੰਦਾ ਵੇਖਿਆ ਨਾ, ਤੁਹਾਨੂੰ ਕਿਹਾ ਸੀ ਵੀ ਤੁਹਾਡੇ ਉੱਥੇ ਇੰਨੇ ਪ੍ਰਸ਼ਾਦੇ ਬਣੇ ਨੇ, ਕੀ ਗੱਲ ਜਾਣਾ ਕਿਉਂ ਨਹੀਂ? ਔਰ ਉੱਥੇ ਤੇ 36 ਪ੍ਰਕਾਰ ਦਾ ਭੋਜਨ ਬਣਿਆ ਹੋਇਆ ਹੈ, ਜਦੋਂ ਦੌੜ ਤਰਕਾਰੀ ਔਰ ਸੇਵੀਆਂ, ਫੇਣੀਆਂ, ਰਸਗੁੱਲੇ, ਗੁਲਾਬ ਜਾਮੁਨਾ, ਦਹੀਂ ਭੱਲੇ, ਚਾਟ ਪਾਪੜੀ, ਹੋਰ ਤਰ੍ਹਾਂ ਦੇ ਲੰਗਰਾਂ ਦਾ ਸੁਣਿਆ ਨਾਂ ਨਾ। ਤੇ ਭਾਈ ਮਰਦਾਨਾ ਕਹਿੰਦਾ ਮਹਾਰਾਜ ਤੁਸੀਂ ਜਾਣਾ ਚਾਹੇ ਨਾ ਜਾਓ, ਮੈਨੂੰ ਜਾਲਣ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਕਾਲਾ ਨਾ ਪੈ। ਭਾਈ ਲਾਲੋ ਨਾਲ ਕੀਤੀ ਆ ਗੱਲ, ਆਖਿਆ ਲਾਲੋ ਕੋਈ ਟੁੱਕਰ ਬਚਿਆ ਹੈ? ਉਹ ਕਹਿੰਦਾ ਜੀ ਮਹਾਰਾਜ ਆਲੇ ਵਿੱਚ ਇੱਕ ਪਿਆ।
ਉਹ ਲਿਆ ਨਾਲ ਲੜ ਬੰਨ ਲਿਆ ਤੇ ਜਦੋਂ ਤੁਰਨ ਲੱਗੇ ਨੇ ਨਾ ਤੇ ਭਾਈ ਲਾਲੋ ਜੋੜ ਕੇ ਹੱਥ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਮਹਾਰਾਜ ਅਮੀਰਾਂ ਦੇ ਘਰ ਜਾ ਰਹੇ ਹੋ, ਦੇਖਿਓ ਕਿਤੇ ਸਾਨੂੰ ਭੁੱਲ ਨਾ ਜਾਇਓ। ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਮੇਰਾ ਦੇ ਘਰ ਵਿੱਚ ਆਏ, ਕਿਉਂਕਿ ਉਹਦੇ ਘਰ ਵਿੱਚ 36 ਪ੍ਰਕਾਰ ਦਾ ਭੋਜਨ ਬਣਿਆ ਹੋਇਆ ਹੈ। ਖੱਟ ਰਸ ਮਿੱਠ ਰਸ ਮਿਲ ਕੇ 36 ਭੋਜਨ ਹੋਣ ਰਸਾਈ। ਇਹ ਜਿਹੜੇ 6 ਰਸ ਨੇ, ਖੱਟਾ ਮਿੱਠਾ ਕੌੜਾ ਚਰਬਲਾ ਕਸੈਲਾ ਸਲੂਣਾ, ਇਹਨਾਂ 6 ਰਸਾਂ ਨੂੰ 6 ਵਾਰੀ ਗਿਣਨ ਦੇ ਨਾਲ ਸ਼ੀਕਮ 36 ਪ੍ਰਕਾਰ ਦਾ ਭੋਜਨ ਬਣਦਾ ਹੈ। ਉੱਥੇ 36 ਪ੍ਰਕਾਰ ਦਾ ਭੋਜਨ ਬਣਿਆ। ਮਹਾਰਾਜ ਦੇਖਿਓ ਕਿਤੇ ਗਰੀਬਾਂ ਨੂੰ ਭੁੱਲ ਨਾ ਜਾਇਓ। ਇੱਕ ਭਾਈ ਲਾਲੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਪਿਆਰੇ ਬਚਨ ਕਰ ਰਿਹਾ ਹੈ ਤੇ ਸੱਚੇ ਪਾਤਸ਼ਾਹ ਜੀ ਉਹਨੂੰ ਪਿਆਰ ਭਾਵਨਾ ਦੇ ਨਾਲ ਉਹਦੀ ਗੱਲ ਦਾ ਜਵਾਬ ਦੇ ਰਹੇ ਨੇ। ਉੱਤਰ ਪ੍ਰਸ਼ਨ ਕੁਐਸਚਨ ਆਨਸਰ ਸਵਾਲ ਜਵਾਬ ਢਾਡੀ ਕਲਾ ਦੀ ਵੰਨਗੀ ਟੱਪੇ ਔਰ ਕਿਵੇਂ ਪੇਸ਼ ਕਰ ਰਹੇ ਨੇ ਮੇਰੇ ਸਾਥੀ, ਇਹ ਇਹੀ ਜਾਣਦੇ ਨੇ। ਆ ਸੁਣੀਏ ਪਿਆਰ ਨਾਲ, ਤੁਹਾਡੇ ਚਰਨਾਂ 'ਚ ਰੱਖ ਰਹੇ ਨੇ ਬੱਚੇ, ਸੁਣੀਏ ਪਿਆਰ
ਮੁਨਾਰੇ ਨਹੀਂ। ਗੁਰੂ ਨਾਨਕ ਦੇ ਮੈਖਾਨੇ ਚੋਂ ਕੋਈ ਕੁੱਟ ਪੀਏ ਕੋਈ ਜਾਮ ਪੀਏ, ਇਹ ਮੈਖਾਨਾ ਹਰਦਮ ਖੁੱਲਾ ਹੈ, ਕੋਈ ਸੁਬਹ ਪੀਏ ਕੋਈ ਸ਼ਾਮ ਪੀਏ। ਇੱਥੇ ਊਚ ਨੀਚ ਦਾ ਫਰਕ ਨਹੀਂ ਓ, ਇੱਥੇ ਊਚ ਨੀਚ ਦਾ ਫਰਕ ਨਹੀਂ ਓ, ਕੋਈ ਖਾਸ ਪੀਏ ਕੋਈ ਆਮ ਪੀਏ, ਕੋਈ ਰਾਮ ਪੀਏ ਕੋਈ ਰਹੀਮ ਪੀਏ, ਕੋਈ ਇੱਕ ਓਂਕਾਰ ਦਾ ਜਾਮ ਪੀਏ, ਤੇ ਕੋਈ ਇੱਕ ਓਂਕਾਰ ਦਾ ਜਾਮ ਪੀਏ। ਸਾਡਾ ਮਾਰ ਨਟਾ ਦੇਣਾ, ਸਾਡਾ ਮਾਰ ਨਟਾ ਦੇਣਾ, ਬਣ ਕੇ ਵੱਡਿਆਂ ਦੇ ਸਾਨੂੰ ਨਾ ਠੁਕਰਾ ਦੇਣਾ, ਬਣ ਕੇ ਵੱਡਿਆਂ ਦੇ ਸਾਨੂੰ ਨਾ ਠੁਕਰਾ ਦੇਣਾ। ਦਸ ਦੌਲਤ ਵਾਲਿਆਂ ਨੂੰ ਕੌਮ ਲਾਗੀ ਕੀ ਕਰਨਾ, ਇਹਨਾਂ ਮਨ ਦੇ ਕਾਲਿਆਂ ਨੂੰ ਕੌਮ ਲਾਗੀ ਕਰਨਾ, ਇਹਨਾਂ ਮਨ ਦੇ ਕਾਲਿਆਂ ਨੂੰ ਕੌਮ ਲਾਗੀ ਕਰਨਾ, ਇਹਨਾਂ ਮਨ ਦੇ ਕਾਲਿਆਂ ਨੂੰ। ਸਤਿਗੁਰ ਸੱਚੇ ਪਾਤਸ਼ਾਹ ਜੀ ਭਾਈ ਲਾਲੋ ਦੇ ਨਾਲ ਵਿਚਾਰਾਂ ਕਰਦੇ ਨੇ, ਕਰਦਿਆਂ ਕਰਦਿਆਂ ਮਹਾਰਾਜ ਉਹਦੀ ਜਗਸ਼ਾਲਾ 'ਚ ਪਹੁੰਚ ਗਏ ਨੇ ਜਿੱਥੇ ਬ੍ਰਹਮ ਭੋਜ ਰਚਿਆ ਹੋਇਆ ਹੈ। ਮਹਾਰਾਜ ਜਾਂਦੇ ਸਾਰ ਮਹਾਰਾਜ ਨੇ ਬਚਨ ਕੀਤਾ, ਜੇ ਰਤ ਪੀਵੇ ਮਾਨਸਾ ਤਿਨ ਕੋ ਨਰਮਲ ਕੀਤ। ਔਰ ਇਹ ਬਚਨ ਕਰਦਿਆਂ ਹੋਇਆ ਉਹਨੇ ਕਿਹਾ ਵੀ ਤੂੰ ਮੇਰੇ ਘਰ ਆਏ ਮਹਿਮਾਨਾਂ ਦਾ ਮਜ਼ਾਕ ਉਡਾਉਣਾ, ਇੱਕ ਆਇਆ ਲੇਟ ਹੈ, ਇੱਕ ਉਦੋਂ ਹੋਰ ਗੱਲਾਂ ਇੱਧਰਲੀ ਉੱਧਰਲੀਆਂ ਕਰਦਾ ਹੈ। ਮਹਾਰਾਜ ਕਹਿਣ ਲੱਗੇ ਇਹ ਗਰੀਬਾਂ ਦੇ ਹੱਕ ਨਾਲ ਖੋਇਆ ਹੋਇਆ ਬੀ ਭੋੜਾ ਜਿਹੜਾ ਧੱਕੇ ਨਾਲ ਖੋਇਆ ਹੋਇਆ ਡੰਬਰ ਰਚਿਆ ਹੋਇਆ, ਇਹ ਗਰੀਬਾਂ ਦਾ ਲਹੂ ਨਿਚੋੜ ਕੇ ਤੈਂ ਪਦਾਰਥ ਤਿਆਰ ਕੀਤੇ ਹੋਏ ਨੇ। ਜਿਹੜੇ ਚਾਰ ਪਦਾਰਥ, ਇੱਕ ਤੇ ਧਰਮ ਅਰਥ ਕਾਮ ਮੋਕਸ਼, ਤੇ ਸੰਗਤ ਜੀ ਇਹ ਚਾਰ ਪਦਾਰਥਾਂ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਤੂੰ ਇਕੱਠੀਆਂ ਕੀਤੀਆਂ ਨੇ, ਇਹ ਧੱਕੇ ਨਾਲ ਤੈਂ ਡੰਬਰ ਰਚਿਆ ਹੋਇਆ, ਇਹ ਤੇਰੀ ਦਸਾਂ ਨੌਹਾਂ ਦੀ ਕਿਰਤ ਨਹੀਂ। ਔਰ ਕਹਿੰਦੇ ਭਾਗੋ ਥਿਆ ਕੇ ਪਾਸਾ ਜਿਹਾ ਪਰਤਿਆ, ਕਹਿੰਦਾ ਮੈਂ ਲੰਗਰ ਵਿੱਚ ਡਾਲਡਾ ਨਹੀਂ ਵਰਤਿਆ। ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਇਹ ਤੇਰਾ ਸਾਰਾ ਧੱਕੇ ਦਾ ਸਮਾਨ ਹੈ, ਅਸੀਂ ਇਹ ਛਕ ਨਹੀਂ ਸਕਦੇ। ਸਤਿਗੁਰੂ ਮਹਾਰਾਜ ਜੀ ਦੇ ਨਾਲ ਜਦੋਂ ਇਹ ਬਚਨ ਹੋ ਰਹੇ ਨੇ ਤੇ ਉਹ ਖਿੱਚਦਾ ਹੈ, ਉਹ ਸੋਚਦਾ ਕਿ ਮੇਰੇ ਘਰ ਤੋਂ ਪ੍ਰਸ਼ਾਦਾ ਕਿਉਂ ਨਹੀਂ ਛਕਿਆ। ਔਰ ਸੱਚੇ ਪਾਤਸ਼ਾਹ ਜੀ ਜਿਵੇਂ ਬਚਨ ਹੈ ਰਾਜਨ ਕੌਣ ਤੁਮਾਰੇ ਆਵੇ, ਇਹ ਆਪਾਂ ਇਤਿਹਾਸ ਵਿੱਚ ਵੀ ਪੜ੍ਹਦੇ ਹਾਂ, ਭਾਈ ਗੁਰਦਾਸ ਜੀ ਦੀਆਂ ਵਾਰਾਂ ਵੀ ਪੜ੍ਹਦੇ ਹਾਂ। ਜਿਵੇਂ ਬਿਦਰ ਦਾ ਜਿਹੜਾ ਬਿਦਰ ਦੇ ਘਰ ਜਾਣਾ ਔਰ ਫਿਰ ਭੀਲਣੀ ਦੇ ਬੇਰ ਛਕਣੇ, ਇਸ ਤਰ੍ਹਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਗਏ ਨੇ, ਉਹਦੇ ਘਰ ਜਾ ਕੇ ਸਾਗ ਛਕਿਆ ਹੈ, ਉਹਦੇ ਘਰ ਜਾ ਕੇ ਉਹਦੇ ਨਾਲ ਰੋਟੀ ਛਕੀ ਹੈ, ਕਿਉਂਕਿ ਉਹਦਾ ਜਿਹੜਾ ਪਦਾਰਥ ਹੈ ਦਸਾਂ ਨੌਹਾਂ ਦੀ ਕਿਰਤ ਹੈ। ਸੰਗਤ ਜੀ ਦੁਨੀਆ ਦੇ ਸਾਰੇ ਗਰੀਬ ਮਾੜੇ ਨਹੀਂ, ਦੁਨੀਆ ਦੇ ਸਾਰੇ ਗਰੀਬ ਚੰਗੇ ਨਹੀਂ, ਦੁਨੀਆ ਦੇ ਸਾਰੇ ਅਮੀਰ ਮਾੜੇ ਨਹੀਂ ਹੁੰਦੇ, ਦੁਨੀਆ ਦੇ ਸਾਰੇ ਅਮੀਰ ਚੰਗੇ ਨਹੀਂ ਹੁੰਦੇ। ਕਈ ਹਰ ਇੱਕ ਬੰਦੇ ਦੀ ਬੋਲੀ ਜਿਹੜੀ ਹੈ, ਮਿੱਠਾ ਬੋਲ ਵੀ ਲੋਕ ਬੋਲਦੇ ਨੇ, ਕੌੜਾ ਵੀ ਬੋਲਦੇ ਨੇ, ਕਈ ਬੜੇ ਹੰਕੜਬਾਜ਼ ਹੁੰਦੇ ਨੇ, ਕਈ ਬੜੇ ਨਿਮਰਤਾਵਾਨ ਹੁੰਦੇ ਨੇ। ਔਰ ਕਹਿੰਦੇ ਨੇ ਕੰਮ ਆਪਣਾ ਸੋਭਾ ਜਗ ਦੀ। ਜਦੋਂ ਕੋਈ ਬੰਦਾ ਮਿੱਠਾ ਬੋਲ ਬੋਲਦਾ ਹੈ, ਲੋਕ ਕਹਿੰਦੇ ਵੀ ਫਲਾਨਾ ਬੜਾ ਮਿੱਠ ਬੋਲੜਾ ਹੈ, ਬੜਾ ਪਿਆਰ ਵਾਲਾ ਹੈ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਸੰਗਤ ਜੀ ਤੇ ਆਪ ਆਪਣੀ ਬੁੱਧ ਹੈ ਦਿੱਤੀ, ਵਰਨਤ ਭਿੰਨ ਭਿੰਨ ਤੇ ਦਿੱਤੀ, ਜੈਸੀ ਮਤ ਤੈਸਾ ਪ੍ਰਗਾਸ ਦੁਨੀਆ ਵਿੱਚ। ਕਿਉਂਕਿ ਜਿਵੇਂ ਗਵਰਨਮੈਂਟ ਹੁੰਦੀ ਹੈ ਨਾ, ਗਵਰਨਮੈਂਟ ਦੇ ਵੱਖਰੇ ਵੱਖਰੇ ਅਦਾਰੇ ਹੁੰਦੇ ਨੇ। ਜਿਵੇਂ ਪੰਜਾਬ ਦੇ ਵਿੱਚ ਮੰਨ ਲਓ ਪੰਜਾਬ ਗਵਰਨਮੈਂਟ ਹੈ, ਉਹਦਾ ਅਦਾਰਾ ਪੰਜਾਬ ਰਾਜ ਮੰਡੀ ਬੋਰਡ ਹੈ, ਪੰਜਾਬ ਪੁਲਿਸ ਹੈ, ਪੰਜਾਬ ਰਾਜ ਬਿਜਲੀ ਬੋਰਡ ਹੈ, ਪਨਸਪ ਹੈ, ਪਨਸੀਡ ਹੈ। ਇੱਦਾਂ ਹੀ ਸਿੱਖੀ ਦੇ ਅਦਾਰੇ ਹੁੰਦੇ ਨੇ, ਇੱਦਾਂ ਦੁਨੀਆ ਦੇ ਮਤਾਂ ਦੇ ਫਿਰਕੇ ਹੁੰਦੇ ਨੇ। ਇਸਲਾਮ ਮਤ ਦੇ ਵਿੱਚ 72 ਫਿਰਕੇ ਨੇ, ਸਿੱਖਾਂ ਦੇ ਵੀ ਬਹੁਤ ਫਿਰਕੇ ਨੇ।
ਤੇ ਲੇਕਿਨ ਜਿਹੜੀ ਸਿੱਖੀ ਖੰਨਿਓ ਤਿੱਖੀ ਬਾਲੋ ਨਿੱਕੀ ਏਕ ਮਾਰਗ ਜਾਣਾ, ਗੁਰੂ ਨਾਨਕ ਦੇ ਘਰ ਦੀ ਮਹਿੰਗੇ ਮੁੱਲ ਦੀ ਸਿੱਖੀ ਜਿਹੜੀ ਹੈ ਸੰਗਤ ਜੀ, ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ, ਜਿੱਥੇ ਮਹਾਰਾਜ ਕਹਿੰਦੇ ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਂ ਕਿ ਦਰਗੰਧ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਇਹ ਤੇਰਾ ਧੱਕੇ ਦਾ ਇਕੱਠਾ ਕੀਤਾ ਹੋਇਆ ਸਮਾਨ, ਇਹ ਗਰੀਬਾਂ ਦਾ ਲਹੂ ਹੈ, ਤੇਰੇ ਖਾਣੇ ਦੇ ਵਿੱਚ ਗਰੀਬਾਂ ਦਾ ਲਹੂ ਹੈ। ਜਿਵੇਂ ਮਹਾਰਾਜ ਬੰਗਾਰ ਕੇ ਲਲਕਾਰ ਕੇ ਲਾਲੋ ਨੂੰ ਕੁਝ ਉਹਦੇ ਮੂੰਹ ਤੇ ਖਰੀਆਂ ਖਰੀਆਂ ਕਹਿ ਰਹੇ ਨੇ, ਉਹਨਾਂ ਬੋਲਾਂ ਦਾ ਵਾਤਾਵਰਣ ਕਲਮਦਾਸ ਦੀ, ਅਸੀਸ ਸਾਹਿਬ ਦੀ, ਸਾਥੀ ਬੱਚੇ ਰਣਜੀਤ ਸਿੰਘ ਰਾਣਾ, ਰਜਿੰਦਰ ਸਿੰਘ ਰਾਜਨ, ਹਰਪਾਲ ਸਿੰਘ ਜੋਸ਼ਨ, ਇੰਦਰਜੀਤ ਸਿੰਘ ਸ਼ੇਰਗਲ ਦਾ ਢਾਡੀ ਜਥਾ ਬੇਨਤੀ ਕਿਉਂ ਕਹਿ ਰਹੇ ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ। ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ। ਜਿਹੜੀ ਤੇਰੀ ਪਰਜਾ ਹੈ, ਤੈਨੂੰ ਵਾਪਸ ਦੇਣਾ ਉਹਨਾਂ ਤੇਰਾ ਕਰਜ਼ਾ ਹੈ, ਉਹ ਤੈਨੂੰ ਵਾਪਸ ਦੇਣਾ ਉਹਨਾਂ ਤੇਰਾ ਕਰਜ਼ਾ ਹੈ। ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ। ਸੱਚ ਝੂਠ ਦੇ ਹੁੰਦੇ ਦੇਖੀ
ਦੇ ਵਿੱਚ ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ, ਭਾਗੋ ਤੇਰੇ ਖਾਣੇ ਦੇ ਵਿੱਚ ਲਹੂ ਗਰੀਬਾਂ ਦਾ। ਜੱਗ ਉੱਤੇ ਸਰਮਾਏ ਵਾਲਾ ਗੱਲੀ ਬਾਤੀ ਪੂਰਾ, ਮਿਹਨਤੀ ਜੇ ਮਜ਼ਦੂਰੀ ਮੰਗੇ ਕੱਢ ਦਿਖਾਵੇ ਹੂਰਾ। ਕੋਮਲ ਇੱਕ ਦਿਨ ਹੇਠਲਿਆਂ ਨੇ ਉੱਤੇ ਹੋ ਕੇ ਬਹਿਣਾ, ਰੱਖ ਹੌਸਲਾ ਹਾਰ ਨਾ ਹਿੰਮਤ ਤਕੜਾ ਹੋ ਮਜ਼ਦੂਰਾ। ਦੜ ਵੱਟ ਜਮਾਨਾ ਕੱਟ ਭਲੇ ਦਿਨ ਆਵਣਗੇ। ਸੰਗਤ ਜੀ ਜਿਸ ਵੇਲੇ ਇਹ ਬਚਨ ਕਹੇ, ਕਹਿੰਦੇ ਨੇ ਕਿ ਅੱਖਾਂ ਦਾ ਅੰਨਾ ਮੰਨ ਜਾਂਦਾ ਹੈ ਪਰ ਅਕਲ ਦਾ ਅੰਨਾ ਛੇਤੀ ਨਹੀਂ ਮੰਨਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨੂੰ ਕੌਤਕ ਕਰਕੇ ਵਿਖਾਇਆ ਔਰ ਫਿਰ ਮਹਾਰਾਜ ਦੇ ਚਰਨਾਂ ਦੇ ਵਿੱਚ ਇਹਨੇ ਭੁੱਲ ਬਖਸ਼ਾਈ। ਇਹਨੂੰ ਵਾਕਈ ਪਤਾ ਲੱਗਾ ਕਿ ਜਿਹੜਾ ਧੱਕੇ ਨਾਲ ਖੋਇਆ ਹੋਇਆ, ਜਿਹੜਾ ਜ਼ਬਰਦਸਤੀ ਖੋਇਆ ਹੋਇਆ, ਇਹ ਸਾਰਾ ਨੰਬਰ ਰਚਿਆ ਹੋਇਆ ਹੈ, ਇਹ ਵਾਕਈ ਗਰੀਬਾਂ ਦਾ ਲਹੂ ਹੈ। ਜਿਹੜਾ ਕਿਰਤੀ ਦਾ ਭੋਜਨ ਹੈ ਉਹ ਦੁੱਧ ਹੈ, ਜਿਹੜਾ ਧੱਕੇ ਨਾਲ ਖੋਇਆ ਹੋਇਆ ਇਹ ਲਹੂ ਹੈ। ਔਰ ਇਹ ਮਾਫੀ ਮੰਗਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਕਈ ਤਰੀਕਿਆਂ ਦੇ ਨਾਲ ਸੱਜਣ ਠੱਗ, ਬਲੀ ਕਧਾਰੀ, ਸ਼ੌ ਸੁਹਾਗਣ, ਹਮਜਾ ਗੌਸ, ਕੋਡਾ ਰਾਖਸ਼। ਮਹਾਰਾਜ ਨੇ ਇੱਕ ਨੂੰ ਤਾਰਿਆ, ਕਿਤੇ ਆਕਾਸ਼ ਦੇ ਤਾਰੇ ਤਾਂ ਗਿਣੇ ਜਾ ਸਕਦੇ, ਲੇਕਿਨ ਜੋ ਗੁਰੂ ਨਾਨਕ ਪਾਤਸ਼ਾਹ ਨੇ ਤਾਰੇ ਉਹ ਨਹੀਂ ਗਿਣੇ ਜਾ ਸਕਦੇ। ਇਹ ਗੁਰੂ ਨਾਨਕ ਦਾ ਜਸ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਹੜਾ ਸਮਾਂ ਹੈ ਉਹ ਕਦੇ ਵੀ ਰੁਕਦਾ ਨਹੀਂ, ਉਹ ਵੇਲਾ ਹੱਥ ਆਉਂਦਾ ਨਹੀਂ। ਜੋ ਹੱਥੋਂ ਗਵਾਚ ਗਿਆ ਉਹ ਜੋਬਨ ਮੁੜਦਾ ਨਹੀਂ, ਜੋ ਪੱਤਰਾ ਵਾਚ ਗਿਆ ਪਾਣੀ ਦਰਿਆਵਾਂ ਦੇ ਇੱਕ ਵਾਰ ਜੋ ਵਹਿ ਗਏ ਨੇ, ਨਹੀਂ ਆਉਂਦੇ ਪਤਣਾ ਤੇ ਇਹ ਦਾਨੇ ਕਹਿ ਗਏ ਨੇ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਢਾਡੀ ਜਥੇ ਨੇ ਅੱਜ ਚੌਥਾ ਦਿਨ ਹੈ, ਤੁਹਾਡੇ ਚਰਨਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਜਸ ਗਾਇਨ ਕਰਦਿਆਂ ਨੂੰ ਸਤਿਕਾਰਯੋਗ ਮਾਤਾਵਾਂ ਭੈਣਾਂ ਮਾਈਆਂ, ਰੱਬ ਰਜਾਈਆਂ, ਭਗਤੀ ਲਾਈਆਂ, ਸਤਿਕਾਰਯੋਗ ਸਾਰੀ ਸੰਗਤ, ਆਉਣ ਵਾਲੇ ਜਥੇ ਨੂੰ ਜਿਉ ਆਇਆ। ਬੜਾ ਕੌਮ ਦਾ ਸਨਮਾਨਿਆ ਹੋਇਆ ਸਤਿਕਾਰਤ ਜਥਾ ਆਪ ਜੀ ਨਾਲ ਗੁਰੂ ਜਸ ਗੁਰੂ ਕੀਰਤੀ ਕਰੇਗਾ। ਸੋ ਸਾਰੀ ਹੀ ਸੂਝਵਾਨ ਕੈਬਨਿਟ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਰਿਣੀ ਆ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ, ਸਾਰਾ ਹੀ ਇੱਥੋਂ ਦਾ ਸੂਝਵਾਨ ਜਿੰਨਾ ਵੀ ਅਮਲਾ ਹੈ, ਸਾਰੀ ਕੈਬਨਿਟ ਹੈ, ਸਾਰੇ ਹੀ ਸਤਿਕਾਰਯੋਗ ਗ੍ਰੰਥੀ ਸਿੰਘਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਸਤਿਕਾਰਯੋਗ ਡਾਕਟਰ ਸਾਹਿਬ ਜੀ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਭਾਈ ਬਲਵੀਰ ਸਿੰਘ ਜੀ ਸਿੱਧੂ, ਸਾਰੀ ਸਾਧ ਸੰਗਤ ਦਾ ਧੰਨਵਾਦ। ਆਉਣ ਵਾਲੇ ਸਤਿਕਾਰਯੋਗ ਬੁਲਾਰੇ ਉਹ ਆਪ ਜੀ ਨਾਲ ਆਉਣ ਵਾਲਾ ਪ੍ਰੋਗਰਾਮ ਸਾਂਝਾ ਕਰਨਗੇ। ਇਸੇ ਹੀ ਤਰ੍ਹਾਂ ਤੁਸੀਂ ਪਿਆਰ ਬਣਾ ਕੇ ਰੱਖਣਾ। ਦਿਓ ਅਸੀਸਾਂ, ਲਓ ਗੁਰੂ ਦੀਆਂ ਅਸੀਸਾਂ। ਆਓ ਹੋਵੋ ਚੜ੍ਹਦੀ ਕਲਾ ਵਿੱਚ, ਬੈਠੋ ਸੱਜ ਕੇ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਢਾਡੀ ਜਥਾ ਗਿਆਨੀ ਇੰਦਰਜੀਤ ਸਿੰਘ ਜੀ ਸ਼ੇਰਗਿੱਲ ਤੇ ਸਕੇ ਭਰਾਵਾਂ ਦਾ ਜਥੇ ਪਾਸੋਂ ਆਪ ਜੀ ਕਾਦੀ ਵਾਰਾਂ ਦਾ ਇਤਿਹਾਸ ਸਾਹਮਣਾ ਕਰਕੇ ਜੀ ਸਦਕਾ ਆਏ ਸੀ। ਢਾਡੀ ਦੇ ਬਹੁਤ ਕਿਰਪਾ ਤੇ ਸਾਧ ਸੰਗਤ ਕੋਲ ਭਾਈ ਸੰਦੀਪ ਸਿੰਘ ਜੀ, ਰਾਗੀ ਸੰਦੀਪ ਸਿੰਘ ਜੀ, ਗੁਰੂ ਘਰ ਸ਼ਹੀਦ ਬਾਬਾ ਦੀਪ ਸਿੰਘ ਜੀ ਵੱਲੋਂ ਇੱਕ ਸ਼ਬਦ ਦੀ ਹਾਜ਼ਰੀ ਭਰ ਕੇ ਸੰਗਤਾਂ ਨੂੰ ਪ੍ਰਬੰਧਨ ਜੋੜਨਗੇ ਤੇ ਟਾਈਮ ਬਹੁਤ ਸੀਮਿਤ ਆ। ਪਲੀਜ਼ ਇੱਕ ਸ਼ਬਦ ਤੇ ਉਪਰੰਤ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਜੋ ਆਪਾਂ ਵੇਟ ਕਰ ਰਹੇ ਹਾਂ, 1 ਘੰਟੇ ਵਾਸਤੇ ਕਥਾ ਸਰਵਣ ਕਰਕੇ ਸੰਗਤਾਂ ਨੂੰ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਬਗਦਾਦ ਨਿਵਾਏ ਕੈ ਮੱਕਾ ਮਦੀਨਾ ਸਭ ਨਿਵਾਇਆ ਚੌਰਾਸੀ ਮੰਡਲੀ ਖਟ ਦਰਸ਼ਨ ਪਾਖੰਡ ਜਨਾਇਆ ਦਰਸ਼ਨ ਪਾਖੰਡ ਜਣਾਇਆ ਖੰਡ ਮੇਦਨੀ ਖੰਡ ਮੇਦਨੀ ਤੀਨੋਂ ਖੰਡ ਮੇਦਨੀ ਜੀ ਤੀਨੋਂ ਖੰਡ ਮੇਦਨੀ ਮੰਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਆਕਾਸ਼ ਲਖ ਜੀਤੀ ਧਰਤੀ ਜਗਤ ਸਬਾਇਆ ਆਕਾਸ਼ ਲਖ ਜੀਤੀ ਧਰਤੀ ਜਗਤ ਸਬਾਇਆ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ ਨੌ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ ਖੰਡ ਮੇਦਨੀ ਜੀ ਤੀਨੋਂ ਖੰਡ ਮੇਦਨੀ ਤੀਨੋਂ ਖੰਡ ਮੇਦਨੀ ਜੀ ਤੀਨੋਂ ਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਰਾਕਸ਼ ਦੈਂਤ ਚਿਤ ਗੁਪਤ ਸਭ ਚਰਨੀ ਲਾਇਆ
ਦਾਨੋ ਰਾਖਸ਼ ਦੈਂਤ ਸਭ ਚਿਤ ਗੁਪਤ ਚਰਨੀ ਲਾਇਆ ਅਪਸ਼ਰਾ ਰਾਗ ਰਾਗਨੀ ਮੰਗਲ ਗਾਇਆ अपसरा राग रागनी मंगल गाया मेदनी मेदनी जीतिनो खंड मेदनी जीतिनो खंड ਸਤਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਜਗਤ ਵਿੱਚ ਕਲ ਤਾਰਨ ਨਾਨਕ ਆਇਆ ਕਲ ਤਾਰਨ ਆਨੰਦ ਜਗਤ ਵਿੱਚ ਕਲ ਤਾਰਨ ਨਾਨਕ ਆਇਆ ਕਲ ਤਾਰਨ ਨਾਨਕ ਆਇਆ ਹਿੰਦੂ ਮੁਸਲਮਾਨ ਨਿਵਾਇਆ ਹਿੰਦੂ ਮੁਸਲਮਾਨ ਨਿਵਾਇਆ ਚੱਕਰ ਫਿਰਾਇਆ ਨਾਮ ਦਾ ਚੱਕਰ ਫਿਰਾਇਆ ਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਨੋ ਖੰਡ ਮੇਦਨੀ ਮੇਦਨੀ ਜੀਤੀ ਨੋ ਖੰਡ ਮੇਦਨੀ ਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਸਤਨਾਮ ਦਾ ਚੱਕਰ ਫਿਰਾਇਆ ਸਤਿਗੁਰਾਂ ਦੇ ਪਾਵਨ ਗੋਦ ਅੰਦਰ ਜੁੜ ਬੈਠੇ ਗੁਰੂ ਕੀ ਪਿਆਰੀ ਸਾਧ ਸੰਗਤ ਜੀ ਆਪ ਜੀ ਭਾਗੇ ਬਣੇ ਹੋ ਜੋ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਆਪ ਦੀ ਵਿਲਸਮ ਗੁਰੂ ਘਰ ਦੀਆਂ ਸੰਗਤਾਂ ਰਲ ਮਿਲ ਕੇ ਇਕੱਤਰ ਹੋ ਕੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹੋ ਆਪ ਜੀ ਭਾਗੇ ਬਣੇ ਹੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਸੇ ਤਰ੍ਹਾਂ ਆਪ ਜੀ ਨੂੰ ਗੁਰੂ ਘਰ ਦੇ ਨਾਲ ਇਸੇ ਤਰ੍ਹਾਂ ਸਤਿਗੁਰਾਂ ਦੇ ਆਪ ਜੀ ਪੁਰਬ ਮਨਾਉਂਦੇ ਰਹੋ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰ ਕਰਦੇ ਰਹਿਣ ਸੋ ਸਾਧ ਸੰਗਤ ਜੀ ਸਮੇਂ ਦੀ ਸਮਾਪਤੀ ਹੈ ਅਗਲਾ ਪ੍ਰੋਗਰਾਮ ਆਪਾਂ ਸੈਕਟਰੀ ਸਾਹਿਬਾਨ ਜੀ ਤੋਂ ਸਰਵਣ ਕਰਦੇ ਹਾਂ ਧੰਨਵਾਦ ਹੈ ਸਾਡੇ ਗੁਰੂ ਘਰ ਵੱਲੋਂ ਆਪ ਜੀ
ਵਿਲਸਨ ਗੁਰੂ ਘਰ ਦਾ ਧੰਨਵਾਦ ਹੈ। ਸੋ ਸਾਧ ਸੰਗਤ ਜੀ ਆਓ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਗੱਜ ਕੇ ਅਖੀਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪ ਕੀਰਤਨ ਤੇ ਢਾਡੀ ਵਾਰਾਂ ਸਰਵਣ ਕਰ ਰਹੇ ਸੀ। ਤੁਸੀਂ ਨਾਂ ਸੁਣਿਆ ਹੋਵੇਗਾ ਸੰਤ ਸੁੱਚਾ ਸਿੰਘ ਜੀ ਜਵੱਦੀ ਵਾਲੇ। ਉਹ ਹਰ ਸਾਲ ਬੜਾ ਵੱਡਾ ਪ੍ਰੋਗਰਾਮ ਕਰਵਾਉਂਦੇ ਹੁੰਦੇ ਸੀ, ਤੇ ਜਦੋਂ ਉਹ ਪ੍ਰੋਗਰਾਮ ਕਰਵਾਉਂਦੇ ਸੀ ਨਾ, ਤੇ ਜਿਹੜੇ ਢਾਡੀ ਸਿੰਘ ਜਾਂ ਕੀਰਤਨੀਏ ਕਥਾਕਾਰ ਆਉਂਦੇ ਹੁੰਦੇ ਸੀ, ਉਹਨਾਂ ਦੇ ਨਾਲ ਭੇਟਾ ਦੇ ਗੱਲ ਕਰ ਲੈਂਦੇ ਸੀ। ਕਹਿੰਦੇ ਕਿ ਜੇ ਤੁਸੀਂ ਸਿਰਫ ਕੀਰਤਨ ਹੀ ਕਰਨਾ ਤੇ ਸੁਣਨਾ ਨਹੀਂ, ਫਿਰ 2100 ਰੁਪਈਆ, ਤੇ ਜੇ ਕੀਰਤਨ ਕਰਨਾ, ਕਥਾ ਕਰਨੀ ਤੇ ਸੁਣਨੀ ਵੀ ਆ, ਫਿਰ 4200। ਸਾਧ ਸੰਗਤ ਜੀ, ਜਿੰਨਾ ਜ਼ਰੂਰੀ ਕੀਰਤਨ ਕਰਨਾ ਹੈ, ਓਨਾ ਹੀ ਜ਼ਰੂਰੀ ਸੁਣਨਾ ਹੈ। ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ 5:30 ਵਜੇ ਤੋਂ ਲੈ ਕੇ ਇੱਥੇ ਬੈਠੇ ਹਨ। ਮੇਰਾ ਖਿਆਲ ਹੈ ਕਿ ਜੋ ਇਹਨਾਂ ਦਾ ਖਜ਼ਾਨਾ ਹੈ, ਉਹਨਾਂ ਬੁਲਾਰਿਆਂ ਤੋਂ ਹੀ ਇਹਨਾਂ ਨੇ ਪ੍ਰਾਪਤ ਕਰਕੇ ਆਪ ਜੀ ਦੇ ਸਾਹਮਣੇ ਰੱਖਣਾ ਹੈ। ਇਹ ਇਹਨਾਂ ਦਾ ਇੱਕ ਬੜਾ ਵੱਡਪਣ ਹੈ। ਸੰਗਤਾਂ ਦੀ ਇੱਕ ਕੰਪਲੇਂਟ ਸੀ ਕਿ ਤੁਸੀਂ ਇਹਨਾਂ ਦੇ 50 ਮਿੰਟ ਕਿਸ ਤਰ੍ਹਾਂ ਕਰ ਦਿੱਤੇ, ਤੇ ਹੁਣ ਕਹਿੰਦੇ ਜਿਹੜੇ ਕੱਲ੍ਹ ਵਾਲੇ 10 ਮਿੰਟ ਹੀ ਨਾ, ਉਹ ਵੀ ਅੱਜ ਪਾਓ। ਸੋ ਇਹਨਾਂ ਅੱਗੇ ਬੇਨਤੀ ਹੈ ਕਿ ਸੰਗਤਾਂ ਦੀ ਪੁਰਜ਼ੋਰ ਮੰਗ ਤੇ 1 ਘੰਟਾ ਐਂ 10 ਮਿੰਟ ਤੁਹਾਨੂੰ ਕਥਾ ਕਰਨੀ ਪਵੇਗੀ ਜਾਂ ਕਰੋਗੇ। ਸੋ ਸੰਗਤਾਂ ਚਰਨਾਂ ਬੇਨਤੀ ਹੈ, ਜਿਨ੍ਹਾਂ ਨੇ ਲੰਗਰ ਛਕ ਲਿਆ ਹੈ ਉਹ ਦਰਬਾਰ ਸਾਹਿਬ ਦੇ ਅੰਦਰ ਆਉਣ, ਆ ਕੇ ਬਿਰਾਜਮਾਨ ਹੋਣ। ਇਹ ਮੌਕਾ ਬਾਰ-ਬਾਰ ਨਹੀਂ ਆਉਣਾ। ਭਾਈ ਸਾਹਿਬ ਜੀ ਦੀ ਕਥਾ ਦੇ ਵਿੱਚ ਇੰਨਾ ਰਸ ਹੈ ਕਿ ਮੱਲੋ ਮੱਲੀ ਤੁਹਾਡੇ ਮਨ ਦੇ ਅੰਦਰ, ਜੇਨ ਦੇ ਅੰਦਰ ਘਰ ਕਰ ਜਾਂਦਾ ਹੈ। ਸੋ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਜਿਨ੍ਹਾਂ ਨੇ ਲੰਗਰ ਛਕ ਲਿਆ ਹੈ ਉਹ ਦਰਬਾਰ ਸਾਹਿਬ ਆਉਣ ਦੀ ਕਿਰਪਾਲਤਾ ਕਰਨ। ਇੰਨੀਆਂ ਵਿਚਾਰਾਂ ਪਾਉਣ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਇਕ ਮਨ ਪੁਰਖ ਧਿਆਏ ਵਰਦਾਤਾ, ਸੰਤ ਸਹਾਰ ਸਦਾ ਬਖਿਆਤਾ। ਤਾਸ ਚਰਨ ਲੈ ਹਿਰਦੈ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਤਾਸ ਚਰਨ ਲੈ ਹਿਰਦੈ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਗੁਰੂ ਪਿਆਰਿਓ ਜੀ, ਅਦਬ ਸਤਿਕਾਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਆਪੋ ਆਪਣੇ ਢੰਗ ਤਰੀਕੇ ਨਾਲ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਉਹਨਾਂ ਦਾ ਜਸ ਗਾ ਕੇ ਗਏ ਨੇ। ਗੁਰੂ ਘਰ ਦੇ ਕੀਰਤਨੀਆਂ ਨੇ, ਗੁਰੂ ਘਰ ਦੇ ਢਾਡੀ ਸਾਹਿਬਾਨ ਗਿਆਨੀ ਇੰਦਰਜੀਤ ਸਿੰਘ ਜੀ ਸ਼ੇਰਗਿੱਲ ਆਪੋ ਆਪਣੇ ਅੰਦਾਜ਼ ਵਿੱਚ ਸਤਿਗੁਰੂ ਦੀ ਬਾਤ ਪਾ ਕੇ ਗਏ ਨੇ। ਮੇਰੇ ਬੱਚਿਆਂ ਵਰਗੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਉਪਮਾ ਵਿੱਚ ਭਾਈ ਗੁਰਦਾਸ ਜੀ ਦੀ ਵਾਰ ਦਾ ਕੀਰਤਨ ਕਰਕੇ ਗਏ ਨੇ।
ਸਤਿਗੁਰੂ ਸਾਡੀਆਂ ਸਭਨਾਂ ਦੀਆਂ ਝੋਲੀਆਂ ਆਪਣੀ ਮਿਹਰ ਨਾਲ ਭਰ ਦੇਣ। ਵਿਚਾਰ ਦੀ ਸ਼ੁਰੂਆਤ ਕਰੀਏ। ਸੁਲਤਾਨਪੁਰ ਲੋਧੀ ਕਪੂਰਥਲੇ ਦੇ ਬਿਲਕੁਲ ਲਾਗੇ ਹੈ। ਸੁਲਤਾਨਪੁਰ ਲੋਧੀ ਵਿੱਚ ਕਈ ਗੁਰਦੁਆਰਾ ਸਾਹਿਬ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ 'ਚ ਸਮਝਾਉਂਦੇ ਨੇ। ਗੁਰਦੁਆਰਾ ਹੱਟ ਸਾਹਿਬ ਹੈ, ਜਿੱਥੇ ਸਾਹਿਬ ਸੱਚ ਦਾ ਸੌਦਾ ਕਰਦੇ ਸਨ। ਗੁਰਦੁਆਰਾ ਕੋਠੜੀ ਸਾਹਿਬ ਹੈ, ਜਿੱਥੇ ਬੈਠ ਕੇ ਹਿਸਾਬ ਕਿਤਾਬ ਹੋਇਆ ਸੀ। ਗੁਰਦੁਆਰਾ ਬਾਗ ਹੈ, ਗੁਰੂ ਕਾ ਬਾਗ ਹੈ, ਜਿੱਥੇ ਗੁਰੂ ਨਾਨਕ ਸਾਹਿਬ ਦੀ ਤੇ ਬੇਬੇ ਨਾਨਕੀ ਦੀ ਰਿਹਾਇਸ਼ ਹੈ। ਗੁਰਦੁਆਰਾ ਸੰਤ ਘਾਟ ਹੈ, ਜਿੱਥੇ ਹਜ਼ੂਰ ਨੇ ਇਸ਼ਨਾਨ ਕੀਤਾ ਸੀ। ਗੁਰਦੁਆਰਾ ਅੰਤਰਜਾਮਤਾ ਹੈ, ਜਿੱਥੇ ਹਜ਼ੂਰ ਨੇ ਨਮਾਜ਼ ਪੜ੍ਹਨੀ ਸਿਖਾਈ ਸੀ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਗੁਰਦੁਆਰਾ ਗੁਰੂ ਕਾ ਬਾਗ। ਖੁੱਲ੍ਹਾ ਜਿਹਾ ਵਿਹੜਾ ਹੈ। ਸੁਲਤਾਨਪੁਰ ਲੋਧੀ ਦੇ ਵੀ ਬਹੁਤਾਤ ਲੋਕ ਗੁਰੂ ਨਾਨਕ ਸਾਹਿਬ ਨੂੰ ਮਿਲਣ ਆਏ ਹੋਏ ਨੇ। ਇੱਥੇ ਹੀ ਬੇਬੇ ਨਾਨਕੀ, ਭਾਈ ਜੈ ਰਾਮ ਜੀ, ਇੱਥੇ ਹੀ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਮਾਤਾ ਸੁਲੱਖਣੀ ਜੀ ਅਤੇ ਆਪਣੇ 2 ਪੁੱਤਰਾਂ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਨੂੰ ਲੈ ਕੇ ਖੜੇ ਹੋਏ ਨੇ। ਸਤਿਗੁਰੂ ਜੀ ਨੇ ਭਗਵੇਂ ਕੱਪੜੇ ਪਾਏ ਹੋਏ ਨੇ। ਇੱਕ ਹੱਥ ਵਿੱਚ ਇੱਕ ਕੱਪੜੇ ਬੰਨ੍ਹ ਕੇ ਇੱਕ ਪੋਟਲੀ ਜਿਹੀ ਹੱਥ ਵਿੱਚ ਪਕੜੀ ਹੋਈ ਹੈ। ਨਾਲ ਖਲੋਤਾ ਭਾਈ ਮਰਦਾਨਾ, ਉਹਦੇ ਕੰਧੇ 'ਤੇ ਰਬਾਬ ਪਾਈ ਹੋਈ ਹੈ ਕਿਸੇ ਕੱਪੜੇ 'ਚ ਬੰਨ੍ਹ ਕੇ, ਤੇ ਉਹਨੇ ਵੀ ਲੋੜੀਂਦੇ ਕੱਪੜੇ ਆਪਣੇ ਕੋਲ ਇੱਕ ਗਠੜੀ ਜਿਹੀ ਬੰਨ੍ਹ ਕੇ ਤਿਆਰ ਖਲੋਤੇ ਨੇ। ਸਭਨਾਂ ਦੀਆਂ ਅੱਖਾਂ 'ਚ ਪਾਣੀ ਭਰਿਆ ਹੋਇਆ। ਅੱਜ ਉਹਨਾਂ ਦੇ ਦਿਲਾਂ ਦਾ ਰਾਜਾ ਸੁਲਤਾਨਪੁਰ ਲੋਧੀ ਤੋਂ ਤੁਰ ਚੱਲਿਆ। ਇਹ ਵੀ ਨਹੀਂ ਪਤਾ ਕਿੱਥੇ ਜਾਣਾ ਹੈ, ਇਹ ਵੀ ਨਹੀਂ ਪਤਾ ਕਦੋਂ ਆਉਣਾ ਹੈ, ਇਹ ਵੀ ਨਹੀਂ ਪਤਾ ਕਿਸੇ ਚਿੱਠੀ ਪੱਤਰ ਨਾਲ ਕੋਈ ਸੰਬੰਧ ਹੋਏਗਾ, ਕੁਛ ਵੀ ਪਤਾ ਨਹੀਂ। ਜਗਤ ਦੇ ਉਧਾਰ ਵਾਸਤੇ ਤੁਰ ਚੱਲੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਬੇਬੇ ਨਾਨਕੀ ਦੀ ਡਿਊਟੀ ਲਾਈ। ਬੇਬੇ ਸੁਲੱਖਣੀ ਨੂੰ ਕਿਸੇ ਗੱਲੋਂ ਮੁਸ਼ਕਲ ਨਾ ਬਣੇ। ਇਹਦੀਆਂ ਗੱਲਾਂ, ਇਹਦੀਆਂ ਵਿਚਾਰਾਂ, ਇਹਦੀਆਂ ਮੁਸ਼ਕਲਾਂ ਤੁਸੀਂ ਸੁਣਨੀਆਂ ਨੇ। ਇੱਕ ਗੱਲ ਹੋਰ ਪਕੜ ਵਿੱਚ ਰੱਖਿਓ, ਬੇਬੇ ਨਾਨਕੀ ਦੇ ਔਲਾਦ ਨਹੀਂ ਹੈ, ਯਾਦ ਰੱਖਿਓ। ਬੇਬੇ ਨਾਨਕੀ ਦੇ ਔਲਾਦ ਨਹੀਂ ਸੀ। ਉਹਨੇ ਦੋਨੇ ਆਪਣੇ ਭਤੀਜਿਆਂ ਨੂੰ ਗੋਦ ਵਿੱਚ ਲਿਆ ਹੋਇਆ ਹੈ। ਆਪਣੇ ਵੀਰੇ ਨੂੰ ਬਚਨ ਕੀਤਾ ਵੀ ਤੁਸੀਂ ਜਿਸ ਕਾਰਜ ਲਈ ਚੱਲੇ ਹੋ ਨਾ, ਉਹ ਕਾਰਜ ਵੱਡਾ ਹੈ। ਤੁਸੀਂ ਮਾਨਵਤਾ ਦੇ ਉਧਾਰ ਲਈ ਜਾਵੋ, ਬਣਦੀਆਂ ਸੇਵਾਵਾਂ ਮੈਂ ਕਰਾਂਗੀ। ਹੁਣ ਯਾਦ ਰੱਖਿਓ, ਜੇ ਥੋੜ੍ਹਾ ਜਿਹਾ ਚੇਤੇ ਰੱਖਿਆ ਹੋਵੇ, ਤੁਸੀਂ ਵੀ ਸੁਲਤਾਨਪੁਰ ਲੋਧੀ ਵਿੱਚ ਵੇਈ ਨਦੀ 'ਚ 3 ਦਿਨ ਨਾ ਪਤਾ ਲੱਗਣ ਕਰਕੇ ਗੁਰੂ ਨਾਨਕ ਸਾਹਿਬ ਜੀ ਦਾ ਸਹੁਰਾ ਪਰਿਵਾਰ ਭਾਈ ਮੂਲ ਚੰਦ ਤੇ ਬੀਬੀ ਚੰਦੋ ਰਾਣੀ, ਉਹ ਵੀ ਇੱਥੇ ਆ ਗਏ ਸਨ। ਆਪਣੇ ਜਵਾਈ ਬਾਰੇ ਗੱਲ ਸੁਣ ਕੇ ਤੇ ਬੰਦਾ ਇਸ ਵੇਲੇ ਆ ਹੀ ਜਾਂਦਾ। ਉਹ ਵੀ ਹੁਣ ਇੱਥੇ ਨੇ ਤੇ ਉਹਨਾਂ ਨੇ ਵੀ ਆਪਣੇ ਜਵਾਈ ਨੂੰ ਭਗਵੇਂ ਕੱਪੜਿਆਂ 'ਚ ਦੇਖਿਆ। ਉਹ ਕਲਪ ਗਏ। ਮੂਲ ਚੰਦ ਨੇ ਵੀ ਕੁਝ ਤੱਤੇ ਵਚਨ ਕਹੇ ਤੇ ਚੰਦੋ ਰਾਣੀ ਨੇ ਵੀ ਕੁਝ ਤੱਤੇ ਵਚਨ ਕਹੇ, ਕਿਉਂਕਿ ਉਹਨਾਂ ਦੀ ਜਵਾਨ ਧੀ ਜਿਹੜੀ ਸੁਲੱਖਣੀ ਹੈ, ਉਹਦਾ ਪਤੀ ਪਰਦੇਸੀ ਤੁਰ ਚੱਲਿਆ ਸੀ। ਇੱਕ ਵਾਰੀ ਮੈਂ ਤੁਹਾਡੇ ਦਿਮਾਗ 'ਚ ਇੱਕ ਨਕਸ਼ਾ ਫਿਰ ਬਣਾ ਦਿਆਂ। ਇਸ ਵੇਲੇ ਗੁਰੂ ਨਾਨਕ ਸਾਹਿਬ ਦੀ ਉਮਰ 38 ਸਾਲ ਹੈ। ਦੇਖੋ, ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਮੈਨੂੰ ਸ਼ਰਮ ਆ ਜਾਂਦੀ ਕਈ ਵਾਰੀ ਇਹੋ ਜਿਹੀ ਗੱਲ ਕਰਦੇ ਹਾਂ।
1469 ਵਿੱਚ 69 ਵਿੱਚ ਪ੍ਰਕਾਸ਼ ਹੋਇਆ ਗੁਰੂ ਨਾਨਕ ਸਾਹਿਬ ਦਾ। ਤੇ ਜਦੋਂ ਦੀ ਮੈਂ ਗੱਲ ਕਰਨ ਲੱਗੇ 1507 ਸਨ ਹੈ। 1507 ਵਿੱਚੋਂ 1469 ਮਾਈਨਸ ਕਰ ਦਈਏ ਤੇ ਤੁਸੀਂ ਜਦ ਮਰਜ਼ੀ ਅੰਦਾਜ਼ਾ ਲਾ ਸਕਦੇ ਹੋ। ਮੈਨੂੰ ਗੱਲ ਤਾਂ ਵਾਰ-ਵਾਰ ਕਹਿਣੀ ਪੈਂਦੀ ਹੈ ਕਿਉਂਕਿ ਗੁਰੂ ਨਾਨਕ ਸਾਹਿਬ ਦੀ ਤਸਵੀਰ ਅਸੀਂ ਹਮੇਸ਼ਾ ਬੁੱਢਿਆਂ ਦੀ ਉਹ ਦਿਖਾਈ ਹੈ। ਆ ਜਦੋਂ ਉਦਾਸੀ ਤੇ ਚੱਲੇ ਨੇ, ਹਜੇ 38 ਸਾਲ ਦੀ ਉਮਰ ਹੈ। ਤੁਸੀਂ ਦੇਖਿਆ ਹੋਏਗਾ ਵੀ ਅੱਜ ਕੱਲ੍ਹ ਬੱਚੇ 30 ਕੁ ਸਾਲਾਂ ਦੀ ਉਮਰ 'ਚ ਵਿਆਹ ਕਰਵਾਉਂਦੇ ਨੇ, ਤੇ 38 ਸਾਲ ਦੀ ਉਮਰ ਕਿੰਨੀ ਕੁ ਹੋਏਗੀ। ਤੇ ਮਾਤ ਸੁਲੱਖਣੀ ਦੀ ਉਮਰ 36 ਕੁ ਸਾਲਾਂ ਦੀ ਹੈ। ਬਾਬਾ ਸ਼੍ਰੀ ਚੰਦ ਦੀ ਉਮਰ 10 ਸਾਲ ਦੀ ਹੈ ਤੇ ਬਾਬਾ ਲਖਮੀ ਦਾਸ ਦੀ ਉਮਰ ਛੋਟੇ ਪੁੱਤਰ ਦੀ 7 ਸਾਲ ਹੈ। ਬੇਬੇ ਨਾਨਕੀ ਦੀ ਉਮਰ ਹੈ ਜਿਹੜੀ ਉਹ ਕਰੀਬ 43 ਸਾਲ ਹੈ। ਇਸ ਵੇਲੇ ਗੁਰੂ ਨਾਨਕ ਸਾਹਿਬ ਜੀ ਦਾ ਕਾਲਾ ਕੱਕਾ ਦਾੜਾ ਹੈ। ਇਸ ਉਮਰ 'ਚ ਜਿਹਦਾ ਪਤੀ ਤੁਰ ਚੱਲਾ ਹੋਵੇ, ਤੁਸੀਂ ਸੋਚ ਕੇ ਦੇਖੋ ਵੀ ਕਿੱਡਾ ਕੁ ਵੱਡਾ ਜਿਗਰਾ ਹੋਵੇਗਾ। ਗੁਰੂ ਨਾਨਕ ਸਾਹਿਬ ਨੇ ਸਾਰੀਆਂ ਸੇਵਾਵਾਂ ਸੰਭਾਲ ਕੇ ਆਪਣੇ ਸੱਸ ਸਹੁਰੇ ਨੂੰ ਵੀ ਧੀਰਜ ਦੇ ਕੇ ਸੁਲਤਾਨਪੁਰ ਲੋਧੀ ਤੋਂ ਤੁਰੇ ਨੇ ਮੇਰੇ ਪਾਤਸ਼ਾਹ। ਔਰ ਹੁਣ ਉਹਨਾਂ ਨੇ ਤਲਵੰਡੀ ਆਉਣਾ ਹੈ, ਕਿਉਂਕਿ ਤਲਵੰਡੀ 'ਚ ਪਿਤਾ ਤੇ ਮਾਤਾ ਉਹ ਤਲਵੰਡੀ ਨੇ। ਜਦੋਂ ਸੁਲਤਾਨਪੁਰ ਲੋਧੀ ਤੋਂ ਤਲਵੰਡੀ ਨੂੰ ਚੱਲੇ, ਮੈਂ ਇੱਕ ਨਾਂ ਹੋਰ ਸੌਖਾ ਜਿਹਾ ਕਰਦੇ ਹਾਂ, ਨਨਕਾਣਾ ਸਾਹਿਬ ਕਹਿ ਲਓ ਤੁਸੀਂ, ਸੌਖਾ ਪਕੜ ਵਿੱਚ ਆ ਜਾਏਗਾ। ਹੁਣ ਸੁਲਤਾਨਪੁਰ ਲੋਧੀ ਅੱਜ ਦੇ ਪੰਜਾਬ 'ਚ ਹੈ, ਤੇ ਜਿਹੜੇ ਉਹਨਾਂ ਨੇ ਤਲਵੰਡੀ ਜਾਣਾ ਨਨਕਾਣਾ ਸਾਹਿਬ, ਉਹ ਹੁਣ ਪਾਕਿਸਤਾਨ 'ਚ ਹੈ। ਜਿਹੜਾ ਇਹ ਰਸਤਾ ਹੈ ਨਾ, ਇਹਦੇ ਵਿੱਚੋਂ ਦੀ ਹੋ ਕੇ ਜਾਣਾ ਹੈ, ਇਹ ਰਾਹ ਦੇ ਵਿੱਚੋਂ ਦੀ ਲਾਹੌਰ ਪੈਣਾ ਹੈ। ਸਤਿਗੁਰੂ ਜੀ ਉੱਥੋਂ ਚੱਲੇ ਨੇ ਸੁਲਤਾਨਪੁਰ ਲੋਧੀ ਤੋਂ, ਤੇ ਸਭ ਤੋਂ ਪਹਿਲਾਂ ਸਾਹਮਣੇ ਜਿਹੜਾ ਆਇਆ ਉਹ ਲਾਹੌਰ ਹੈ। ਹੁਣ ਲਾਹੌਰ ਸਤਿਗੁਰੂ ਜੀ ਰੁਕੇ ਨੇ। ਲਾਹੌਰ ਦੇ ਵਿੱਚ ਪਹਿਲਾ ਕੰਮ ਇਹ ਹੋਇਆ, ਜਿਸ ਜਗ੍ਹਾ ਤੇ ਰੁਕੇ ਉਹਨੂੰ ਜਵਾਹਰ ਮਲ ਦਾ ਚੌਹੱਟਾ ਕਹਿੰਦੇ ਨੇ। ਚੌਹੱਟੇ ਦਾ ਅਰਥ ਹੁੰਦਾ ਜਿਹਦੇ ਚਾਰੇ ਪਾਸੇ ਦੁਕਾਨਾਂ ਨੇ, ਬਾਜ਼ਾਰ ਲੱਗਦਾ ਹੈ। ਇਹ ਬਹੁਤ ਅਮੀਰ ਬੰਦਾ ਸੀ। ਇਹਦਾ ਅੱਗੇ ਪੁੱਤ ਸੀ ਦੁਨੀ ਚੰਦ, ਹੁਣ ਇਸ ਵੇਲੇ ਦੁਨੀ ਚੰਦ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜਵਾਹਰ ਮਲ ਦੇ ਚੌਹੱਟੇ ਕੋਲ ਉੱਥੇ ਰੁਕੇ ਨੇ। ਭਾਈ ਮਰਦਾਨਾ ਜੀ ਵੀ ਨਾਲ ਨੇ। ਇੱਥੇ ਰੁਕਿਆ, ਦਾਤਾਰ ਜੀ ਨੇ ਕਿਰਪਾ ਕੀਤੀ। ਰਾਤ ਦੇ ਵਕਤ ਲੇਟ ਆਏ ਸਨ, ਦੇਰੀ ਹੋ ਗਈ ਸੀ। ਸਵੇਰ ਜਦੋਂ ਹੋਈ ਤੇ ਆਮ ਕਰਕੇ ਇੱਕ ਮਨੁੱਖ ਦਾ, ਜਿਹੜੀ ਅੱਜ ਮੈਡੀਕਲ ਵੀ ਇਸ ਗੱਲ ਨੂੰ ਮੰਨਦਾ ਵੀ ਸਵੇਰੇ ਸ਼ਾਂਤ ਹੁੰਦਾ ਸੁਭਾਅ, ਕੁਦਰਤ ਵੀ ਸ਼ਾਂਤ ਹੁੰਦੀ ਹੈ ਸਵੇਰੇ, ਤੇ ਹਰ ਬੰਦਾ ਸਵੇਰੇ ਟਿਕੇ ਹੋਏ ਮਨ ਨਾਲ ਰੱਬ ਰੱਬ ਕਰਨਾ ਚਾਹੁੰਦਾ ਹੈ, ਕੋਈ ਕਿਸੇ ਵੀ ਤਰੀਕੇ ਕਹਿ ਲਈਏ। ਪਰ ਲਾਹੌਰ ਸ਼ਹਿਰ ਵਿੱਚ ਕੀ ਹੋਇਆ ਵੀ ਉੱਥੇ ਇਹ ਮੁਸਲਮਾਨ ਸੀ ਬਹੁਤੀ ਆਬਾਦੀ, ਤੇ ਮੁਸਲਮਾਨ ਕੀ ਕਰਦੇ ਨੇ ਵੀ ਜਦੋਂ ਕਿਸੇ ਪਸ਼ੂ ਨੂੰ ਵੱਢਦੇ ਨੇ ਤਾਂ ਉਦੋਂ ਉਹ ਜ਼ੇਬਾ ਕਰਦੇ ਨੇ। ਜ਼ੇਬਾ ਕਰਨ ਦਾ ਅਰਥ ਹੁੰਦਾ ਵੀ ਜਿਹਨੂੰ ਇੱਕੋ ਟੱਕ ਨਾਲ ਨਹੀਂ ਵੱਢਿਆ ਜਾਂਦਾ, ਉਹਦੀ ਸਾਹ ਰਗ ਵੱਢ ਦਿੱਤੀ ਜਾਂਦੀ ਹੈ ਤੇ ਲੰਮਾ ਸਮਾਂ ਤੜਫ ਕੇ ਮਰਦਾ ਹੈ। ਹੁਣ ਕਿੱਥੇ ਤਾਂ ਅੰਮ੍ਰਿਤ ਵੇਲਾ ਹੈ, ਕਿੱਥੇ ਪਸ਼ੂਆਂ ਦੀਆਂ ਗਲਾਂ 'ਤੇ ਉਹ ਛੁਰੀਆਂ ਚਲਾ ਕੇ ਤੇ ਉਹਨਾਂ ਦਾ ਤੜਫਾਇਆ ਜਾਂਦਾ ਹੈ। ਹਾਲਾਤ ਇਹ ਬਣੇ ਹੋਏ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਉਸ ਵੇਲੇ ਦੇ ਹਾਲਾਤ ਦੇਖ ਕੇ ਇੱਕ ਬਚਨ ਆਖਿਆ ਸੀ। ਇਹ ਸ਼ਲੋਕਾਂ ਵਿੱਚ ਦਰਜ ਹੈ 12 ਤੇ ਵਧੇਕ ਵਿੱਚ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਭਾ ਪੈਰ। ਕਹਿੰਦੇ ਲਾਹੌਰ ਸ਼ਹਿਰ ਉਹ ਹੈ ਜਿੱਥੇ ਜ਼ਹਿਰ ਤੇ ਕਹਿਰ ਵਰਤਦਾ ਹੈ। ਇਹਨਾਂ ਦਾ ਜਿਹੜਾ ਸਭਾ ਪਹਿਰ ਹੈ, ਸਵੇਰ ਦਾ ਸਭਾ ਪਹਿਰ ਹੈ ਅੰਮ੍ਰਿਤ ਵੇਲੇ ਵਾਲਾ, ਉਹ ਨਿਰੇ ਕਹਿਰ ਵਿੱਚ ਵਰਤਾਉਂਦੇ ਨੇ। ਇਹ ਨਹੀਂ ਰੱਬ ਦੀਆਂ ਗੱਲਾਂ ਕਰਨ ਵਾਲੇ, ਇਹ ਨਹੀਂ ਪਰਮੇਸ਼ਰ ਦੀਆਂ ਬਾਤਾਂ ਪਾਉਣ ਵਾਲੇ। ਦੂਜੀ ਗੱਲ, ਇਸੇ ਹੀ ਦੁਨੀ ਚੰਦ ਦੇ ਬੂਹੇ ਕੋਲ ਬੈਠ ਕੇ
ਸਤਿਗੁਰੂ ਜੀ ਨੇ ਆਸਾ ਕੀ ਵਾਰ ਦੀਆਂ 15 ਪੌੜੀਆਂ ਉਚਾਰੀਆਂ ਸੀ। ਮੇਰਾ ਕਈ ਵਾਰੀ ਜੀ ਕਰਦਾ ਹੁੰਦਾ ਹੈ ਵੀ ਮੈਂ ਤੁਹਾਨੂੰ ਪੁੱਛ ਕੇ ਤੁਰਾਂ, ਕਿਉਂਕਿ ਇਸ ਵਾਰੀ ਦਾ ਨਗਰ ਕੀਰਤਨ ਹੈ ਜਿਹੜਾ ਉਹ ਇਵੇਂ ਨਹੀਂ ਆਪਾਂ ਨੇ ਲੰਘਾਉਣਾ ਵੀ ਮੈਨੂੰ ਕੁਛ ਮਿਲਿਆ ਹੀ ਨਾ ਹੋਵੇ। ਮੈਂ ਇੱਕ ਵਾਰੀ ਫੇਰ ਦੁਹਰਾਵਾਂ, ਆਸਾ ਕੀ ਵਾਰ ਦੀਆਂ ਕਿੰਨੀਆਂ ਪੌੜੀਆਂ ਨੇ? 24। ਆਸਾ ਕੀ ਵਾਰ ਦੀਆਂ 24 ਪੌੜੀਆਂ ਨੇ ਤੇ 15 ਪੌੜੀਆਂ ਇੱਥੇ ਹੁਣ ਦੁਨੀ ਚੰਦ ਦੇ ਬੂਹੇ ਅੱਗੇ ਉਚਾਰ ਰਹੇ ਨੇ ਸਤਿਗੁਰੂ। 15 ਪੌੜੀਆਂ। ਇੱਕ ਪਲ ਮੈਂ ਰੁਕਣ ਲੱਗਾ, ਥੋੜਾ ਜਿਹਾ ਧਿਆਨ ਦਿਵਾ ਕੇ ਇੱਥੇ ਵਾਪਸ ਆ ਜਾਣਾ। ਤੁਸੀਂ ਕਦੇ ਦੇਖਿਓ ਵੀ ਜਦੋਂ ਕੋਈ ਬਾਣੀ ਪੜ੍ਹ ਰਿਹਾ ਹੋਵੇ ਤੇ ਆਪਾਂ ਕਦੇ ਐਸਾ ਨਹੀਂ ਕਰਦੇ ਵੀ ਉਹਨੂੰ ਵਿੱਚ ਵਿਚਾਲੇ ਰੋਕ ਕੇ ਕੋਈ ਹੋਰ ਕੰਮ ਕਰੀਏ ਤੇ ਫਿਰ ਉਹਨੂੰ ਕੰਟੀਨਿਊ ਕਰ ਦਈਏ। ਐਸਾ ਨਹੀਂ ਕਰਦੇ, ਅਸੀਂ ਉਹਨੂੰ ਬੇਅਦਬੀ ਸਮਝਦੇ ਹਾਂ। ਪਰ ਦਰਬਾਰ ਸਾਹਿਬ 'ਚ ਕੰਮ ਰੋਜ਼ ਹੁੰਦਾ ਹੈ, ਤੁਸੀਂ ਰੋਜ਼ ਦੇਖਦੇ ਹੋ। ਉਹਨੂੰ ਬੇਅਦਬੀ ਨਹੀਂ ਆਪਾਂ ਮੰਨਦੇ, ਉੱਥੇ ਕੰਮ ਰੋਜ਼ ਹੁੰਦਾ ਹੈ। ਆਸਾ ਕੀ ਵਾਰ ਚੱਲਦੀ ਹੁੰਦੀ ਹੈ, ਆਸਾ ਕੀ ਵਾਰ ਨੂੰ ਵਿੱਚੋਂ ਰੋਕ ਕੇ ਪ੍ਰਕਾਸ਼ ਕੀਤਾ ਜਾਂਦਾ ਹੈ, ਹੁਕਮਨਾਮਾ ਲਿਆ ਜਾਂਦਾ ਹੈ, ਫਿਰ ਦੁਬਾਰੇ ਆਸਾ ਕੀ ਵਾਰ ਸ਼ੁਰੂ ਕਰ ਦਿੰਦੇ। ਹੁਣ ਭਲਾ ਕੋਈ ਪੁੱਛੇ ਭਈ ਜਾਂ ਤਾਂ ਪ੍ਰਕਾਸ਼ ਪਹਿਲਾਂ ਹੀ ਕਰ ਲਓ ਜਾਂ ਪ੍ਰਕਾਸ਼ ਆਸਾ ਕੀ ਵਾਰ ਤੋਂ ਬਾਅਦ ਕਰ ਲਓ, ਵਿੱਚ ਕਿਉਂ ਕਰਦੇ ਹੋ ਰੋਕ ਕੇ? ਉਹਦਾ ਕਾਰਨ ਆਹ ਹੈ ਜਿਹੜਾ ਅੱਜ ਆਪਾਂ ਨੇ ਸਮਝਣਾ ਹੈ। ਕਿਉਂਕਿ ਆਸਾ ਕੀ ਵਾਰ 2 ਜਗ੍ਹਾ ਤੇ ਉਚਾਰੀ ਹੋਈ ਹੈ। ਜਿਹੜੀਆਂ ਪਹਿਲਾਂ 15 ਪੌੜੀਆਂ ਨੇ ਨਾ, ਉਹ ਸਤਿਗੁਰੂ ਜੀ ਨੇ ਸਾਡੇ ਅੰਦਰੋਂ ਦੁਨੀ ਕੱਢਣ ਵਾਸਤੇ, ਦੁਨੀ ਦਾ ਪ੍ਰਭਾਵ ਕੱਢਣ ਵਾਸਤੇ ਉਹ ਪਹਿਲਾਂ 15 ਪੌੜੀਆਂ ਗੁਰੂ ਕੇ ਪਿਆਰ ਵਾਲੇ ਉਹ ਪੜ੍ਹਦੇ ਨੇ, ਉਹ ਕੀਰਤਨ ਕਰਦੇ ਨੇ। ਸਾਡੇ ਅੰਦਰੋਂ ਮਾਇਆ ਦਾ ਪ੍ਰਭਾਵ, ਸਾਡੇ ਅੰਦਰੋਂ ਦੁਨੀ ਦਾ ਪ੍ਰਭਾਵ, ਜਦੋਂ ਸਾਰਾ ਕੁਛ ਨਿਕਲ ਜਾਂਦਾ, ਭਾਂਡਾ ਖਾਲੀ ਹੋ ਜਾਂਦਾ, ਫਿਰ ਗੁਰੂ ਪ੍ਰਵੇਸ਼ ਕਰਦਾ, ਫਿਰ ਗੁਰੂ ਪ੍ਰਵੇਸ਼ ਕਰਦਾ, ਫਿਰ ਗੁਰੂ ਹੁਕਮਨਾਮਾ ਦਿੰਦਾ। 15 ਪੌੜੀਆਂ ਦੁਨੀ ਨਾਲ ਸੰਬੰਧਿਤ ਨੇ, ਅਗਲੀਆਂ 9 ਪੌੜੀਆਂ ਉਹ ਦੀਨ ਨਾਲ ਸੰਬੰਧਿਤ ਨੇ। ਜਦੋਂ ਵਾਰੀ ਆਏਗੀ ਮੈਂ ਉਦੋਂ ਫਿਰ ਤੁਹਾਡਾ ਧਿਆਨ ਦਿਵਾਵਾਂਗਾ। ਇਹ ਜਿਹੜੀਆਂ ਦੂਜੀਆਂ 9 ਪੌੜੀਆਂ ਨੇ ਨਾ, ਉਹ ਪਾਕ ਪੱਟਨ ਦੀ ਧਰਤੀ ਉੱਤੇ ਤੀਜੀ ਉਦਾਸੀ ਵੇਲੇ, ਇਹ ਪਾਕ ਪੱਟਨ ਦੀ ਧਰਤੀ ਉੱਤੇ ਸ਼ੇਖ ਫਰੀਦ ਦੇ ਬੂਹੇ ਕੋਲ ਬੈਠ ਕੇ ਉਚਾਰੀਆਂ ਸਨ। ਆਸਾ ਕੀ ਵਾਰ 2 ਵਾਰੀ ਉਚਾਰੀ ਹੋਈ ਹੈ। ਹੁਣ ਹਜ਼ੂਰ ਨੇ ਉੱਥੇ ਆਸਾ ਕੀ ਵਾਰ ਦੀਆਂ ਪੌੜੀਆਂ ਉਚਾਰੀਆਂ। ਇੱਥੇ ਜਿਹੜਾ ਦੁਨੀ ਚੰਦ ਸੀ ਨਾ, ਬਹੁਤ ਅਮੀਰ ਸੀ। ਪੁਰਾਣੇ ਸਮੇਂ 'ਚ ਆਪਣੀ ਅਮੀਰੀ ਦਾ ਪ੍ਰਗਟਾਵਾ ਕਰਨ ਵਾਸਤੇ ਲੋਕ ਆਪਣੇ ਘਰ ਦੇ ਬੂਹੇ ਅੱਗੇ ਝੰਡੇ ਝੁਲਾ ਦਿਆ ਕਰਦੇ ਸਨ। ਕਿਉਂਕਿ ਕੱਪੜਾ ਅੱਜ ਤੇ ਚਲੋ ਕੱਪੜੇ ਵੱਖਰੇ ਵੱਖਰੇ ਨੇ, ਮਹਿੰਗੇ ਨੇ, ਬੰਦੇ ਕੱਪੜਿਆਂ ਤੋਂ, ਕਾਰਾਂ ਤੋਂ, ਘਰ ਤੋਂ ਪਤਾ ਲੱਗ ਜਾਂਦਾ ਬੰਦਾ ਅਮੀਰ ਹੈ। ਪੁਰਾਣੇ ਸਮੇਂ 'ਚ ਤਾਂ ਐਸਾ ਬਹੁਤਾ ਕੁਛ ਨਹੀਂ ਸੀ ਹੁੰਦਾ। ਤੇ ਦੁਨੀ ਚੰਦ ਨੇ ਬਹੁਤ ਅਮੀਰ ਆਪਣੇ ਘਰ ਦੇ ਅੱਗੇ ਝੰਡੇ ਲਾਏ ਹੋਏ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਗਏ ਤੇ ਇਹਨੇ ਆਪਣੇ ਬਜ਼ੁਰਗ ਦੇ ਬਾਰੇ 'ਚ ਸ਼ਰਾਧ ਕੀਤਾ ਹੈ। ਇਹਦਾ ਜ਼ਿਕਰ ਹੁਣ ਕਈ ਵਾਰੀ ਆਏਗਾ, ਸ਼ਰਾਧਾਂ ਦਾ ਧਿਆਨ ਵਿੱਚ ਰੱਖਿਓ। ਸ਼ਰਾਧ ਕੀ ਹੈ? ਸ਼ਰਾਧ ਇੱਕ ਵਿਪਰਵਾਦੀ ਸੋਚ ਹੈ। ਦੇਖੋ ਬੰਦੇ ਨੇ ਕਿਹੋ ਜਿਹਾ ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਰੋਟੀ ਦਾ ਕਿਹੋ ਜਿਹਾ ਪ੍ਰਬੰਧ ਕੀਤਾ ਹੋਇਆ। ਬੱਚੇ ਦੇ ਜਨਮ ਤੋਂ ਪਹਿਲਾਂ ਉਦੋਂ ਤੋਂ ਉਹਦੇ ਨਾਂ 'ਤੇ ਰੋਟੀ ਕਮਾਉਣੀ ਸ਼ੁਰੂ ਕਰ ਦਿੰਦਾ ਹੈ। ਹਜੇ ਬੱਚਾ ਮਾਂ ਦੀ ਕੁੱਖ 'ਚ ਹੈ, ਉਦੋਂ ਤੋਂ ਸ਼ੁਰੂ ਕਮਾਉਣੀ ਰੋਟੀ ਕਰ ਦਿੰਦਾ। ਅਤੇ ਉਹ ਮਰੇ ਨੂੰ ਕਈ ਸਾਲ ਹੋ ਗਏ ਤਦ ਵੀ ਰੋਟੀ ਕਮਾਈ ਜਾਂਦਾ। ਉਹਦੇ ਸਿਰ 'ਤੇ ਕਹਿੰਦੇ ਸ਼ਰਾਧ ਕਰਨੇ ਨੇ ਉਹਨਾਂ ਦੇ ਨਾਂ 'ਤੇ। ਉਹਨਾਂ ਦਾ ਕੰਮ ਬੜਾ ਸੂਤਰ ਹੈ ਵਿਪਰਵਾਦੀ ਸੋਚ ਤੋਂ। ਸਤਿਗੁਰੂ ਨੇ ਸਾਨੂੰ ਤਾਂ ਹੀ ਆਜ਼ਾਦ ਕਰਵਾਇਆ ਵੀ ਇਹ ਤਾਂ ਮਰ ਕੇ ਵੀ ਖੜਾ ਨਹੀਂ ਛੱਡਦੇ, ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦੇ ਨੇ। ਗੁਰਦੇਵ ਨੇ ਤਾਂ ਹੀ ਆਪਣੇ ਘਰੋਂ ਕੱਢਿਆ ਉਹਨੂੰ, ਕਿਉਂਕਿ ਉਹਦੀ ਸੋਚ ਬੜੀ ਭਿਆਨਕ ਹੈ। ਹੁਣ ਉਹ ਵਿਪਰਵਾਦੀ ਸੋਚ ਦੇ ਕਾਰਨ ਦੁਨੀ ਚੰਦ ਸੀ ਜਿਹੜਾ ਉਹ ਸ਼ਰਾਧ ਕਰਾ ਰਿਹਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਦੋਂ ਦੁਨੀ ਚੰਦ ਦੇ ਕੋਲ ਬੈਠ ਕੇ ਆਹ ਬਚਨ ਜਿਹੜਾ ਆਸਾ ਕੀ ਵਾਰ ਦੇ ਵਿੱਚ, ਆਸਾ ਕੀ ਵਾਰ 'ਚ ਬਹੁਤ ਕੁਛ ਪਿਆ, ਕਦੇ ਸਮਾਂ ਬਣੇ ਆਪਾਂ ਸਾਂਝ ਪਾਵਾਂਗੇ। ਉੱਥੇ ਸਤਿਗੁਰੂ ਜੀ ਨੇ ਇੱਕ ਸ਼ਬਦ ਪੜ੍ਹਿਆ ਸੀ, ਜੇ ਮੁਹਾਕਾ ਘਰ ਮੋਹ ਹੈ, ਘਰ ਮੋਹ ਪਿੱਤਰੀ ਦੇ
ਅੱਗੇ ਵਸਤ ਸਿਆਣੀਐ, ਪਿਤਰੀ ਚੋਰ ਕਰੇ, ਵੱਡੀਆਂ ਹੱਥ ਦਲਾਲ ਕੇ, ਮੁਸਪੀ ਇਹ ਕਰੇ, ਨਾਨਕ ਅੱਗੇ ਸੋ ਮਿਲੈ, ਜੇ ਖੱਟੇ ਘਾਲੇ ਦੇ। ਮੁਹਾਕਾ ਦਾ ਅਰਥ ਹੁੰਦਾ ਚੋਰੀ ਕਰਨਾ। ਕਹਿਣ ਲੱਗੇ ਮੰਨ ਲਓ ਜੇ ਅੱਗੇ ਪਹੁੰਚਦਾ ਵੀ ਹੈ ਵੀ ਬ੍ਰਾਹਮਣ ਇੱਥੇ ਖਾ ਲੈਂਦਾ ਤੇ ਤੁਹਾਡੇ ਬਜ਼ੁਰਗਾਂ ਨੂੰ ਉੱਥੇ ਪਹੁੰਚਦਾ, ਤੇ ਤੁਹਾਡੀ ਤਾਂ ਐਡੀ ਨੇਕ ਕਮਾਈ ਹੈ ਨਹੀਂ, ਤੁਸੀਂ ਤਾਂ ਚੋਰੀਆਂ ਕਰਕੇ ਕਮਾਉਂਦੇ, ਤੁਸੀਂ ਤਾਂ ਆਪਣੇ ਬਜ਼ੁਰਗਾਂ ਨੂੰ ਵੀ ਚੋਰ ਬਣਾ ਦੇਣਾ ਜਦੋਂ ਅੱਗੇ ਚੋਰੀ ਦਾ ਸਮਾਨ ਪਕੜਿਆ ਜਾਣਾ। ਇਹ ਤੋਂ ਚੰਗਾ ਨਾ ਹੀ ਕਰੋ। ਵੱਡੀਆਂ ਹੱਥ ਦਲਾਲ ਕੇ। ਸਤਿਗੁਰੂ ਕਹਿਣ ਲੱਗੇ ਇੱਥੇ ਰੋਟੀ ਖਾ ਕੇ ਪਿੱਤਰਾਂ ਨੂੰ ਪਹੁੰਚਾਉਣ ਵਾਲੇ ਆ, ਤੇਰੇ ਵੀ ਹੱਥ ਵੱਢੇ ਜਾਣੇ, ਕਿਉਂਕਿ ਤੂੰ ਵੀ ਚੋਰੀ ਦਾ ਸਮਾਨ ਪਹੁੰਚਾ ਰਿਹਾ ਹੈ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਈ ਸੀ, ਸੱਚ ਕੀ ਵੇਲਾ। ਬਹੁਤ ਔਖਾ ਹੈ ਕੰਮ। ਗੁਰੂ ਨਾਨਕ ਸਾਹਿਬ ਨੇ ਸੱਚੀਆਂ ਗੱਲਾਂ ਕਹੀਆਂ, ਦੁਨੀ ਚੰਦ ਨੂੰ ਪਤਾ ਲੱਗਿਆ। ਹੁਣ ਦੁਨੀ ਚੰਦ ਦੂਜੇ ਦਿਨ ਫਿਰ ਆਇਆ, ਕਹਿਣ ਲੱਗਿਆ ਵੀ ਬਾਬਾ ਗੱਲਾਂ ਤੇ ਤੁਹਾਡੀਆਂ ਬਹੁਤ ਸੋਹਣੀਆਂ ਨੇ, ਸੱਚੀਆਂ ਨੇ, ਪਰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਕੋਈ ਮੇਰੇ ਲਾਇਕ ਸੇਵਾ ਹੋਈ ਤੇ ਮੈਨੂੰ ਜ਼ਰੂਰ ਦੱਸਿਓ, ਮੈਨੂੰ ਜ਼ਰੂਰ ਦੱਸਿਓ। ਇੱਕ ਪਲ ਮੈਂ ਰੁਕਣ ਲੱਗਾ। ਸਮਝਣ ਦੇ ਦੋ ਸਾਧਨ ਨੇ ਸਾਡੇ ਕੋਲ, ਤੀਜਾ ਬਹੁਤ ਵਿਰਲੇ ਕੋਲ ਹੈ। ਦੋ ਸਾਧਨ ਨੇ ਸਾਡੇ ਕੋਲ ਸਮਝਣ ਦੇ। ਇੱਕ ਹੈ ਅਸੀਂ ਅੱਖਾਂ ਰਾਹੀਂ ਗਿਆਨ ਹਾਸਲ ਕਰਨੇ ਆ, ਜਿੰਨੀ ਪੜ੍ਹਾਈ ਕਰਦੇ ਹੋ ਬਹੁਤੀ ਅੱਖਾਂ ਰਾਹੀਂ ਕਰਦੇ ਹਾਂ। ਦੂਜਾ ਰੱਬ ਨਾ ਕਰੇ ਜਿਹਦੀਆਂ ਅੱਖਾਂ ਨਹੀਂ ਚੱਲਦੀਆਂ ਉਹਦੇ ਕੰਨਾਂ ਰਾਹੀਂ ਅਸੀਂ ਸੁਣ ਕੇ ਗਿਆਨ ਹਾਸਲ ਕਰਨੇ। ਦੋ ਹੀ ਤਰੀਕੇ ਨੇ। ਪਰ ਤੁਸੀਂ ਸੋਚ ਕੇ ਦੇਖੋ ਵੀ ਜਿਹਦੀਆਂ ਨਾ ਅੱਖਾਂ ਕੰਮ ਕਰਨ, ਜਿਹਦੀਆਂ ਅੱਖਾਂ ਨਹੀਂ ਕੰਮ ਕਰਦੀਆਂ ਉਹਨੂੰ ਅਸੀਂ ਬੋਲ ਕੇ ਸੁਣਾ ਦਿੰਦੇ ਹਾਂ। ਜਿਹੜਾ ਬੋਲ ਸੁਣ ਨਾ ਸਕਦਾ ਹੋਵੇ ਉਹਨੂੰ ਹੱਥਾਂ ਦੇ ਇਸ਼ਾਰਿਆਂ ਨਾਲ ਸਮਝਾ ਦਿੰਦੇ ਹਾਂ। ਜਿਹੜਾ ਹੁਣ ਨਾ ਦੇਖ ਸਕਦਾ ਤੁਹਾਡਾ ਇਸ਼ਾਰਾ ਵੀ ਨਹੀਂ ਦੇਖ ਸਕਦਾ, ਤੇ ਬੋਲੋਗੇ ਤੇ ਉਹ ਸੁਣ ਨਹੀਂ ਸਕਦਾ, ਉਹਦੇ ਕੋਲ ਕੋਈ ਸਾਧਨ ਨਹੀਂ ਹੈ ਫਿਰ ਸਮਝ ਲੈਣ ਦਾ। ਹਾਂ, ਉਹ ਦੁਨੀਆ 'ਚ ਬਹੁਤ ਵਿਰਲੇ ਵਿਰਲੇ ਹੋਏ ਨੇ। ਇੱਕ ਹੈਲਨ ਹੋਈ ਹੈ ਬੀਬੀ, ਮੈਂ ਆਪਣੀ ਲੜੀ ਤੋਂ ਪਾਸੇ ਨਾ ਲੰਘ ਜਾਵਾਂ, ਤੁਸੀਂ ਪੜ੍ਹੇ ਲਿਖਿਓ, ਨੈੱਟ 'ਤੇ ਪਾ ਕੇ ਦੇਖਿਓ। ਉਸ ਲੜਕੀ ਦੇ ਕੋਲ ਅੱਖਾਂ ਵੀ ਨਹੀਂ ਸੀ ਤੇ ਕੰਨ ਵੀ ਨਹੀਂ ਸੀ, ਪਰ ਉਹਨੇ ਦੁਨੀਆ ਦੀਆਂ 6 ਜ਼ਬਾਨਾਂ ਸਿੱਖੀਆਂ ਨੇ। 6 ਹੈਲਨ ਕੇਲਰ ਉਹਦਾ ਨਾਂ ਹੈ। ਰੋ ਵਿਚਾਰ ਮੈਂ ਆਪਣੀ ਗੱਲ ਬੁਲਾਵਾਂ। ਉਹ ਸਕਿਨ ਤੋਂ ਅੰਦਾਜ਼ੇ ਲਾ ਲੈਂਦੀ ਸੀ ਵੀ ਇਹ ਕੀ ਕਹਿ ਰਹੇ ਨੇ। ਉਹਦੀ ਜਿਹੜੀ ਟੀਚਰ ਸੀ ਨਾ, ਉਹਦੇ ਹੱਥ 'ਤੇ ਲਿਖਦੀ ਰਹਿੰਦੀ ਸੀ, ਉਹ ਸਕਿਨ 'ਤੇ ਹੀ ਪੜ੍ਹੀ ਹੈ ਸਾਰਾ। ਰੋ ਵਿਚਾਰ। ਹੁਣ ਜਿਹੜਾ ਦੁਨੀ ਚੰਦ ਹੈ ਉਹ ਮਾਇਆ ਦਾ ਪ੍ਰਭਾਵ ਹੋਣ ਕਰਕੇ ਉਹਦੇ ਦੋਵੇਂ ਦਰਵਾਜ਼ੇ ਬੰਦ ਨੇ। ਮਾਇਆ ਧਾਰੀ, ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਉਹ ਸਮਝਦਾ ਹੀ ਨਹੀਂ ਗੱਲ ਨੂੰ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਰਪਾ ਕੀਤੀ, ਦੀਵਾਨ ਲੱਗਿਆ ਹੋਇਆ ਹੈ, ਤੇ ਉਹ ਆਇਆ ਗੁਰੂ ਜੀ ਦੇ ਕੋਲ, ਆ ਕੇ ਕਹਿਣ ਲੱਗਿਆ ਵੀ ਮੇਰੇ ਲਈ ਕੋਈ ਸੇਵਾ ਹੋਈ ਤਾਂ ਜ਼ਰੂਰ ਦੱਸਿਓ। ਸਾਹਿਬ ਕਹਿੰਦੇ ਸੇਵਾ ਤਾਂ ਹੈ, ਸੇਵਾ ਤਾਂ ਹੈ। ਕਹਿੰਦੇ ਕੀ? ਹਜ਼ੂਰ ਕਹਿਣ ਲੱਗੇ ਵੀ ਆ ਇੱਕ ਸੂਈ ਹੈ ਬੜੀ ਕੀਮਤੀ, ਅਸੀਂ ਰੋਜ਼ ਸਫ਼ਰ ਵਿੱਚ ਰਹਿੰਦੇ ਹਾਂ, ਕਿਤੇ ਗਵਾਚ ਜਾਏਗੀ, ਇਹ ਬੜੀ ਕੀਮਤੀ ਸੂਈ ਹੈ, ਜੇ ਤੁਸੀਂ ਇਹ ਰੱਖੋ ਆਪਣੇ ਘਰ। ਉਹ ਕਹਿਣ ਲੱਗਿਆ ਵੀ ਫਿਰ ਲਵੋਗੇ ਕਦੋਂ? ਕਹਿੰਦੇ ਲਵਾਂਗੇ ਪਰਲੋਕ 'ਚ, ਤੂੰ ਨਾਲ ਲੈ ਜੀ, ਉੱਥੇ ਲੈ ਲਾਂਗੇ। ਉਹ ਕਹਿਣ ਲੱਗੇ ਠੀਕ ਹੈ। ਹੁਣ ਘਰ ਆ ਗਿਆ, ਤੇ ਘਰ ਆ ਕੇ ਘਰ ਵਾਲੀ ਨੂੰ ਕਹਿਣ ਲੱਗਾ ਵੀ ਸੂਈ ਬੜੀ ਕੀਮਤੀ ਹੈ, ਇਹਨੂੰ ਸਾਂਭ ਕੇ ਰੱਖਿਓ, ਭਈ ਇਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਜਦੋਂ ਮੈਂ ਪਰਲੋਕ ਜਾਵਾਂ, ਜੋ ਮਿਥਿਆ ਹੋਇਆ, ਜਦੋਂ ਮੈਂ ਪਰਲੋਕ ਜਾਵਾਂ ਤੇ ਸੂਈ ਮੇਰੇ ਨਾਲ ਰੱਖ ਦਿਓ। ਘਰ ਵਾਲੀ ਕਹਿਣ ਲੱਗੀ ਵੀ ਪਰਲੋਕ ਸੂਈ ਕਿੱਥੇ ਜਾਣੀ, ਤੇਰਾ ਸਰੀਰ ਵੀ ਨਹੀਂ ਜਾਣਾ। ਉਹ ਬੜਾ ਹੈਰਾਨ ਹੋਇਆ, ਕਹਿੰਦਾ ਅੱਛਾ ਮੇਰਾ ਸਰੀਰ ਨਹੀਂ ਜਾਣਾ? ਕਹਿੰਦੇ ਨਹੀਂ। ਕਹਿੰਦੇ ਚੱਲ ਕੋਈ ਗੱਲ ਨਹੀਂ, ਤਾਂ ਵੀ ਕੀ ਹੋਇਆ, ਕਿਸੇ ਨੌਕਰ ਹੱਥ ਭੇਜ ਦੀ। ਜਦੋਂ ਕਹੇਗਾ ਵੀ ਇਹ ਦੁਨੀ ਚੰਦ ਦਾ ਨੌਕਰ ਹੈ ਤੇ ਕਿਹਨੇ ਰੋਕਣਾ ਫਿਰ ਉਹਨੇ? ਉਹ ਕਹਿਣ ਲੱਗੀ ਭਲਿਆ ਉੱਥੇ ਨੌਕਰ ਵੀ ਨਹੀਂ ਜਾਂਦੇ। ਕਹਿੰਦੇ ਚਲੋ ਠੀਕ ਹੈ, ਜ਼ਿਆਦਾ ਪਾਬੰਦੀ ਹੋਏਗੀ, ਕੋਈ ਗੱਲ ਨਹੀਂ, ਤੂੰ ਇੱਕ ਕੰਮ ਕਰੀ, ਤੂੰ ਆ ਜੀ। ਜੇ ਤੂੰ ਕਹੇਂਗੀ ਵੀ ਮੈਂ ਦੁਨੀ ਚੰਦ ਦੀ ਘਰ ਵਾਲੀ ਹੈ ਤੇ ਤੈਨੂੰ ਥਾਂ ਥਾਂ ਲੋਕ ਸਲਾਮਾਂ ਕਰਦੇ ਨੇ, ਤੈਨੂੰ ਕੌਣ ਹੈ ਰੋਕਣ ਵਾਲਾ? ਉਹ ਕਹਿੰਦੀ ਉੱਥੇ ਪਤੀ ਪਤਨੀ ਵਾਲੀ ਕੋਈ ਸਾਂਝ ਨਹੀਂ ਹੈ, ਉੱਥੇ ਨਹੀਂ ਕਿਸੇ ਨੇ ਵੀ ਤੇਰੇ ਨਾਲ ਜਾਣਾ। ਤੇ ਬੜਾ ਹੈਰਾਨ ਹੋਇਆ, ਕਹਿੰਦਾ ਫਿਰ ਸੂਈ? ਕਹਿੰਦੀ ਇੱਥੇ ਰਹਿ ਜਾਣੀ ਹੈ।
ਹੁਣ ਉਹ ਗੁਰੂ ਨਾਨਕ ਸਾਹਿਬ ਕੋਲ ਆਇਆ। ਯਾਦ ਰੱਖਿਓ, ਜੇ ਵੈਸੇ ਬੰਦੇ ਦੀ ਤੋਰ ਵੱਖਰੀ ਹੁੰਦੀ, ਜਦੋਂ ਹਾਰ ਕੇ ਬੰਦਾ ਆਵੇ ਨਾ, ਉਹਦੇ ਲੱਤਾਂ 'ਚ ਜਾਨ ਨਹੀਂ ਹੁੰਦੀ। ਹੁਣ ਉਹ ਹਾਰ ਕੇ ਆਇਆ, ਸਤਿਗੁਰੂ ਨੂੰ ਕਹਿਣ ਲੱਗਿਆ ਵੀ ਆਹ ਸੂਈ ਤੁਸੀਂ ਆਪਣੀ ਵਾਪਸ ਲੈ ਲਓ, ਇਹ ਨਹੀਂ ਨਾਲ ਜਾਣੀ। ਹਜ਼ੂਰ ਕਹਿਣ ਲੱਗੇ ਬਸ ਫਿਰ ਇੱਕ ਕੰਮ ਦੱਸ ਵੀ ਜਿਹੜਾ ਇੰਨੇ ਪਾਪ ਕਰਕੇ ਤੂੰ ਧਨ ਕਮਾਉਣਾ ਹੈ, ਇਹਨੇ ਤੇਰੇ ਨਾਲ ਜਾਣਾ। ਉਹ ਕਹਿਣ ਲੱਗਿਆ ਨਹੀਂ। ਯਾਦ ਰੱਖਿਓ, ਮੈਂ ਹੁਣ ਇੱਥੇ ਇਸ ਗੱਲ ਨੂੰ ਇੱਥੇ ਸਮਾਪਤ ਕਰਨ ਲੱਗਾ। ਦੁਨੀ ਚੰਦ ਨੇ ਇਹ ਵਾਲਾ ਪੈਸਾ ਨਾ ਜਿਹੜਾ, ਉਹ ਕਰਤਾਰਪੁਰ ਸਾਹਿਬ ਵਸਾਉਣ 'ਤੇ ਲਾਇਆ ਸੀ। ਜਦੋਂ ਵਾਰੀ ਆਏਗੀ ਮੈਂ ਤੁਹਾਡੇ ਨਾਲ ਫਿਰ ਗੱਲ ਕਰਾਂਗਾ। ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਜਦੋਂ ਇਹੋ ਜਿਹੀਆਂ ਸਾਖੀਆਂ ਹੁੰਦੀਆਂ ਨੇ ਨਾ, ਤੇ ਸਾਨੂੰ ਲੱਗਣ ਲੱਗ ਜਾਂਦਾ ਵੀ ਗੁਰਦੁਆਰੇ ਵਿੱਚ ਸਭ ਤੋਂ ਵੱਧ ਬਦਨਾਮੀ ਮਾਇਆ ਦੀ ਹੁੰਦੀ ਹੈ। ਜਦ ਕਿ ਤੁਸੀਂ ਦੇਖੋ ਗੁਰਦੁਆਰੇ 'ਚ ਸਭ ਤੋਂ ਪਹਿਲਾਂ ਗੋਲਕ ਪਈ ਹੁੰਦੀ ਹੈ। ਜੇ ਮਾਇਆ ਏਡੀਓ ਮਾੜੀ ਗੁਰੂ ਚਰਨਾਂ 'ਚ ਕਿਉਂ ਰੱਖੀ ਹੈ? ਨਹੀਂ, ਅਸਲ 'ਚ ਅਸੀਂ ਸਮਝਦੇ ਨਹੀਂ। ਸਿੱਖ ਨੂੰ ਕਦੇ ਵੀ ਗਰੀਬ ਨਹੀਂ ਸਤਿਗੁਰੂ ਨੇ ਕਿਹਾ ਵੀ ਇਹ ਹੋਵੇ। ਹਾਂ, ਮਨ ਦੀ ਗਰੀਬੀ ਹੋਵੇ, ਇਹਦੇ ਕੋਲ ਗੱਲ ਵੱਖਰੀ ਹੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੇ, ਹਿਰਦੇ ਵਿੱਚ ਹਉ ਤਿਸ ਘੋਲ ਕਮਾਇਆ, ਗੁਰਮਤਿ ਹਿਰਦੈ ਗਰੀਬੀ ਆਵੇ। ਹਿਰਦੈ ਅੰਦਰੋਂ ਨਿਮਰਤਾ ਦਾ ਧਾਰਨੀ ਹੋਵੇ। ਜਦੋਂ ਤੁਸੀਂ ਪੜ੍ਹੋਗੇ ਨਾ ਸ਼੍ਰੀ ਰਾਗ ਦੀ ਸ਼ੁਰੂਆਤ, ਗੁਰੂ ਗ੍ਰੰਥ ਸਾਹਿਬ ਦਾ ਸ਼੍ਰੀ ਰਾਗ ਸ਼ੁਰੂ ਹੁੰਦਾ 14ਵੇਂ ਅੰਕ ਤੋਂ। ਉੱਥੇ ਪਹਿਲਾ ਸ਼ਬਦ ਹੀ ਹੈ ਵੀ ਸਿੱਖ ਦਾ ਘਰ ਇਹੋ ਜਿਹਾ ਹੋਵੇ ਨਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਗੋਹੈ ਚੜਾਓ, ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੇ ਚਾਓ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ। ਇਹ ਕਦੇ ਵੀ ਨਹੀਂ ਕਿਹਾ ਵੀ ਸਿੱਖ ਮੰਗਤਿਆਂ ਵਾਂਗੂ ਤੁਰਿਆ ਫਿਰਦਾ ਰਵੇ। ਸਿੱਖ ਬਹੁਤ ਅਮੀਰ ਹੋਵੇ, ਇਹਦੇ ਘਰ ਨੂੰ ਬੰਦਾ ਖਲੋ ਕੇ ਦੇਖੇ ਵੀ ਆ ਕਿਹਦਾ ਘਰ ਹੋ ਸਕਦਾ, ਐਡਾ ਅਮੀਰ ਹੋਵੇ। ਪਰ ਹਾਂ, ਉਹਦੇ ਅੰਦਰੋਂ ਇਨਸਾਨੀਅਤ ਨਾ ਗਵਾਚੇ ਕਦੇ, ਉਹਦੇ ਅੰਦਰੋਂ ਸੱਚ ਧਰਮ ਨਾ ਕਦੇ ਗਵਾਚੇ। ਉਹ ਇਵੇਂ ਦਾ ਸਿੱਖ ਹੋਵੇ, ਇੰਨਾ ਅਮੀਰ ਹੋਵੇ। ਹੁਣ ਆਪਾਂ ਆਪਣੀ ਗੱਲ ਵੱਲ ਚੱਲੀਏ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਦੁਨੀ ਚੰਦ ਨੂੰ ਸਮਝਾਇਆ, ਸੱਜਣਾ ਇਸ ਮਾਇਆ ਨਾਲ ਕਿਸੇ ਦਾ ਦੁੱਖ ਵੀ ਵੰਡਾ ਕੇ ਦੇਖ, ਕਿਸੇ ਦੇ ਜੀਵਨ ਦੀ ਸਾਂਝ ਵੀ ਪਾ ਕੇ ਦੇਖ। ਤੈਨੂੰ ਜੇ ਨਾਲ ਦਿਆਂ ਨਾਲ ਸਾਂਝ ਨਹੀਂ ਨਾ ਪਈ, ਫਿਰ ਇਕੱਲੇ ਧਨ ਨੇ ਤੇਰਾ ਕੁਛ ਨਹੀਂ ਕਰਨਾ। ਸਤਿਗੁਰੂ ਇੱਥੋਂ ਲਾਹੌਰ ਤੋਂ ਹੁਣ ਅੱਗੇ ਗਏ ਨੇ, ਅੱਗੇ ਚਲੇ ਗਏ ਤਲਵੰਡੀ। ਤਲਵੰਡੀ ਵਿੱਚ ਕੁਛ ਦਿਨ ਪਹਿਲਾਂ ਤਾਂ ਪਿਤਾ ਜੀ ਆ ਕੇ ਗਏ ਸਨ, ਦੇਖ ਕੇ ਗਏ ਸਨ ਮੇਰਾ ਪੁੱਤ ਮੋਦੀ ਖਾਨੇ 'ਚ ਬੜਾ ਨਾਂ ਕਮਾ ਰਿਹਾ ਹੈ। ਅੱਜ ਵਾਂਗੂ ਮੋਬਾਈਲ ਤਾਂ ਹੁੰਦੇ ਨਹੀਂ ਸੀ, ਤੇ ਆਪਣੇ ਦਿਮਾਗ ਵਿੱਚ ਸ਼ਕਲ, ਆਪਣੇ ਦਿਮਾਗ ਵਿੱਚ ਤਸਵੀਰ ਬਣਾ ਕੇ ਗਏ ਨੇ ਵੀ ਮੇਰਾ ਪੁੱਤ ਬਹੁਤ ਵੱਡਾ ਅਫਸਰ ਲੱਗਿਆ ਹੋਇਆ, ਉਹ ਮੋਦੀ ਖਾਨੇ ਨੂੰ ਚਲਾ ਰਿਹਾ, ਕਿੰਨੇ ਨੌਕਰ ਚਾਕਰ ਉਹਦੇ ਕੋਲ ਨੇ, ਘਰਵਾਲੀ, ਬੱਚੇ, ਪਰਿਵਾਰ, ਹੁਣ ਸਾਰਿਆਂ ਨੂੰ ਸੰਭਾਲ ਲਿਆ, ਤੇ ਮਾਤਾ ਪਿਤਾ ਬਹੁਤ ਖੁਸ਼ ਨੇ। ਤੇ ਕੁਛ ਦਿਨ ਪਹਿਲਾਂ ਦੀ ਬਣੀ ਹੋਈ ਤਸਵੀਰ, ਤੇ ਅੱਜ ਉਹਦਾ ਪੁੱਤ ਉਹਦੇ ਸਾਹਮਣੇ ਭਗਵੇਂ ਕੱਪੜਿਆਂ 'ਚ ਖੜਾ ਹੋਵੇ। ਸੋਚ ਕੇ ਦੇਖੋ, ਮਹਿਤਾ ਕਾਲੂ ਦੀ ਉਮਰ ਇਸ ਵੇਲੇ 67 ਸਾਲ ਹੈ। 1507 ਸੰਨ ਦੀ ਆਪਾਂ ਗੱਲ ਕਰਦੇ ਆ ਰਹੇ ਹਾਂ। 1440 ਸੰਨ ਵਿੱਚ ਮਹਿਤਾ ਕਾਲੂ ਦਾ ਜਨਮ ਹੋਇਆ ਸੀ। 67 ਸਾਲ ਉਮਰ ਹੈ ਇਸ ਵੇਲੇ ਮਹਿਤਾ ਕਾਲੂ ਦੀ। ਤੇ ਇਸ ਉਮਰ ਵਿੱਚ ਇਹੋ ਜਿਹੇ ਹਾਲਾਤਾਂ ਵਿੱਚ ਉਹਦਾ ਪੁੱਤ ਸਾਹਮਣੇ ਆ ਜਾਏ, ਨਾਲ ਭਾਈ ਮਰਦਾਨਾ ਖਲੋਤਾ ਹੈ। ਇੱਕ ਵਾਰੀ ਕੁਰਲਾ ਉੱਠੇ, ਸਤਿਗੁਰੂ ਮਿਲੇ ਆਪਣੇ ਮਾਂ ਬਾਪਾਂ ਨੂੰ, ਉਹਨਾਂ ਨੂੰ ਧੀਰਜ ਦਿੱਤਾ, ਬਚਨ ਆਖਿਆ। ਸਤਿਗੁਰੂ ਨੇ ਸਾਰੀ ਗੱਲਬਾਤ ਸਮਝਾਈ। ਰਾਏ ਬੁਲਾਰ ਵੀ ਆਇਆ, ਰਾਏ ਬੁਲਾਰ ਨੂੰ ਵੀ ਬਹੁਤ ਪਿਆਰ ਕੀਤਾ। ਸਤਿਗੁਰੂ ਜੀ ਨੇ ਭਾਈ ਮਰਦਾਨੇ ਨੂੰ ਵੀ ਭੇਜਿਆ ਵੀ ਮਰਦਾਨਿਆ ਤੂੰ ਵੀ ਆਪਣੇ ਘਰ ਦਾ ਪਤਾ ਕਰਕੇ ਆ। ਔਰ ਯਕੀਨ ਕਰਕੇ ਜਾਣਿਓ, ਮੈਂ ਵਾਰ-ਵਾਰ ਬੇਨਤੀ ਕਰਦਾ ਆ ਰਿਹਾ ਵੀ ਭਾਈ ਮਰਦਾਨੇ ਦੀ ਉਹ ਤਸਵੀਰ ਨਹੀਂ ਹੈ ਜਿਹੜੀ ਤਸਵੀਰ ਅਸੀਂ ਪ੍ਰਗਟ ਕਰਦੇ ਹਾਂ, ਉਹ ਤਸਵੀਰ ਨਹੀਂ ਹੈ। ਸਤਿਗੁਰੂ ਜੀ ਨੇ ਰਾਏ ਬੁਲਾਰ ਦੀ ਡਿਊਟੀ ਲਾਈ ਵੀ ਭਾਈ ਮਰਦਾਨੇ ਦੇ ਘਰ ਦਾ ਖਿਆਲ ਰੱਖਿਓ। ਸਤਿਗੁਰੂ ਜੀ ਨੇ ਆਪਣੇ ਪਿਤਾ ਤੇ ਮਾਤਾ ਦੀ ਡਿਊਟੀ ਲਾਈ ਵੀ ਭਾਈ ਮਰਦਾਨੇ ਦੇ ਘਰ ਦਾ ਖਿਆਲ ਰੱਖਿਓ, ਮੇਰੇ ਨਾਲ ਚੱਲਿਆ। ਇਹ ਇੱਕੋ ਇੱਕ ਕਮਾਊ ਪੁੱਤ ਹੈ ਉਹਨਾਂ ਦਾ, ਇਕੱਲਾ ਪੁੱਤ ਹੈ। ਹੁਣ ਜਦੋਂ ਗੁਰੂ ਨਾਨਕ ਸਾਹਿਬ ਜੀ ਤੁਰਨ ਲੱਗੇ ਨੇ ਨਾ, ਮਾਂ ਨੇ ਗਲਵੱਕੜੀ ਪਾਈ ਹੋਈ ਹੈ, ਛੱਡਦੀ ਨਹੀਂ।
ਜਿੰਨੀ ਵਾਰੀ ਗੁਰੂ ਨਾਨਕ ਸਾਹਿਬ ਆਪਣੀ ਗਲਵਕੜੀ ਢਿੱਲੀ ਕਰਦੇ ਨੇ, ਮਾਂ ਉਨੀ ਘੁੱਟ ਕੇ ਪਾ ਲੈਂਦੀ ਹੈ, ਨਹੀਂ ਛੱਡਦੀ। ਸਤਿਗੁਰੂ ਨੇ ਫਿਰ ਮਾਂ ਦੇ ਅੱਥਰੂ ਪੂੰਝੇ। ਕਹਿਣ ਲੱਗੇ, ਮਾਂ ਕੁਛ ਕਹਿਣਾ ਚਾਹੁੰਦੀ ਹੈ? ਮਾਂ ਕਹਿਣ ਲੱਗੀ, ਹਾਂ ਪੁੱਤ, 4-5 ਹੀ ਦਿਨ ਹੋਏ ਨੇ ਮੈਂ ਤੇਰੇ ਪਿਤਾ ਕੋਲ ਬੈਠੀ ਸਾਂ ਤੇ ਤੇਰਾ ਪਿਤਾ ਕਹਿ ਰਿਹਾ ਸੀ, ਤ੍ਰਿਪਤਾ, ਹੁਣ ਮੇਰੇ ਮਨ 'ਚ ਇੱਕੋ ਹੀ ਰੀਝ ਬਾਕੀ ਰਹਿ ਗਈ ਹੈ, ਬਾਕੀ ਸਾਰੀਆਂ ਮੇਰੀਆਂ ਰੀਝਾਂ ਪੂਰੀਆਂ ਹੋ ਗਈਆਂ। ਮੈਂ ਐਵੇਂ ਹੀ ਕਲਪਦਾ ਸਾਂ। ਗੁਰੂ ਨਾਨਕ ਸਾਹਿਬ ਲਈ ਮੈਨੂੰ ਨਹੀਂ ਸੀ ਪਤਾ ਉਹ ਏਡੀਆਂ ਬਰਕਤਾਂ ਦਾ ਮਾਲਕ ਹੈ। ਹੁਣ ਮੈਨੂੰ ਕੋਈ ਚਿੰਤਾ ਨਹੀਂ, ਹੁਣ ਮੈਨੂੰ ਇੱਕੋ ਹੀ ਰੀਝ ਬਾਕੀ ਰਹਿ ਗਈ, ਕਿਤੇ ਉਹ ਪੂਰੀ ਕਰ ਦੇਵੇ ਰੱਬ। ਸਤਿਗੁਰੂ ਕਹਿਣ ਲੱਗੇ, ਕੀ ਕਹਿੰਦੇ ਸਨ? ਕਹਿਣ ਲੱਗੇ, ਕਹਿੰਦੇ ਸਨ, ਤੇਰੇ ਪਿਤਾ ਜੀ ਕਹਿੰਦੇ ਸਨ ਭਈ ਮੈਂ ਨਾਨਕ ਦੇ ਨੂੰ ਖੜਾ ਵੀ ਨਹੀਂ ਸਕਿਆ, ਮੈਂ ਤੇ ਐਵੇਂ ਝਿੜਕਦਾ ਹੀ ਰਿਹਾ, ਮੈਂ ਨਾਨਕ ਨੂੰ ਖੜਾ ਵੀ ਨਹੀਂ ਸਕਿਆ, ਮੈਂ ਉਹਨੂੰ ਪਿਆ ਵੀ ਨਹੀਂ ਸਕਿਆ ਉਸ ਢੰਗ ਨਾਲ, ਮੈਂ ਉਹਦੇ ਨਾਲ ਪਿਆਰ ਵੀ ਨਹੀਂ ਕਰ ਸਕਿਆ, ਮੈਂ ਉਵੇਂ ਦੇ ਲਾਡ ਨਹੀਂ ਲਡਾ ਸਕਿਆ, ਤੇ ਨਾ ਹੀ ਮੈਂ ਉਹਨੂੰ ਆਪਣੇ ਚਿੱਤੋਂ ਕੋਈ ਇਹੋ ਜਿਹਾ ਸਨਮਾਨ ਦੇ ਸਕਿਆ, ਉਹਦੇ ਹੱਥ ਦੀਆਂ ਰੋਟੀਆਂ ਨਹੀਂ ਮੈਂ ਖਾ ਸਕਿਆ। ਪਰ ਚਲੋ ਹੁਣ ਇੱਕੋ ਹੀ ਰੀਝ ਹੈ ਮੇਰੀ, ਭਈ ਜਦੋਂ ਮੈਂ ਦੁਨੀਆ ਤੋਂ ਜਾਵਾਂ ਨਾ ਤਾਂ ਮੇਰੀ ਅਰਥੀ ਨੂੰ ਕੰਧਾ ਮੇਰਾ ਪੁੱਤ ਲਾਵੇ, ਤੇ ਮੇਰੀ ਇੱਕੋ ਹੀ ਰੀਝ ਰਹਿ ਗਈ ਵੀ ਦੁਨੀਆ ਤੋਂ ਜਾਣ ਲੱਗਿਆਂ ਮੈਂ ਆਪਣੇ ਪੁੱਤ ਦੇ ਕੰਧਿਆਂ ਤੇ ਜਾਵਾਂ, ਮੈਂ ਬਗਾਨਿਆਂ ਦੇ ਕੰਧਿਆਂ ਤੇ ਨਾ ਜਾਵਾਂ। ਪੁੱਤ ਤੂੰ ਤੁਰ ਚੱਲਿਆ ਪਰਦੇਸੀ, ਤੇਰਾ ਬਾਪ 67 ਸਾਲ ਦੀ ਉਮਰ 'ਚ ਹੋ ਗਿਆ, ਕੀ ਪਤਾ ਕਦੋਂ ਸੱਦਾ ਆ ਜਾਏ। ਗੁਰੂ ਨਾਨਕ ਸਾਹਿਬ ਨੇ ਫਿਰ ਪਿਆਰ ਕੀਤਾ ਮਾਂ ਨੂੰ। ਕਹਿੰਦੇ, ਮਾਂ ਮੈਂ ਤੇਰੇ ਨਾਲ ਵਾਅਦਾ ਕਰਨਾ ਹੈ, ਜਦੋਂ ਮੇਰੀ ਲੋੜ ਪਈ ਨਾ ਮੈਂ ਤੁਹਾਡੇ ਕੋਲ ਹੋਵਾਂਗਾ। ਇੱਕ ਵੀ ਫਰਜ਼ ਗੁਰੂ ਨਾਨਕ ਸਾਹਿਬ ਨੇ ਅਧੂਰਾ ਨਹੀਂ ਛੱਡਿਆ। ਕਹਿਣ ਲੱਗੇ, ਮਾਂ ਮੈਂ ਤੁਹਾਡੇ ਕੋਲ ਹੋਵਾਂਗਾ। ਮਹਿਤਾ ਕਾਲੂ ਜੀ ਨੂੰ ਮਿਲੇ, ਸੀਨੇ ਲਾਇਆ, ਮਾਂ ਨੂੰ ਮਿਲੇ, ਰਾਏ ਬੁਲਾਰ ਨੂੰ ਮਿਲੇ, ਬਹੁਤ ਪਿਆਰ ਕੀਤਾ, ਤੁਰ ਚੱਲਿਆ ਪਰਦੇਸੀ। ਇੱਕ ਵਾਰੀ ਮੈਂ ਤੁਹਾਡਾ ਧਿਆਨ ਫਿਰ ਦਿਵਾਉਣਾ ਚਾਹੁੰਦਾ ਹਾਂ। ਮੈਂ ਹੈਰਾਨ ਹੁੰਦਾ ਵੀ ਸਿੱਖ ਕਿਵੇਂ ਗੁਰੂ ਤੋਂ ਦੂਰ ਹੋ ਜਾਂਦਾ ਹੈ। ਮੈਂ ਹੈਰਾਨ ਹੁੰਦਾ। ਉਹਦੇ ਕੋਲ ਜ਼ਮੀਨ ਦਾ ਅੰਤ ਨਹੀਂ, ਗੁਰੂ ਨਾਨਕ ਸਾਹਿਬ ਦੇ ਕੋਲ ਕਈ ਪੀੜ੍ਹੀਆਂ ਰੋਟੀ ਖਾ ਸਕਦੀਆਂ ਸਨ। ਨਾ ਪੈਸੇ ਦੀ ਕਮੀ, ਨਾ ਪਦਵੀ ਦੀ ਕਮੀ। ਉਸ ਪਾਸੇ ਦਾ ਰਾਏ ਬੁਲਾਰ ਗੁਰੂ ਨਾਨਕ ਸਾਹਿਬ ਦੇ ਦਰ ਦਾ ਆਸ਼ਿਕ ਹੋਵੇ। ਕੋਈ ਪੱਖ ਦੇਖੋ ਜਿਹੜਾ ਤੁਹਾਨੂੰ ਕਮਜ਼ੋਰ ਨਜ਼ਰ ਆਉਂਦਾ ਹੋਵੇ, ਕੋਈ ਪੱਖ ਦੇਖੋ। ਆਗਿਆਕਾਰ ਘਰ ਵਾਲੀ ਹੈ, ਬੱਚੇ ਆਗਿਆਕਾਰੀ ਨੇ, ਹਰ ਪੱਖ ਹੈ। ਉਹ ਫਿਰ ਵੀ ਗੁਰੂ ਨਾਨਕ ਤੁਰਨ ਲੱਗਾ ਹੈ ਉਹ ਕੋੜੀਆਂ ਨੂੰ ਗਲਵੱਕੜੀਆਂ ਪਾਉਣ ਵਾਸਤੇ। ਫਿਰ ਵੀ ਗੁਰੂ ਨਾਨਕ ਤੁਰਨ ਲੱਗਾ ਹੈ ਗਰੀਬਾਂ ਦੀਆਂ ਝੁੱਗੀਆਂ 'ਚ ਰਹਿਣ ਵਾਸਤੇ। ਫਿਰ ਵੀ ਗੁਰੂ ਨਾਨਕ ਤੁਰਨ ਲੱਗਾ ਹੈ ਕਿਸੇ ਗਰੀਬਾਂ ਦੇ ਅੱਥਰੂ ਪੂੰਝਣ ਵਾਸਤੇ। ਫਿਰ ਵੀ ਗੁਰੂ ਨਾਨਕ ਤੁਰਨ ਲੱਗਾ ਹੈ ਕਿਸੇ ਭੁੱਲਿਆਂ ਨੂੰ ਰਾਹੇ ਪਾਉਣ ਵਾਸਤੇ। ਉਹ ਬੜੀ ਸੁੱਖਾਂ ਭਰੀ ਜ਼ਿੰਦਗੀ ਗੁਜ਼ਾਰ ਸਕਦਾ ਸੀ। ਮਨਾ ਕਿਵੇਂ ਭੁੱਲ ਜਾਣਾ ਤੂੰ ਆਪਣੇ ਗੁਰੂ ਦਾ ਕਰਜ਼? ਮਨਾ ਕਿਵੇਂ ਭੁੱਲ ਜਾਣਾ ਤੂੰ ਗੁਰੂ ਨਾਨਕ ਸਾਹਿਬ ਦਾ ਪਿਆਰ? ਉਹਨੇ ਤੇਰੀ ਖਾਤਰ ਕੋੜੀਆਂ ਦੀਆਂ ਝੁੱਗੀਆਂ ਵਿੱਚ ਰਾਤਾਂ ਕੱਟੀਆਂ। ਮੇਰਾ ਸਿੱਖ ਸੁਖੀ ਬਸੇ। ਤਲਵੰਡੀ ਤੋਂ ਪਾਤਸ਼ਾਹ ਤੁਰ ਪਏ ਨੇ। ਹੁਣ ਉਦਾਸੀ ਸ਼ੁਰੂ ਹੋ ਗਈ ਹੈ। ਉਦਾਸੀ ਦਾ ਮਤਲਬ ਪ੍ਰਚਾਰਕ ਦੌਰਾ। ਇਹ ਪਹਿਲਾ ਪ੍ਰਚਾਰਕ ਦੌਰਾ ਹੈ ਨਾ ਜਿਹੜਾ, ਇਹ 8.25 ਸਾਲ ਦਾ ਹੈ। ਸ਼ੁਰੂ ਹੋ ਗਈ ਹੁਣ, ਇੱਥੋਂ ਸ਼ੁਰੂਆਤ ਹੁੰਦੀ ਹੈ। ਇੱਕ ਪਲ ਮੈਂ ਤੁਹਾਡਾ ਹੋਰ ਲਵਾਂ। ਜਿਹੜੇ ਮੇਰੀ ਉਮਰ ਦੇ ਨੇ ਨਾ, ਉਹਨਾਂ ਨੂੰ ਜ਼ਰੂਰ ਪਤਾ ਹੋਵੇਗਾ, ਇਹਨਾਂ ਮੁਲਕਾਂ 'ਚ ਆਏ ਉਦੋਂ ਨਾ ਤਾਂ ਫੋਨ ਹੁੰਦੇ ਸੀ, ਨਾ ਪਿੰਡਾਂ ਵਿੱਚ ਕੋਈ ਹੋਰ ਸਾਧਨ ਹੁੰਦੇ ਸੀ। ਇੱਥੋਂ ਚਿੱਠੀਆਂ ਪਾਉਂਦੇ ਸਨ, ਤੇ ਚਿੱਠੀ ਨੇ ਮਹੀਨੇ ਤੱਕ ਜਾ ਕੇ ਪਹੁੰਚਣਾ। ਫਿਰ ਉਹਨਾਂ ਨੇ ਚਿੱਠੀ ਪੜ੍ਹਨੀ, ਫਿਰ ਉਹਨਾਂ ਨੇ ਪਾਉਣੀ, ਮਹੀਨੇ ਤੱਕ ਇੱਥੇ ਪਹੁੰਚਣੀ।
ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਉਹ ਜਦੋਂ 8, 10, 12 ਸਾਲਾਂ ਬਾਅਦ ਇੱਥੋਂ ਬੰਦਾ ਇੰਡੀਆ ਜਾਂਦਾ ਸੀ ਨਾ, ਘਰ ਦੇ ਉਹਦੀ ਆਵਾਜ਼ ਨਹੀਂ ਸੀ ਪਛਾਣਦੇ, ਕਿਉਂਕਿ 12, 13, 13 ਸਾਲਾਂ ਬਾਅਦ ਆਵਾਜ਼ ਸੁਣਨ ਨੂੰ ਮਿਲਦੀ ਸੀ। ਕੱਲੀ ਆਵਾਜ਼, ਸ਼ਕਲ ਦੇਖਣੀ ਤਾਂ ਬੜੀ ਦੂਰ ਦੀ ਗੱਲ ਹੁੰਦੀ ਸੀ। ਆਵਾਜ਼ ਵੀ 10, 10 ਸਾਲਾਂ ਬਾਅਦ ਸੁਣਨ ਨੂੰ ਮਿਲਦੀ ਸੀ ਸਾਡੇ ਵੱਡਿਆਂ ਦੀ। ਤੇ ਸੋਚ ਕੇ ਦੇਖੋ, ਮਾਂ ਤ੍ਰਿਪਤਾ ਨੂੰ ਤਾਂ ਆਵਾਜ਼ ਵੀ ਨਹੀਂ ਸੀ ਸੁਣਦੀ, ਤੇ ਮਾਂ ਤ੍ਰਿਪਤਾ ਕੋਲ ਤਾਂ ਕੋਈ ਚਿੱਠੀ ਵੀ ਨਹੀਂ ਆਈ, ਕਿਉਂਕਿ ਗੁਰੂ ਨਾਨਕ ਸਾਹਿਬ ਕਿਹੜਾ ਇੱਕ ਜਗ੍ਹਾ ਤੇ ਠਹਿਰਦੇ ਸਨ ਵੀ ਚਿੱਠੀ ਪਾ ਦਿੰਦੇ। ਮਨਾ ਉਹਨਾਂ ਗੱਲਾਂ ਨੂੰ ਚੇਤਾ ਰੱਖਿਆ ਕਰ ਜਿਹੜੀਆਂ ਗੁਰੂ ਨੇ ਤੇਰੇ ਵਾਸਤੇ ਕੀਤੀਆਂ ਨੇ। ਇੱਥੋਂ ਸਤਿਗੁਰੂ ਜੀ ਚੱਲ ਕੇ ਜਿਹੜਾ ਪਹਿਲਾ ਸਥਾਨ ਆਇਆ ਉਹ ਹੈ ਅਹਿਮਨਾਬਾਦ। ਅਹਿਮਨਾਬਾਦ ਦੀ ਕੁਝ ਗੱਲ ਤੁਸੀਂ ਢਾਡੀ ਸਿੰਘਾਂ ਪਾਸੋਂ ਸਰਵਣ ਕੀਤੀ ਹੈ, ਮੈਂ ਦੂਜੇ ਪੱਖ ਹੀ ਤੁਹਾਡੇ ਨਾਲ ਸਾਂਝੇ ਕਰਾਂਗਾ, ਉਹ ਨਹੀਂ ਕਰਾਂਗਾ। ਅਹਿਮਨਾਬਾਦ ਦੇ 3 ਨਾਂ ਨੇ। ਇੱਕ ਸੈਦਪੁਰਾ, ਇਹਦਾ ਮੂਲ ਨਾਂ ਹੈ ਸੈਦਪੁਰਾ, ਬਹੁਤ ਧਿਆਨ ਦਿਓ। ਦੂਜਾ ਨਾਂ ਇਹਦਾ ਸ਼ੇਰਗੜ੍ਹ, ਤੀਜਾ ਇਹਦਾ ਨਾਂ ਹੈ ਅਹਿਮਨਾਬਾਦ। ਸ਼ੇਰਗੜ੍ਹ ਸ਼ੇਰਸ਼ਾਹ ਸੂਰੀ ਨੇ ਜਦੋਂ ਇਹਨੂੰ ਜਿੱਤਿਆ ਸੀ ਉਦੋਂ ਆਪਣੇ ਨਾਂ 'ਤੇ ਨਾਂ ਰੱਖ ਲਿਆ ਸੀ। ਫਿਰ ਅਕਬਰ ਬਾਦਸ਼ਾਹ ਦੇ ਵੇਲੇ ਇੱਕ ਅਹਿਲਕਾਰ ਆਇਆ ਮੁਹੰਮਦ ਆਮੀਨ, ਉਹਨੇ ਆਪਣੇ ਨਾਂ ਦੇ ਉੱਤੇ ਨਾਂ ਰੱਖਿਆ ਅਹਿਮਨਾਬਾਦ। ਇਹ ਅਹਿਮਨਾਬਾਦ ਕਰਕੇ ਪ੍ਰਸਿੱਧ ਹੈ। ਅਹਿਮਨਾਬਾਦ ਦੇ ਵੱਡੇ ਸਾਰੇ ਸ਼ਹਿਰ ਵਿੱਚ ਇੱਕ ਗਰੀਬੜਾ ਜਿਹਾ ਘਰ ਹੈ, ਉਹ ਹੈ ਭਾਈ ਲਾਲੋ ਦਾ। ਭਾਈ ਲਾਲੋ ਦੇ ਘਰ ਗੁਰੂ ਨਾਨਕ ਸਾਹਿਬ ਜੀ ਗਏ। ਉਹ ਤਰਖਾਣ ਹੈ। ਤਰਖਾਣ ਦਾ ਅਰਥ ਹੁੰਦਾ, ਤਰ ਦਾ ਮਤਲਬ ਹੁੰਦਾ ਦਰਖਤ, ਤਰਵਰ, ਤਰ ਦਰਖਤ ਨੂੰ ਕਹਿੰਦੇ ਨੇ। ਖਾਣ ਕਹਿੰਦੇ ਨੇ ਛਿੱਲਣ ਵਾਲਾ। ਜਿਹੜਾ ਦਰਖਤਾਂ ਦਾ ਕੰਮ, ਲੱਕੜ ਦਾ ਕੰਮ ਕਰਦਾ ਉਹਨੂੰ ਤਰਖਾਣ ਕਹਿੰਦੇ ਨੇ। ਸ਼ਿੰਬਾ ਕਹਿੰਦੇ ਨੇ ਜਿਹੜਾ ਕੱਪੜੇ ਛਾਪਦਾ ਹੈ। ਇਹੋ ਜਿਹੇ ਅਣਗਿਣਤ ਨਾਂ ਨੇ ਜਿਹੜੇ ਇਵੇਂ ਪੈਂਦੇ ਨੇ ਕਿਸੇ ਕਿਰਤ ਤੋਂ। ਘੁਮਿਆਰ ਹੁੰਦਾ ਜਿਹੜਾ ਚੱਕ ਨੂੰ ਘੁਮਾ ਕੇ ਆਪਣੀ ਕਿਰਤ ਕਰਦਾ। ਇਤਿਹਾਸਕ ਗੱਲ ਲੰਮੀ ਹੋ ਜਾਏਗੀ। ਹੁਣ ਗੁਰੂ ਨਾਨਕ ਸਾਹਿਬ ਜੀ ਭਾਈ ਲਾਲੋ ਦੇ ਘਰ ਗਏ ਨੇ। ਅੱਜ ਦੀ ਵਿਚਾਰ ਨੂੰ ਬਹੁਤ ਤਵੱਜੋ ਦੇ ਕੇ ਸੁਣਿਓ, ਮੈਂ ਬੇਨਤੀ ਕਰਾਂਗਾ। ਭਾਈ ਲਾਲੋ ਦੇ ਘਰ ਗਏ, ਬੂਹਾ ਖੜਕਾਇਆ, ਭਾਈ ਲਾਲੋ ਬਾਹਰ ਨਿਕਲਿਆ, ਬਹੁਤ ਪਿਆਰ ਕੀਤਾ। ਗੁਰੂ ਨਾਨਕ ਸਾਹਿਬ ਨੂੰ ਕਹਿਣ ਲੱਗਿਆ ਵੀ ਕੀ ਛਕੋਗੇ? ਸਾਹਿਬ ਕਹਿੰਦੇ ਜੋ ਤਿਆਰ ਹੈ। ਹੁਣ ਜਦੋਂ ਉਹ ਘਰ ਵਿੱਚ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਨਾ, ਤੇ ਉਦੋਂ ਗੋਹਿਆਂ ਨਾਲ ਅੱਗ ਬਾਲੀ ਜਾਂਦੀ ਸੀ। ਸ਼ਾਇਦ ਤੁਹਾਡੇ 'ਚੋਂ ਕਿਸੇ ਨੂੰ ਪਤਾ ਹੋਵੇ, ਪਿੰਡਾਂ 'ਚ ਗੋਹੇ ਬਾਲੇ ਕਰਦੇ ਸੀ, ਪਾਥੀਆਂ ਪੱਥ ਕੇ। ਤੇ ਜਦੋਂ ਗੋਹਿਆਂ ਦੀ ਅੱਗ ਬਾਲੀ, ਉਹ ਧੂੰਆਂ ਨਿਕਲਿਆ ਬਾਹਰ। ਦੂਜੇ ਪਾਸੇ ਮਲਕ ਭਾਗੋ ਦੇ ਘਰ ਸੁਨੇਹਾ ਚਲਾ ਗਿਆ ਵੀ ਭਾਈ ਲਾਲੋ ਦੇ ਘਰੋਂ ਧੂੰਆਂ ਨਿਕਲਦਾ ਹੈ। ਭਾਈ ਲਾਲੋ ਦੇ ਘਰੋਂ ਧੂੰਆਂ ਨਿਕਲਿਆ। ਤੇ ਮਲਕ ਭਾਗੋ ਦੇ ਅਹਿਲਕਾਰ ਭਾਈ ਲਾਲੋ ਦੇ ਘਰ ਆ ਗਏ। ਕਹਿਣ ਲੱਗੇ ਬਈ ਉਹ ਮਲਕ ਭਾਗੋ ਦੇ ਘਰ ਏਡਾ ਵੱਡਾ ਬ੍ਰਹਮਪ ਹੋ ਜਾਏ, ਤੂੰ ਆਪਣੇ ਘਰ ਕਿਵੇਂ? ਉਹਨੇ ਆਪਣੇ ਪਿਓ ਦਾ ਸਰਾਧ ਕੀਤਾ ਹੈ ਤੇ ਤੂੰ ਆਪਣੇ ਘਰ ਕਿਵੇਂ ਅੱਗ ਬਾਲ ਲਈ? ਉਹ ਕਹਿੰਦੇ ਵੀ ਸਰਣਾ ਸਾਡੇ ਮਹਿਮਾਨ ਆਏ ਨੇ, ਵੀ ਮੈਂ ਤਾਂ ਪ੍ਰਸ਼ਾਦਾ ਪਾਣੀ ਛਕਾਉਣਾ ਹੀ ਹੈ। ਉਹ ਕਹਿਣ ਲੱਗੇ ਨਹੀਂ, ਮਹਿਮਾਨਾਂ ਨੂੰ ਵੀ ਭੇਜੋ। ਇੱਕ ਪਲ ਰੁਕਣ ਲੱਗਾ। ਹੁਣ ਧਿਆਨ ਨਾਲ ਸੁਣਿਓ, ਯਾਦ ਰੱਖਿਓ, ਜਿਹੜਾ ਕਿਸੇ ਦੇ ਟੁਕੜਾਂ ਤੇ ਪਲਦਾ ਹੈ ਨਾ, ਉਹ ਕਦੇ ਸੱਚ ਨਹੀਂ ਕਹਿ ਸਕਦਾ। ਜਿਹਨੇ ਸੱਚ ਕਹਿਣਾ ਉਹਨੂੰ ਆਪਣੀ ਜ਼ਮੀਰ ਆਜ਼ਾਦ ਰੱਖਣੀ ਪਊਗੀ ਵੀ ਮੈਂ ਕਿਸੇ ਦੇ ਟੁਕੜਾਂ ਤੇ ਨਹੀਂ ਪਲਣਾ, ਟੁਕੜਾਂ ਤੇ ਨਹੀਂ ਕਿਸੇ ਦੇ ਪਲਣਾ। ਭਾਈ ਲਾਲੋ ਕਿੱਡਾ ਮਹਾਨ ਸਿੱਖ ਹੈ ਗੁਰੂ ਨਾਨਕ ਸਾਹਿਬ ਦਾ। ਉਹ ਕਿਸੇ ਦੇ ਟੁਕੜਾਂ ਤੇ ਨਹੀਂ ਪਲਦਾ, ਦਸਾਂ ਨੌਂ ਦੀ ਕਮਾਈ ਕਰਦਾ, ਰੱਜ ਕੇ ਕਮਾਈ ਕਰਦਾ, ਉਹਨੂੰ ਕੋਈ ਪਰਵਾਹ ਨਹੀਂ ਮਲਕ ਭਾਗੋ ਕੀ ਹੈ। ਹੁਣ ਦੂਜੀ ਤਸਵੀਰ ਦੇਖਿਓ ਜੀ। ਸਾਰਾ ਹੀ ਅਹਿਮਨਾਬਾਦ ਮਲਕ ਭਾਗੋ ਦੇ ਘਰ ਪ੍ਰਸ਼ਾਦਾ ਛਕਣ ਗਿਆ ਹੋਇਆ, ਲੇਕਿਨ ਜਿਹੜਾ ਉਹਨੂੰ ਇਹ ਅਹਿਸਾਸ ਕਰਵਾਇਆ ਵੀ ਆਹ ਖਾਣਾ ਤੇਰਾ ਗਰੀਬਾਂ ਦਾ ਖੂਨ ਹੈ। ਇਸ ਤੋਂ ਪਹਿਲਾਂ ਕਿੰਨੇ ਲੋਕ ਉੱਥੇ ਪ੍ਰਸ਼ਾਦਾ ਛਕਣ ਗਏ, ਕੋਈ ਨਹੀਂ ਬੋਲਿਆ। ਮਲਕ ਭਾਗੋ ਨੇ ਪੈਸੇ ਜੋ ਦੇਣੇ ਸੀ, ਕੋਈ ਕਿਵੇਂ ਬੋਲਦਾ? ਉਹ ਖਾਣਾ ਖਾ ਕੇ ਤੇ ਮਲਕ ਭਾਗੋ ਨੂੰ ਇਹ ਕਹਿ ਕੇ ਵੀ ਤਾਂ ਬਹੁਤ ਸਵਾਦ ਬਣਿਆ।
ਕਿੰਨੇ ਕਿੰਨੇ ਜਾਤਾਂ ਦੇ, ਕਿੰਨੇ ਧਰਮਾਂ ਦੇ ਲੋਕ ਉੱਥੇ ਗਏ ਹੋਣਗੇ, ਪਰ ਉਹਨਾਂ 'ਚੋਂ ਕੋਈ ਵੀ ਨਹੀਂ ਬੋਲਿਆ ਕਿੱਡਾ ਵੱਡਾ ਐਮਨਾਬਾਦ ਹੈ, ਤੁਸੀਂ ਸ਼ਹਿਰ ਦੇਖੋ ਕਦੇ ਜਾ ਕੇ, ਇੱਕ ਵੀ ਨਹੀਂ ਬੋਲਿਆ ਆਹ ਹੈ ਗੁਰੂ ਨਾਨਕ। ਸਿੱਖਾ ਤੈਨੂੰ ਤਾਂ ਇੰਨਾ ਮਾਣ ਹੋਣਾ ਚਾਹੀਦਾ ਨਾ ਵੀ ਮੈਂ ਗੁਰੂ ਨਾਨਕ ਦਾ ਸਿੱਖ ਹੈ, ਇੰਨਾ ਨਸ਼ਾ ਹੋਣਾ ਚਾਹੀਦਾ ਸਿੱਖ ਨੂੰ ਵੀ ਮੈਂ ਗੁਰੂ ਨਾਨਕ ਸਾਹਿਬ ਦਾ ਸਿੱਖ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੀ ਨਾ ਪਵੇ। ਇੱਕ ਵੀ ਬੰਦਾ ਨਹੀਂ ਮਲਕ ਭਾਗੋ ਦੇ ਘਰ ਜਾ ਕੇ ਬੋਲਿਆ ਭਈ ਇਹ ਤੇਰਾ ਖਾਣਾ ਗਲਤ ਹੈ, ਕਿਉਂਕਿ ਪੈਸੇ ਮਿਲਦੇ ਨੇ ਤੇ ਰੋਟੀ ਮਿਲਦੀ ਹੈ ਸਵਾਦ। ਹੁਣ ਜਦੋਂ ਵਾਰ-ਵਾਰ ਮਲਕ ਭਾਗੋ ਦੇ ਬੰਦੇ ਆ ਕੇ ਭਾਈ ਲਾਲੋ ਦੇ ਘਰ ਮਿੰਨਤਾਂ ਕਰਦੇ ਆ, ਤੇ ਸਤਿਗੁਰੂ ਭਾਈ ਮਰਦਾਨਾ ਜੀ ਮਲਕ ਭਾਗੋ ਦੇ ਘਰ ਗਏ ਨੇ ਹੁਣ, ਤੇ ਜਦੋਂ ਪ੍ਰਸ਼ਾਦਾ ਪਾਣੀ ਛਕਾਉਣ ਲੱਗੇ, ਸਾਹਿਬ ਕਹਿੰਦੇ ਵੀ ਅਸੀਂ ਛਕਣਾ ਨਹੀਂ ਹੈ। ਕਹਿੰਦੇ ਕਿਉਂ? ਲਾਡੋ ਦੇ ਘਰ ਛਕਿਆ? ਕਹਿੰਦੇ ਨਹੀਂ ਛਕਿਆ ਨਹੀਂ, ਹਜੇ ਤਾਂ ਤਿਆਰ ਹੀ ਕਰਦੇ ਸੀ, ਹਜੇ ਛਕਿਆ ਨਹੀਂ। ਫਿਰ ਇੱਥੇ ਕਿਉਂ ਨਹੀਂ ਛਕਣਾ? ਹਜ਼ੂਰ ਕਹਿਣ ਲੱਗੇ ਤੂੰ ਇੱਕ ਗੱਲ ਦੱਸ। ਉਦੋਂ ਇੱਕ ਸਿਸਟਮ ਹੁੰਦਾ ਸੀ, ਮੈਂ ਦਿਖਾ ਦਿਆਂ ਵੀ ਉਹ ਕਿਵੇਂ ਹੱਕ ਖਾਂਦਾ ਸੀ। ਇਹ ਗੱਲ ਥੋੜ੍ਹੀ ਪਕੜ ਵਿੱਚ ਰੱਖਿਓ। ਉਹ ਕੀ ਕਰਦੇ ਸੀ, ਜਿਹਦੀ ਜ਼ਮੀਨ ਹੈ ਨਾ ਉਹਨੇ ਕੁਛ ਨਹੀਂ ਕਰਨਾ, ਸਿਰਫ ਜ਼ਮੀਨ ਹੈ ਉਹਦੀ ਜ਼ਮੀਨ ਹੈ, ਪਰ ਜਿਹੜੇ ਬੰਦੇ ਨੇ ਉਸ ਵਿੱਚ ਵਾਹੀ ਕਰਨੀ, ਸਾਰਾ ਪਰਿਵਾਰ ਉਹਨੇ ਮਿਹਨਤ ਕਰਨੀ ਹੈ, ਸਾਰੇ ਪਰਿਵਾਰ ਨੇ ਲੱਗ ਕੇ ਮਿਹਨਤ ਕਰਨੀ ਹੈ। ਅਤੇ ਉਹਨੇ ਜਦੋਂ ਹਿੱਸਾ ਦੇਣਾ ਹੈ ਅਤੇ ਉਹਨੇ ਹਿੱਸਾ ਇਹ ਦੇਣਾ ਵੀ ਜਿੰਨੀ ਫਸਲ ਹੋਈ ਉਹਦੇ 'ਚੋਂ ਤੇਰੇ ਘਰ ਦੇ 5 ਮੈਂਬਰ ਨੇ, 6 ਮੈਂਬਰ ਨੇ, ਉਹ 6 ਭਰੀਆਂ ਬੰਨ੍ਹ ਕੇ, 6 ਪੰਡਾ ਬੰਨ੍ਹ ਕੇ ਲੈ ਜਾਣਾ ਬਸ। ਬਾਕੀ 99% ਜਿਹੜਾ ਸੀ ਉਹ ਜ਼ਮੀਨ ਤਾਂ ਉਹਦੇ ਵਿੱਚ ਜਾਂਦਾ ਸੀ, ਉਹ ਕਦੇ ਪਾਣੀ ਦਾ ਨੱਕਾ ਵੀ ਨਹੀਂ ਮੋੜਨ ਜਾਂਦਾ। ਜਿਹਦੀ ਜ਼ਮੀਨ ਹੈ ਉਹ ਇੱਕ ਵਾਰੀ ਵੀ ਨਹੀਂ ਜਾਂਦਾ ਜ਼ਮੀਨ 'ਚ। ਮਿਹਨਤ ਕਰਨ ਵਾਲੇ ਸਾਰਾ ਸਾਲ ਮਿਹਨਤ ਕਰਦੇ ਨੇ, ਪਰ ਉਹਨੂੰ ਮਿਲਦਾ ਕੀ ਹੈ? ਉਹਨੂੰ ਸਿਰਫ ਇੱਕ ਪੰਡ ਮਿਲਦੀ ਹੈ। ਫਿਰ ਉਹ ਬਾਕੀ ਕਰਜ਼ਾ ਲੈ ਕੇ, ਬਾਕੀ ਮਿਹਨਤਾਂ ਕਰਕੇ, ਬਾਕੀ ਕੰਮ ਕਰਕੇ ਉਹ ਆਪਣੇ ਘਰ ਦੇ ਗੁਜ਼ਾਰੇ ਜੋਗਾ ਪ੍ਰਬੰਧ ਕਰਦਾ ਸੀ। ਇਵੇਂ ਉਹ ਦੂਜਿਆਂ ਦਾ ਹੱਕ ਖਾਂਦਾ ਸੀ। ਗੁਰੂ ਨਾਨਕ ਸਾਹਿਬ ਨੇ ਉਹਨੂੰ ਦਰਸਾਇਆ, ਭਲਿਆ ਤੂੰ ਕਿਸੇ ਦਾ ਹੱਕ ਖਾਣਾ ਹੈ, ਅਤੇ ਆਹ ਜਿਹੜੀ ਤੇਰੀ ਰੋਟੀ ਹੈ ਨਾ ਤਾਂ ਗਰੀਬਾਂ ਦਾ ਲਹੂ ਹੈ, ਇਹ ਮੈਂ ਨਹੀਂ ਖਾ ਸਕਦਾ। ਧੰਨ ਹੈ ਮਲਕ ਭਾਗੋ ਜਿਹਨੇ ਗੱਲ ਪ੍ਰਵਾਨ ਕੀਤੀ ਵੀ ਸਤਿਗੁਰੂ ਠੀਕ ਹੈ, ਮੈਂ ਅੱਜ ਤੋਂ ਬਾਅਦ ਜਸਾਂ ਨੋਹਾਂ ਦੀ ਕਿਰਤਕਾਰ ਕਰਕੇ ਖਾਇਆ ਕਰਾਂਗਾ, ਕਿਸੇ ਦਾ ਹੱਕ ਨਹੀਂ ਖਾਵਾਂਗਾ। ਭਾਈ ਲਾਲੋ ਕਿੱਡਾ ਚੰਗਾ ਹੈ ਜਿਹਨੇ ਦੂਜਿਆਂ ਨੂੰ ਵੀ ਕਿਸੇ ਦੇ ਘਰ ਦੀ ਕਮਾਈ ਖਾਣ ਦੀ ਉਹਦੀ ਬਜਾਏ ਸੱਚ ਦੀ ਗੱਲ ਦਰਸਾ ਦਿੱਤੀ। ਇੱਥੋਂ ਸਤਿਗੁਰੂ ਅੱਗੇ ਤੁਰੇ ਨੇ। ਇੱਕ ਪਲ ਮੈਂ ਤੁਹਾਡਾ ਦ੍ਰਿਸ਼ਟਾਂਤ ਦੇ ਕੇ ਫਿਰ ਗੱਲ ਅੱਗੇ ਤੁਰਨਾ ਹੈ। ਬੇਨਤੀ ਕਰ ਰਿਹਾ ਸੀ, ਕਈ ਦਿਨਾਂ ਤੋਂ ਲਗਾਤਾਰ ਕਰਦਾ ਆ ਰਿਹਾ ਵੀ ਜਿਨ੍ਹਾਂ ਨੇ ਬਹੁਤੀ ਦੁਨੀਆ 'ਚ ਅੱਤ ਚੁੱਕੀ ਹੋਈ ਸੀ ਨਾ, ਉਹ ਧਰਮੀ ਲੋਕ ਸਨ। ਮੈਂ ਸ਼ਬਦ ਕਹਿ ਦਿਆਂ, ਤਕਲੀਫ ਨਾ ਮੰਨਿਓ ਬਿਲਕੁਲ ਵੀ। ਅੱਜ ਵੀ ਬਹੁਤੇ ਅਖੌਤੀ ਧਰਮੀ ਅੱਤ ਚੁੱਕਦੇ ਨੇ। ਕਿਤੇ ਨਗਰ ਕੀਰਤਨ ਹੋਵੇ, ਨਿੱਕੀ ਜਿਹੀ ਗੱਲ ਤੋਂ ਲੜਾਈ। ਧਰਮ ਦੇ ਨਾਂ 'ਤੇ ਹੀ ਬਹੁਤਾ ਕੁਛ ਐਸਾ ਹੋ ਰਿਹਾ, ਤਾਂ ਹੀ ਇੰਨੀ ਤਸਵੀਰ ਵਿਗੜ ਗਈ। ਜਦ ਕਿ ਧਰਮ ਤਾਂ ਬਹੁਤ ਨੇੜੇ ਦੀ ਗੱਲ ਕਰਦਾ ਸੀ, ਉਹ ਤਾਂ ਮਾਨਵਤਾ ਦੀ ਗੱਲ ਸਿਖਾਉਂਦਾ ਸੀ। ਖੈਰ, ਜਿਹੜੇ ਬਹੁਤੀ ਹੱਥ ਚੁੱਕਣ ਵਾਲੇ ਬੰਦੇ ਨੇ ਨਾ, ਉਹ 3 ਗਿਣੇ ਨੇ ਸਤਿਗੁਰੂ ਨੇ। ਇੱਕ ਕਾਦੀ ਕੂੜ ਬੋਲ ਮਲ ਖਾਏ, ਇਹ ਵੀ ਦੇਖੋ ਧਰਮੀ ਬੰਦਾ ਕਾਜੀ। ਦੂਜਾ ਬ੍ਰਹਮਣ ਨਾਵੇ ਜੀਆਂ ਕਾਏ, ਇਹ ਵੀ ਧਰਮੀ ਬੰਦਾ। ਤੀਜਾ ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ, ਤਿੰਨਾਂ ਨੇ ਉਜਾੜਾ ਪਾਇਆ ਹੈ ਸੀ। ਚੌਥਾ ਬੰਦਾ ਕੋਈ ਨਹੀਂ ਗਿਣਿਆ ਹਜ਼ੂਰ ਨੇ। ਤਿੰਨੇ ਧਰਮੀ ਔਰ ਧਰਮ ਦੇ ਮੁਖੀ ਹੈ। ਹੁਣ ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਕਾਦੀ ਕੂੜ ਬੋਲ ਮਲ ਖਾਏ, ਇਹਦਾ ਅਰਥ ਹੈ ਵੀ ਕਾਜੀ ਜਿਹੜਾ ਉਹ ਝੂਠ ਬੋਲ ਕੇ ਗੰਦਗੀ ਖਾਂਦਾ ਹੈ। ਦੂਜਾ ਕੌਣ ਹੈ? ਬ੍ਰਹਮਣ। ਬ੍ਰਹਮਣ ਨਾਵੇ ਜੀਆਂ ਘਾਏ, ਬ੍ਰਹਮਣ ਜੀਵਾਂ ਨੂੰ ਮਾਰ ਕੇ, ਘਾਤ ਕਰਕੇ ਉਹਨਾਂ ਦਾ, ਫਿਰ ਨਹਾ ਕੇ ਕਹਿੰਦਾ ਮੈਂ ਪਵਿੱਤਰ ਹੋ ਗਿਆ, ਤੇ ਉਹਦੇ 'ਚੋਂ ਰੋਟੀ ਖਾਂਦਾ। ਇਹ ਤਾਂ ਬਹੁਤਾ ਖਤਰਨਾਕ ਹੈ। ਜੋਗੀ ਜੁਗਤ ਨਾ ਜਾਣੇ ਅੰਧ, ਜੋਗੀ ਜੁਗਤੀ ਨਹੀਂ ਜਾਣਦਾ ਜਿਉਣ ਦੀ। ਚਲੋ ਕਿਸੇ ਦਾ ਨੁਕਸਾਨ ਵੀ ਨਹੀਂ ਕਰ ਰਿਹਾ, ਜੰਗਲਾਂ 'ਚ ਬੈਠਾ, ਉਹਨੇ ਕੀ ਕਰਨਾ। ਬਹੁਤਾ ਖਤਰਨਾਕ ਕੌਣ ਹੋਇਆ? ਬ੍ਰਹਮਣ ਹੋਇਆ।
ਅੱਗੇ ਜ਼ਿਕਰ ਆਏਗਾ। ਉਹਨੇ ਕੀ ਕੀਤਾ ਹੋਇਆ ਸੀ, ਇੱਕ ਇਲਾਹਾਬਾਦ ਵਿੱਚ, ਇੱਕ ਬਨਾਰਸ ਵਿੱਚ, 2 ਜਗ੍ਹਾ ਤੇ ਆਰੇ ਲਾਏ ਹੋਏ ਸੀ ਵੀ ਜਿਹੜਾ ਬੰਦਾ ਆਪਣਾ ਸਭ ਕੁਝ ਬ੍ਰਾਹਮਣਾਂ ਨੂੰ ਦਾਨ ਕਰਕੇ ਆਰੇ ਨਾਲ ਚੀਰਿਆ ਜਾਵੇ ਨਾ, ਤੇ ਉਹਨੂੰ ਸਵਰਗ ਮਿਲਦਾ। ਉਹ ਲਿਖ ਕੇ ਦਿੰਦਾ ਸੀ। ਉਹ ਤਾਂ ਜੀਵਾਂ ਦਾ ਘਾਤ ਕਰਕੇ ਖਾ ਰਿਹਾ। ਤੇ ਇਹ ਇੱਕ ਅਸੂਲ ਹੈ ਵੀ ਜਿਹਦੀ ਜਾਨ ਬਹੁਤੀ ਖਤਰੇ 'ਚ ਹੋਵੇ ਪਹਿਲਾਂ ਉਹਨੂੰ ਬਚਾਉਣਾ ਪੈਂਦਾ ਹੈ। ਸਤਿਗੁਰੂ ਨੇ ਪਹਿਲੀ ਉਦਾਸੀ ਹਿੰਦੂ ਧਰਮ ਦੇ ਤੀਰਥਾਂ ਵੱਲ ਕੀਤੀ ਹੈ। ਤਾਂ ਕੀਤੀ ਹੈ ਵੀ ਉਹ ਤਾਂ ਮਾਰ ਰਿਹਾ ਜੀਵਾਂ ਨੂੰ, ਲੋਕਾਂ ਨੂੰ ਮਾਰ ਰਿਹਾ। ਉਹ ਤਾਂ ਲੁੱਟਣਾ ਚਲੋ ਗੱਲ ਵੱਖਰੀ ਹੈ। ਹੁਣ ਸਤਿਗੁਰੂ ਜੀ ਜਿੱਥੇ ਪਹਿਲੀ ਜਗ੍ਹਾ ਗਏ ਨੇ ਉਹ ਜਗ੍ਹਾ ਹਰਿਦੁਆਰ। ਤੁਹਾਨੂੰ ਕਿਤੇ ਵਕਤ ਮਿਲਿਆ, ਦੇਹਰਾਦੂਨ ਵਾਲੇ ਪਾਸੇ ਨੂੰ ਹੈ ਹਰਿਦੁਆਰ। ਇੱਥੇ ਸਤਿਗੁਰੂ ਜੀ ਹਰਿਦੁਆਰ ਗਏ। ਇਹ ਗੰਗਾ ਦੇ ਕਿਨਾਰੇ 'ਤੇ ਹੈ। ਇੱਥੇ ਸਤਿਗੁਰੂ ਜੀ ਨੇ ਜਦੋਂ ਜਾ ਕੇ ਦੇਖਿਆ ਤੇ ਲੋਕ ਨਾ ਜਿਹੜੇ ਉਹ ਸੂਰਜ ਨੂੰ ਪਾਣੀ ਦੇ ਰਹੇ ਨੇ। ਤੇ ਸਤਿਗੁਰੂ ਜੀ ਨੇ ਅੱਜ ਵਾਂਗੂ ਇਸ਼ਤਿਹਾਰ ਤਾਂ ਛਪਦੇ ਨਹੀਂ ਸੀ ਵੀ ਪਤਾ ਲੱਗ ਜਾਏ ਵੀ ਗੁਰੂ ਨਾਨਕ ਸਾਹਿਬ ਆ ਰਹੇ ਨੇ। ਉਹਨਾਂ ਨੇ ਆਪਣਾ ਪਾਪਾ ਪ੍ਰਗਟਾਉਣਾ ਹੀ ਹੁੰਦਾ ਸੀ ਨਾ ਕਿਸੇ ਤਰੀਕੇ। ਤੇ ਉਹ ਚੜ੍ਹਦੇ ਵਾਲੇ ਪਾਸੇ ਨੂੰ ਪਾਣੀ ਦੇ ਰਹੇ ਨੇ, ਗੁਰੂ ਨਾਨਕ ਸਾਹਿਬ ਛਿਪਦੇ ਵਾਲੇ ਪਾਸੇ ਨੂੰ ਪਾਣੀ ਦੇਣ ਲੱਗ ਪਏ। ਉਹ ਜਿਹੜੇ ਪਾਣੀ ਦੇ ਰਹੇ ਸਨ ਉਹਨਾਂ ਨੇ ਅੱਖ ਨਾਲ ਵੇਖਿਆ ਵੀ ਇਹ ਬੰਦਾ ਉਲਟਾ ਕੰਮ ਕਰ ਰਿਹਾ ਹੈ, ਇਹਨੂੰ ਪਤਾ ਨਹੀਂ ਹੈ, ਚਲੋ ਸਮਝਾ ਦਿੰਦੇ ਹਾਂ। ਕੁਛ ਲੋਕਾਂ ਨੇ ਜਾ ਕੇ ਉਹਨੂੰ ਕਿਹਾ ਵੀ ਬਾਬਾ ਇੱਧਰ ਨੂੰ ਪਾਣੀ ਨਹੀਂ ਦੇਈਦਾ। ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਇੱਧਰ ਨੂੰ ਦੇ ਲੈਂਦੇ, ਪਰ ਤੁਸੀਂ ਦਿੰਦੇ ਕਾਹਨੂੰ? ਕਹਿਣ ਲੱਗੇ ਸੂਰਜ ਨੂੰ ਪਾਣੀ ਦੇਣ ਲੱਗੇ ਆ। ਸਾਹਿਬ ਕਹਿੰਦੇ ਫਿਰ ਠੀਕ ਹੈ, ਫਿਰ ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕਰਨ ਦਿਓ। ਫਿਰ ਠੀਕ ਹੀ ਦੇ ਰਿਹਾ ਮੈਂ ਪਾਣੀ, ਤੁਸੀਂ ਆਪਣਾ ਕਰੋ, ਮੈਂ ਆਪਣਾ ਕਰਦਾ। ਉਹ ਕਹਿੰਦੇ ਉਹ ਕਿਵੇਂ? ਕਹਿਣ ਲੱਗੇ ਮੈਂ ਤਲਵੰਡੀ ਖੇਤੀ ਛੱਡ ਕੇ ਆਇਆ ਤੇ ਮੇਰੇ ਕੋਲ ਇੰਨਾ ਵਕਤ ਨਹੀਂ, ਮੈਂ ਥਾਂ ਥਾਂ ਫਿਰਦਾ ਤੇ ਮੈਂ ਸੋਚਿਆ ਇੱਥੋਂ ਬੁੱਕ ਭਰ ਕੇ ਪਾਣੀ ਦੇ ਸੁੱਟਾਂ ਤੇ ਸ਼ਾਇਦ ਤਲਵੰਡੀ ਪਹੁੰਚ ਜਾਏਗਾ। ਉਹ ਹੱਸੇ ਖੜਖੜਾ ਕੇ ਕਹਿੰਦੇ ਕਿੱਡੀ ਅਜੀਬ ਗੱਲ ਹੈ, ਬੁੱਕਾਂ ਨਾਲ ਸੁੱਟਿਆ ਪਾਣੀ ਤਲਵੰਡੀ ਪਹੁੰਚ ਜਾਏਗਾ। ਸਾਹਿਬ ਕਹਿੰਦੇ ਵੀ ਕਮਾਲ ਦੀ ਗੱਲ ਹੈ, ਉਹ ਤਾਂ ਇਸੇ ਧਰਤੀ 'ਤੇ ਹੈ, ਤਲਵੰਡੀ ਕਿਹੜਾ ਆਕਾਸ਼ ਵਿੱਚ ਹੈ? ਤਲਵੰਡੀ ਤਾਂ ਇਸੇ ਧਰਤੀ 'ਤੇ ਹੈ, ਮੈਂ ਸੁੱਟਾਂਗੇ ਤੇ ਪਹੁੰਚੇਗਾ ਹੀ ਨਾ। ਤੇ ਤੁਸੀਂ ਤਾਂ ਉਹ ਸੂਰਜ ਨੂੰ ਪਾਣੀ ਦੇ ਰਹੇ ਹੋ ਜਿਹੜਾ ਇੱਥੇ ਹੈ ਵੀ ਨਹੀਂ, ਜਿਹੜਾ ਧਰਤੀ 'ਤੇ ਵੀ ਨਹੀਂ, ਤੁਸੀਂ ਤਾਂ ਉਹਨੂੰ ਪਾਣੀ ਦੇ ਰਹੇ। ਦੂਜੀ ਗੱਲ, ਸੂਰਜ ਤੇ ਐਡਾ ਗਰਮੀ ਦਾ ਗੋਲਾ ਹੈ, ਉਹਦੇ ਤੱਕ ਤਾਂ ਤੁਹਾਡਾ ਪਾਣੀ ਦਿੱਤਾ ਪਹੁੰਚਣਾ ਹੀ ਨਹੀਂ। ਜੇ ਤੁਸੀਂ ਇੰਨੇ ਲੋਕਾਂ ਨੂੰ ਬੁੱਧੂ ਬਣਾ ਸਕਦੇ ਹੋ ਤੇ ਉਹਨੂੰ ਪਾਣੀ ਦੇ ਸਕਦੇ ਹੋ, ਤੇ ਮੈਂ ਤਾਂ ਹਰਿਦੁਆਰ ਨੂੰ ਠੀਕ ਪਾਣੀ ਦੇ ਰਿਹਾ, ਆਪਣੀ ਤਲਵੰਡੀ ਨੂੰ ਠੀਕ ਪਾਣੀ ਦੇ ਰਿਹਾ। ਇਹ ਗੱਲ ਐਡੀ ਸਾਦੀ ਸੀ ਨਾ ਜਿਹੜੀ ਹਰ ਬੰਦੇ ਦੇ ਪਕੜ ਵਿੱਚ ਆ ਗਈ। ਇੱਕ ਪਲ ਮੈਂ ਰੁਕਣ ਲੱਗਾ, ਮੈਂ ਹੈਰਾਨ ਹੁੰਦਾ, ਪਤਾ ਨਹੀਂ ਰੱਬ ਜਾਣੇ ਕਿਵੇਂ ਗੱਲਾਂ ਬਣਾ ਦਿੱਤੀਆਂ ਗਈਆਂ ਭਈ ਬਾਣੀ ਬਹੁਤ ਅਗਾਧ ਬੋਧ ਹੈ ਜੀ, ਸਮਝ ਨਹੀਂ ਲੱਗਦੀ। ਕਿਹੜਾ ਦੁਨੀਆ ਦਾ ਟੀਚਰ ਹੈ ਜਿਹੜਾ ਆਪਣੇ ਵਿਦਿਆਰਥੀ ਨੂੰ ਇਹੋ ਜਿਹਾ ਸਿਲੇਬਸ ਦੇ ਜਾਏ ਵੀ ਤੇਰੇ ਕੋਲ ਪੜ੍ਹ ਹੀ ਨਹੀਂ ਹੋਣਾ, ਇਹ ਤਾਂ ਔਖਾ ਹੀ ਬਹੁਤ ਹੈ। ਕਦੇ ਦੁਨੀਆ ਦੇ ਕਿਸੇ ਟੀਚਰ ਨੇ ਕਿਹਾ ਕਿਸੇ ਨੂੰ ਵੀ ਤੂੰ ਡਾਕਟਰ ਨਹੀਂ ਬਣ ਸਕਦਾ, ਤੂੰ ਸਾਇੰਟਿਸਟ ਨਹੀਂ ਬਣ ਸਕਦਾ, ਸਿਲੇਬਸ ਹੀ ਬਹੁਤ ਔਖਾ ਹੈ। ਉਹ ਕਹਿੰਦਾ ਨਹੀਂ, ਮਿਹਨਤ ਕਰ, ਮੈਂ ਤੇਰੇ ਨਾਲ ਕਰਾਂਗਾ। ਗੁਰੂ ਨਾਨਕ ਸਾਹਿਬ ਨੇ ਤਾਂ ਸਾਨੂੰ ਜੀਵਨ ਜੁਗਤ ਸਿਖਾਈ ਹੈ। ਬਾਣੀ ਤਾਂ ਐਡੀ ਸੌਖੀ ਹੈ, 85% ਜਿਹੜੀਆਂ ਉਦਾਹਰਨਾਂ ਨੇ ਨਾ ਉਹ ਗ੍ਰਿਸ਼ਟੀ ਜੀਵਨ ਵਿੱਚੋਂ ਨੇ। ਤੇ ਗ੍ਰਿਸ਼ਟੀ ਜੀਵਨ ਦਾ ਕਿਹਨੂੰ ਨਹੀਂ ਪਤਾ? 85% ਉਦਾਹਰਨਾਂ ਗ੍ਰਿਸ਼ਟੀ ਜੀਵਨ ਵਿੱਚੋਂ ਨੇ, ਜਿਹਨੂੰ ਅਸੀਂ ਅੱਜ ਤੱਕ ਇਹ ਗੱਲ ਕਹੀ ਜਾਂਦੇ ਵੀ ਤੁਸੀਂ ਬਾਣੀ ਨਾ ਪੜ੍ਹਿਓ, ਇਹ ਤਾਂ ਅਗਾਧ ਬੋਧ ਹੈ। ਬਿਲਕੁਲ ਨਹੀਂ। ਆ ਦੇਖੋ, ਦੁਨੀਆ 'ਚ ਕੋਈ ਬੰਦਾ ਲੱਭ ਸਕਦੇ ਹੋ ਜਿਹਨੇ ਕਦੇ ਹੱਥ ਨਾ ਧੋਤੇ ਹੋਣ? ਤੁਸੀਂ ਸਾਰੇ ਸਿਆਣੇ ਬੈਠੇ ਹੋ, ਕੋਈ ਦੁਨੀਆ 'ਚੋਂ ਬੰਦਾ ਲੱਭ ਸਕਦੇ ਹੋ ਜਿਹਨੇ ਕਦੇ ਹੱਥ ਨਾ ਧੋਤੇ ਹੋਣ? ਭਾਵੇਂ ਉਹ ਧਰਮੀ ਹੈ, ਭਾਵੇਂ ਉਹ ਅਧਰਮੀ ਹੈ, ਭਾਵੇਂ ਉਹ ਕਿਸੇ ਦੇਸ਼ ਦਾ ਵਾਸੀ ਹੈ, ਭਾਵੇਂ ਉਹ ਪੰਜਾਬੀ ਹੈ, ਭਾਵੇਂ ਉਹ ਹਿੰਦੂ ਹੈ, ਕੋਈ ਕਿਸੇ ਭਾਸ਼ਾ ਦਾ, ਕਿਸੇ ਦੇਸ਼ ਦਾ ਕੋਈ ਬੰਦਾ ਲੱਭੋ ਜਿਹਨੇ ਕਦੇ ਹੱਥ ਨਾ ਧੋਤੇ ਹੋਣ। ਸਾਰਿਆਂ ਨੇ ਧੋਤੇ ਹੈ। ਤੇ ਸਤਿਗੁਰੂ ਉਦਾਹਰਨ ਕੀ ਦਿੰਦੇ ਨੇ? ਭਰੀਏ ਹੱਥ ਪੈਰ ਧਨ ਦੇ। ਇਹ ਗੱਲ ਕਿਹਦੇ ਸਮਝ ਵਿੱਚ ਨਹੀਂ ਆਏਗੀ? ਪਾਣੀ ਧੋਤਾ ਉੱਤਰ ਸਿੱਖੇ, ਜਦੋਂ ਹੱਥ ਪੈਰ ਲਿਬੜ ਜਾਣ ਤੇ ਕੀ ਕਰਦੇ ਹੋ? ਪਾਣੀ ਨਾ ਧੋ ਲੈਂਦੇ ਹੋ। ਸਾਹਿਬ ਕਹਿੰਦੇ ਬਸ ਇਸੇ ਤਰ੍ਹਾਂ ਭਰੀਏ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾ ਬਹਿ ਕੇ ਰੰਗ। ਹੁਣ ਦੱਸੋ ਕਿਹਨੂੰ ਸਮਝ ਨਹੀਂ ਲੱਗੂਗੀ ਗੱਲ ਦੀ? ਅਸੀਂ ਲੋਕਾਂ ਨੇ ਵੀ ਤੁਹਾਨੂੰ ਸਮਝ ਨਾ ਲੱਗੇ ਇਸ ਲਈ ਵਿੱਚ ਪਰਦੇ ਰੱਖ ਲਏ।
ਇਸ ਲਈ ਕਹਿਤਾ ਵੀ ਜੇ ਤੁਸੀਂ ਬਾਣੀ ਪੜ੍ਹੀ, ਗਲਤ ਪੜ੍ਹੀ, ਤੁਹਾਡੇ ਚਪੇੜਾਂ ਵੱਜਣਗੀਆਂ। ਕਦੇ ਨਹੀਂ ਵੱਜਣਗੀਆਂ। ਇਹ ਸਾਰੀਆਂ ਸਾਖੀਆਂ ਗਲਤ ਨੇ, ਬਿਲਕੁਲ ਨਹੀਂ ਵੱਜਣਗੀਆਂ। ਤੁਸੀਂ ਦੱਸੋ, ਤੁਸੀਂ ਆਪਾਂ ਸਾਰੇ ਗ੍ਰਿਸ਼ਟੀ ਹੈ, ਮੈਂ ਵੀ ਗ੍ਰਿਸ਼ਟੀ ਹਾਂ। ਜਦੋਂ ਆਪਣਾ ਬੱਚਾ ਪਹਿਲਾ ਸ਼ਬਦ ਬੋਲਦਾ ਹੈ, ਮਾਂ ਤਾਂ ਲੱਡੂ ਵੰਡਦੀ ਹੈ, ਮਾਂ ਤਾਂ ਲੱਡੂ ਵੰਡਦੀ ਹੈ। ਅੱਜ ਮੇਰੇ ਪੁੱਤ ਨੇ ਪਹਿਲਾ ਸ਼ਬਦ ਬੋਲਿਆ, ਤੁਸੀਂ ਦੇਖਿਆ ਵੀ ਕੋਈ ਬੱਚਾ ਪਹਿਲਾ ਸ਼ਬਦ ਬੋਲੇ ਤੇ ਮਾਂ ਚਪੇੜ ਮਾਰੇ ਵੀ ਤੈਨੂੰ ਬੋਲਣਾ ਨਹੀਂ ਆਉਂਦਾ, ਤੂੰ ਬੋਲਦਾ ਕਿਉਂ ਹੈ? ਤੁਸੀਂ ਕੋਈ ਦੱਸੋ ਇੱਕ ਗੱਲ ਮੈਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੇ ਤੁਸੀਂ ਬਾਂਹ ਖੜੀ ਕਰਕੇ ਦੱਸਦੇ ਹੋਵੇ। ਕੋਈ ਹੈ ਮਾਂ, ਕੋਈ ਪਿਓ ਇਹੋ ਜਿਹਾ ਹੈ ਜਿਹੜਾ ਆਪਣੇ ਬੱਚੇ ਦੇ ਪਹਿਲੇ ਸ਼ਬਦ ਸੁਣ ਕੇ ਉਹਦੇ ਚਪੇੜਾ ਮਾਰੇ ਵੀ ਤੈਨੂੰ ਬੋਲਣਾ ਨਹੀਂ ਆਉਂਦਾ, ਬੋਲਦਾ ਕਿਉਂ ਹੈ? ਤੇ ਜਦੋਂ ਗੁਰੂ ਨਾਨਕ ਦਾ ਸਿੱਖ, ਜਦੋਂ ਗੁਰੂ ਨਾਨਕ ਦੀ ਧੀ ਬੈਠ ਕੇ ਜਪਜੀ ਸਾਹਿਬ ਪੜ੍ਹੇਗੀ ਨਾ, ਗੁਰੂ ਨਾਨਕ ਤਾਂ ਲੱਡੂ ਵੰਡੇਗਾ ਉਸ ਦਿਨ। ਅੱਜ ਮੇਰਾ ਪੁੱਤ ਮੇਰੇ ਕੋਲ ਆਇਆ, ਅੱਜ ਮੇਰਾ ਪੁੱਤ ਅੱਜ ਮੇਰੀ ਧੀ ਮੇਰੇ ਕੋਲ ਆਈ ਹੈ, ਮੇਰੀ ਗੱਲ ਕਰਨ ਨਾਲ, ਮੇਰੇ ਨਾਲ ਗੱਲ ਕਰਨ ਆਈ ਹੈ। ਗੁਰੂ ਨਾਨਕ ਤੇ ਉਸ ਦਿਨ ਲੱਡੂ ਵੰਡੇਗਾ। ਗੁਰੂ ਨਾਨਕ ਕਿਉਂ ਉਸ ਦਿਨ ਚਪੇੜਾ ਮਾਰੇਗਾ? ਸਾਨੂੰ ਦੂਰ ਕਰ ਦਿੱਤਾ ਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਹਰਿਦੁਆਰ ਦੀ ਧਰਤੀ ਉੱਤੇ ਉਹਨਾਂ ਲੋਕਾਂ ਨੂੰ ਸਮਝਾਇਆ, ਪਾਣੀ ਜਿੱਥੇ ਦੇਣਾ ਚਾਹੀਦਾ ਉਹਨਾਂ ਨੂੰ ਦਿਓ। ਘਰ 'ਚ ਬੈਠੇ ਬਜ਼ੁਰਗ ਤੁਹਾਡੇ ਪਿਆਸੇ ਨੇ, ਉਹਨਾਂ ਬਜ਼ੁਰਗਾਂ ਦੀ ਸੇਵਾ ਕਰੋ, ਉਹਨਾਂ ਨੂੰ ਪਾਣੀ ਦਿਓ। ਇੱਥੇ ਸੂਰਜ ਨੂੰ ਪਾਣੀ ਦੇ ਕੇ ਕੋਈ ਫਾਇਦਾ ਨਹੀਂ ਹੋਣਾ, ਇਹ ਫੋਕਟ ਕਰਮ ਹੈ। ਦੂਜੀ ਗੱਲ, ਇੱਥੇ ਅਗਲਾ ਦਿਨ ਜਦੋਂ ਹੁਣ ਇੱਥੇ ਸਤਿਗੁਰੂ ਜੀ ਰਾਤ ਨੂੰ ਗਏ ਸਨ, ਜਿੱਥੇ ਗੁਰਦੇਵ ਜੀ ਗਏ ਸਨ ਉਸ ਥਾਂ ਦਾ ਨਾਂ ਗੁਰਦੁਆਰਾ ਗਿਆਨ ਗੋਦੜੀ, ਅੱਜ ਵੀ ਉਹ ਹੈ, ਥੋੜ੍ਹਾ ਜਿਹਾ ਅੰਸ਼ੋ ਦਾ ਬਾਕੀ ਹੈ। ਹੁਣ ਦਿਨ ਚੜ੍ਹ ਗਿਆ, ਪਾਣੀ ਇਹ ਹਟੇ, ਸਾਰਾ ਕੁਝ ਹੋ ਗਿਆ, ਉਸ ਤੋਂ ਦਿਨ ਚੜ੍ਹ ਗਿਆ। ਜਦੋਂ ਦਿਨ ਚੜ੍ਹਿਆ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਦੂਰ ਬੈਠੇ ਫਕੀਰ, ਉਹਨੂੰ ਕਿਹਾ ਭਾਈ ਮਰਦਾਨਾ ਜੀ ਨੂੰ ਵੀ ਉਹਦੇ ਕੋਲੋਂ ਅੱਗ ਲੈ ਕੇ ਆ। ਹੁਣ ਉਹ ਕੀ ਕਰਦਾ ਹੈ, ਬੜੇ ਧਿਆਨ ਨਾਲ ਸੁਣੋ ਇਸ ਗੱਲ ਨੂੰ ਵੀ। ਉਹ ਕੀ ਕਰਦਾ ਹੈ, ਉਹ ਪਹਿਲਾਂ ਤਾਂ ਮੰਤਰ ਪੜ੍ਹਦਾ ਹੈ, ਫਿਰ ਪਾਣੀ ਦੇ ਛਿੱਟੇ ਮਾਰਦਾ ਹੈ, ਫਿਰ ਮੰਤਰ ਪੜ੍ਹਦਾ ਹੈ, ਫਿਰ ਚੁੱਲ੍ਹਾ ਖੋਦਦਾ ਹੈ, ਫਿਰ ਮੰਤਰ ਪੜ੍ਹਦਾ ਹੈ, ਫਿਰ ਲੱਕੜਾਂ ਲਾਉਂਦਾ ਹੈ, ਫਿਰ ਮੰਤਰ ਪੜ੍ਹਦਾ ਹੈ, ਫਿਰ ਪਤੀਲਾ ਰੱਖਦਾ ਉੱਤੇ, ਫਿਰ ਮੰਤਰ ਪੜ੍ਹਦਾ ਹੈ, ਅਨਾਜ ਪਾਉਂਦਾ ਹੈ, ਫਿਰ ਮੰਤਰ ਪੜ੍ਹਦਾ, ਪਾਣੀ ਪਾਉਂਦਾ, ਫਿਰ ਮੰਤਰ ਪੜ੍ਹਦਾ ਤੇ ਅੱਗ ਜਗਾਉਂਦਾ। ਉਹ ਆਪਣਾ ਖਾਣਾ ਤਿਆਰ ਕਰਨ, ਗੱਲ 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 ਤੇ ਮੰਤਰ ਪੜ੍ਹਦਾ ਵੀ ਮੇਰਾ ਖਾਣਾ ਐਡਾ ਵਧੀਆ ਹੋਵੇ। ਹੁਣ ਜਦੋਂ ਖਾਣਾ ਬਣਨ ਲੱਗਿਆ ਨਾ, ਅੱਧ ਪਚੱਧਾ ਜਿਹਾ ਬਣ ਗਿਆ, ਸਤਿਗੁਰੂ ਕਹਿਣ ਲੱਗੇ ਭਾਈ ਮਰਦਾਨੇ ਨੂੰ ਵੀ ਭਾਈ ਮਰਦਾਨਿਆ, ਉਹ ਜਿਹੜਾ ਬੰਦਾ ਹੈ ਨਾ, ਉਹਦੇ ਕੋਲੋਂ ਅੱਗ ਲੈ ਕੇ ਆ, ਪਰ ਅੱਗ ਮੰਗੀ ਇਸ ਤਰੀਕੇ ਨਾਲ ਜਿੱਧਰੋਂ ਸੂਰਜ ਚੜ੍ਹਿਆ ਨਾ ਉੱਧਰ ਪਿੱਠ ਕਰ ਲਈ, ਇਵੇਂ ਅੱਗ ਮੰਗੀ। ਹੁਣ ਜਦੋਂ ਉਹਨੇ ਉੱਥੇ ਖਲੋ ਕੇ ਅੱਗ ਮੰਗੀ ਤੇ ਭਾਈ ਮਰਦਾਨੇ ਦਾ ਪਰਛਾਵਾਂ ਉਹਦੇ ਚੌਂਕੇ 'ਚ ਪੈ ਗਿਆ। ਜਦੋਂ ਚੌਂਕੇ 'ਚ ਪਰਛਾਵਾਂ ਪਿਆ ਤੇ ਉਹ ਤਾਂ ਕਲਪ ਗਿਆ। ਉਹ ਲੱਕੜ ਲੈ ਕੇ ਬਲਦੀ ਹੋਈ ਭਾਈ ਮਰਦਾਨੇ ਦੇ ਮਗਰ ਭੱਜ ਲਿਆ। ਭਾਈ ਮਰਦਾਨਾ ਅੱਗੇ ਅੱਗੇ ਤੇ ਉਹ ਪਿੱਛੇ ਪਿੱਛੇ, ਉਹ ਭੱਜੇ ਜਾਣ ਅੱਗੇ ਨੂੰ। ਗੁਰੂ ਨਾਨਕ ਸਾਹਿਬ ਕੋਲ ਆ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਦੋਂ ਗੱਲ ਕਹੀ, ਕਹਿਣ ਲੱਗੇ ਉਹਨੂੰ, ਸਾਧੂ ਨੂੰ ਕਹਿਣ ਲੱਗੇ, ਬਾਬਾ ਜੀ ਵੀ ਤੁਸੀਂ ਕਿਉਂ ਖੇਚਲ ਕੀਤੀ ਅੱਗ ਲਿਆਉਣ ਦੀ? ਮੈਂ ਤਾਂ ਆਪਣਾ ਬੰਦਾ ਭੇਜਿਆ ਸੀ, ਇਹਨੂੰ ਅੱਗ ਦੇ ਦੇਣੀ ਸੀ। ਉਹ ਕਹਿਣ ਲੱਗੇ ਮੈਂ ਅੱਗ ਦੇਣ ਨਹੀਂ ਆਇਆ। ਤੁਸੀਂ ਕੀ ਸੋਚਦੇ ਹੋ ਵੀ ਲੱਕੜ ਬਲਦੀ ਲੈ ਕੇ ਮੈਂ ਤੁਹਾਨੂੰ ਅੱਗ ਦੇਣ ਆਇਆ? ਮੈਂ ਅੱਗ ਦੇਣ ਨਹੀਂ ਆਇਆ, ਮੈਂ ਤਾਂ ਅੱਗ ਲਾਉਣ ਆਇਆ। ਸਤਿਗੁਰੂ ਕਹਿਣ ਲੱਗੇ ਵਾਕਈ ਤੇਰੇ ਵਰਗੇ ਬੰਦੇ ਅੱਗ ਹੀ ਲਾਉਣਗੇ। ਮੈਨੂੰ ਇਹ ਦੱਸ ਤੂੰ ਬੈਠਾ ਕਿੱਥੇ ਹੈ? ਕਹਿੰਦਾ ਹਰਿਦੁਆਰ ਸਾਹਿਬ। ਕਹਿੰਦੇ ਹਰਿਦੁਆਰ ਦਾ ਅਰਥ ਤੁਸੀਂ ਜਾਣਦੇ ਹੋ, ਹਰ ਮਤਲਬ ਰੱਬ, ਦੁਆਰ ਦਾ ਮਤਲਬ ਦਰਵਾਜ਼ਾ। ਜੇ ਰੱਬ ਦਾ ਦਰਵਾਜ਼ਾ ਇਹੋ ਜਿਹਾ ਹੈ ਤੇ ਰੱਬ ਦੇ ਅੰਦਰ ਕੀ ਹੁੰਦਾ ਹੋਏਗਾ ਫਿਰ? ਜੇ ਦਰਵਾਜ਼ੇ 'ਤੇ ਹੀ ਅੱਗ ਲਾਉਣ ਵਾਲੇ ਬੈਠੇ ਨੇ ਤੇਰੇ ਵਰਗੇ, ਤੇ ਅੰਦਰ ਧਰਮ ਦੀ ਦੁਨੀਆ 'ਚ ਕੀ ਹੁੰਦਾ ਹੋਏਗਾ? ਤੈਨੂੰ ਰੱਬ ਦੇ ਦਰ ਦਾ ਪਤਾ ਨਹੀਂ, ਮੈਂ ਤੈਨੂੰ ਦਿਖਾਵਾਂਗਾ ਅੱਜ ਰੱਬ ਦਾ ਦਰ। ਸਤਿਗੁਰੂ ਕਹਿਣ ਲੱਗੇ, ਹੁਣ ਦੇਖੋ ਗੁਰੂ ਦਾ ਕਿਹੋ ਜਿਹਾ ਅੰਦਾਜ਼ ਹੈ। ਕਹਿਣ ਲੱਗੇ ਠੀਕ ਹੈ, ਤੇ ਉਹਨੂੰ ਅੱਗ ਲਾਉਣ ਆਇਆ ਨਾ, ਠੀਕ ਹੈ। ਸਤਿਗੁਰੂ ਨੇ ਭਾਈ ਮਰਦਾਨੇ ਨੂੰ, ਭਾਈ ਮਰਦਾਨਾ ਦੂਰ ਖਲੋਤਾ ਹੈ, ਕੋਲ ਜੋਗੀ ਖਲੋਤਾ, ਗੁਰੂ ਨਾਨਕ ਸਾਹਿਬ ਬੈਠੇ ਨੇ। ਸਤਿਗੁਰੂ ਨੂੰ ਭਾਈ ਮਰਦਾਨੇ ਨੂੰ ਕਹਿੰਦੇ ਨੇ,
ਇਹਨੂੰ ਕੁਛ ਨਹੀਂ ਕਹਿੰਦੇ। ਹੁਣ ਮਰਦਾਨੇ ਨੂੰ ਕਹਿੰਦੇ ਨੇ, ਕਹਿੰਦੇ ਮਰਦਾਨਿਆ ਤੂੰ ਕਿੱਡੀ ਵੱਡੀ ਗਲਤੀ ਕੀਤੀ, ਤੂੰ ਇਸ ਵਿਚਾਰੇ ਦੇ ਪੜ੍ਹੇ ਹੋਏ ਸਾਰੇ ਹੀ ਮੰਤਰ ਬਰਬਾਦ ਕਰ ਦਿੱਤੇ। ਤੇਰੇ ਇਕੱਲੇ ਪਰਛਾਵੇਂ ਨੇ ਇਹਦੇ ਸਾਰੇ ਮੰਤਰ ਤਬਾਹ ਕਰ ਦਿੱਤੇ। ਤੇਰਾ ਪਰਛਾਵਾਂ ਏਡਾ ਤਾਕਤਵਰ ਹੈ। ਇਹ ਤਾਂ ਸ਼ੁਕਰ ਹੈ ਵੀ ਇਹਦੇ ਕੋਲ ਵਕਤ ਹੈ, ਚਲੋ ਦੁਬਾਰੇ ਪੜ੍ਹ ਲੇਗਾ ਬੰਦਾ। ਜੇ ਕਿਤੇ ਸਾਰੀ ਜ਼ਿੰਦਗੀ ਦਾ ਕਮਾਇਆ ਹੋਇਆ ਧਰਮ ਉੱਧਰ ਬੰਦਾ ਦੁਨੀਆ ਤੋਂ ਚੱਲਾ ਹੋਵੇ ਤੇ ਉੱਧਰ ਤੇਰੇ ਵਰਗਾ ਬੰਦਾ ਪਰਛਾਵਾਂ ਪਾ ਦੇਵੇ, ਇਹ ਤਾਂ ਸਾਰੀ ਜ਼ਿੰਦਗੀ ਬਰਬਾਦ ਹੋ ਗਈ ਇਹਦੀ ਵਿਚਾਰੇ ਦੀ। ਤੇਰਾ ਧਰਮ ਤਾਂ ਨਹੀਂ ਟੁੱਟਦਾ ਤੂੰ ਭਾਈ ਲਾਡੋ ਦੇ ਘਰ ਜਾਵੇਂ, ਤੇਰਾ ਧਰਮ ਨਹੀਂ ਟੁੱਟਦਾ ਤੂੰ ਦੁਨੀ ਚੰਦ ਦੇ ਘਰ ਜਾਵੇਂ, ਤੇਰਾ ਧਰਮ ਨਹੀਂ ਟੁੱਟਦਾ ਤੂੰ ਮਲਕ ਭਾਗੋ ਦੇ ਘਰ ਜਾਵੇਂ, ਤੇਰਾ ਧਰਮ ਨਹੀਂ ਟੁੱਟਦਾ ਤੂੰ ਕਿਸੇ ਅਮੀਰ ਦੇ ਘਰ ਜਾਵੇਂ, ਗਰੀਬ ਦੇ ਘਰ ਜਾਵੇਂ, ਕਿਸੇ ਰੋਗੀ ਦੇ ਘਰ ਜਾਵੇਂ, ਕਿਸੇ ਦੇ ਘਰ ਜਾਵੇਂ, ਤੇਰਾ ਧਰਮ ਤਾਂ ਨਹੀਂ ਟੁੱਟਦਾ। ਉਹ ਇਹਦਾ ਧਰਮ ਵਿਚਾਰੀ ਦਾ ਐਡਾ ਨਾਜ਼ੁਕ ਹੈ, ਤੇਰੇ ਪਰਛਾਵੇਂ ਨਾਲ ਹੀ ਟੁੱਟ ਗਿਆ। ਤੈਨੂੰ ਨਹੀਂ ਸੀ ਜਾਣਾ ਚਾਹੀਦਾ, ਇਹਦਾ ਨਾਜ਼ੁਕ ਧਰਮ ਹੈ ਇਹਦਾ। ਉਹਨੇ ਲੱਕੜ ਵਗਾ ਕੇ ਮਾਰੀ। ਸਤਿਗੁਰੂ ਕਹਿਣ ਲੱਗੇ ਕੀ ਗੱਲ ਹੋ ਗਈ? ਕਹਿਣ ਲੱਗੇ ਪਾਤਸ਼ਾਹ ਭੁੱਲਿਆ ਹੋਇਆ ਸਾਂ, ਮੈਨੂੰ ਵੀ ਇਹੋ ਜਿਹਾ ਧਰਮ ਦੇ ਜਿਹੜਾ ਕਿਤੇ ਵੀ ਨਹੀਂ ਟੁੱਟਦਾ। ਮੈਨੂੰ ਵੀ ਇਹੋ ਜਿਹਾ ਧਰਮ ਦੇ ਜਿਹੜਾ ਕਿਤੇ ਵੀ ਨਹੀਂ ਟੁੱਟਦਾ। ਮੈਂ ਇਹੋ ਜਿਹਾ ਧਰਮ ਚਾਹੁੰਦਾ। ਆਹ ਧਰਮ ਕਾਹਦਾ ਹੈ ਜਿਹਦੇ ਪੜ੍ਹੇ ਹੋਏ ਮੰਤਰ ਇੱਕ ਪਰਛਾਵੇਂ ਨਾਲ ਹੀ ਟੁੱਟ ਜਾਂਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮਰਦਾਨਿਆ ਚੁੱਕ ਬਈ ਰਬਾਬ, ਤੂੰ ਇਹੋ ਜਿਹਾ ਧਰਮ ਦੇ ਹੋਣੇ ਨੂੰ। ਇਹ ਤਾਂ ਤੈਨੂੰ ਅੱਗ ਲਾਉਣ ਆਇਆ ਸੀ, ਪਰ ਤੇਰੀ ਡਿਊਟੀ ਅੱਗ ਬੁਝਾਉਣ ਦੀ ਹੈ, ਅੱਗ ਲਾਉਣ ਦੀ ਨਹੀਂ। ਹਰਿਦੁਆਰ ਦੀ ਧਰਤੀ ਤੇ ਭਾਈ ਮਰਦਾਨਾ ਰਬਾਬ ਵਜਾਉਂਦੇ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕੀਰਤਨ ਕਰਦੇ ਨੇ। ਹੁਣ ਗੁਰਦੇਵ ਨੇ ਜਦੋਂ ਕੀਰਤਨ ਕੀਤਾ, ਉਹ ਬਚਨ ਗੁਰੂ ਗ੍ਰੰਥ ਸਾਹਿਬ 'ਚ ਅੱਜ ਵੀ ਅੰਕਿਤ ਹੈ। ਕਬੁੱਧ ਡੂਮਣੀ ਕਹਿੰਦੇ ਤੂੰ ਇਹਨੂੰ ਮਰਾਸੀ ਕਹਿਣਾ ਨਾ ਵੀ ਇਹਨੇ ਤੇਰੇ ਪਰਛਾਵਾਂ ਪਾ ਕੇ ਭੋਜਨ ਖਰਾਬ ਕਰ ਦਿੱਤਾ, ਨਹੀਂ। ਕਬੁੱਧ ਡੂਮਣੀ, ਤੇਰੇ ਅੰਦਰ ਜਿਹੜੀ ਭੈੜੀ ਮੱਤ ਹੈ ਨਾ, ਕਬੁੱਧ ਭੈੜੀ ਮੱਤ ਹੈ, ਇਹ ਅਸਲ 'ਚ ਮਰਾਸਣ ਹੈ। ਕਬੁੱਧ ਡੂਮਣੀ ਕੋ ਦਇਆ, ਦੂਜਿਆਂ ਤੇ ਦਇਆ ਨਹੀਂ ਕਰਨੀ। ਕਸਾਇਨ ਇਹ ਕਸਾਈ ਹੈ। ਕਸਾਈ ਉਹ ਨਹੀਂ ਜਿਹੜਾ ਜੀਵਾਂ ਨੂੰ ਮਾਰਦਾ, ਉਹ ਕਸਾਈ ਜਿਹੜਾ ਕਿਸੇ ਤੇ ਦਇਆ ਨਹੀਂ ਕਰਦਾ। ਕਬੁੱਧ ਡੋਮਣੀ ਕੋ ਦਇਆ ਕਸੈਣ, ਪਰ ਨਿੰਦਾ ਘੱਟ ਚੂੜੀ, ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀ ਹੈ ਜਾਂ ਚਾਰੇ ਬੈਠੀਆਂ ਨਾਲ। ਸਾਡੇ ਵੀ ਹੈ ਹੁਣ ਇਹੋ ਜਿਹਾ ਵੀ ਮੈਂ ਇਹਨਾਂ ਭਾਂਡਿਆਂ 'ਚ ਨਹੀਂ ਖਾਂਦਾ, ਮੈਂ ਉਹ ਹੱਥ ਨਹੀਂ ਧੋਂਦਾ, ਮੈਨੂੰ ਵਾਰ-ਵਾਰ। ਅਸੀਂ ਵੀ ਇਹੋ ਜਿਹੇ ਕਰਮ ਕਾਂਡ ਬਹੁਤ ਪਾਲ ਲਏ ਨੇ। ਇਹ ਗੁਰੂ ਨਾਨਕ ਦੀ ਸਿੱਖੀ ਨਹੀਂ ਹੈ। ਗੁਰੂ ਨਾਨਕ ਦੀ ਸਿੱਖੀ ਤਾਂ ਸੀ ਕੋਈ ਦਸਾਂ ਨੌਹਾਂ ਦੀ ਕਿਰਤਕਾਰ ਕਰਦਾ ਤੇ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਖਾਂਦਾ, ਪ੍ਰਵਾਨ ਹੋ ਜਾਂਦਾ। ਸਤਿਗੁਰੂ ਨੇ ਹੁਣ ਸੋਦਰ ਦਿਖਾਇਆ। ਕਹਿਣ ਲੱਗਿਆ ਤੈਨੂੰ ਮੈਂ ਰੱਬ ਦਾ ਦਰ ਦਿਖਾਵਾਂ ਵੀ ਉਹਦੇ ਦਰ ਤੇ ਕੀ ਹੋ ਰਿਹਾ। ਤੇਰੇ ਵਰਗੇ ਕਲਪੇ ਹੋਏ ਲੋਕ ਨਹੀਂ ਬੈਠੇ। ਹੁਣ ਸਿੱਖ ਸੋਦਰ ਦਾ ਬੰਦ ਰੋਜ਼ ਪੜ੍ਹਦਾ, ਰਹਿਰਾਸ ਸਾਹਿਬ ਦੇ ਵਿੱਚ ਵੀ ਪੜ੍ਹਦਾ ਤੇ ਜਪਜੀ ਸਾਹਿਬ ਦੇ ਵਿੱਚ ਵੀ ਸੋਦਰ ਦਾ ਬੰਦ ਪੜ੍ਹਦਾ, ਤੇ ਉਹਦੇ 'ਚ ਪਤਾ ਲੱਗਦਾ ਵੀ ਰੱਬ ਦੇ ਘਰ ਕੀ ਹੋ ਰਿਹਾ। ਸੋ ਦਰ ਤੇਰਾ ਕਿਹਾ, ਸੋ ਘਰ ਕਿਹਾ, ਜਿਤ ਬਹਿ ਸਰਬ ਸੰਭਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਬਾਵਨਹਾਰੇ। ਕੇਤੇ ਤੇਰੇ ਰਾਗ ਪਰਿਸਿਓ ਕਹੀਆਂ, ਕੇਤੇ ਤੇਰੇ ਗਾਵਨਹਾਰੇ। ਤੇਰੇ ਘਰ 'ਚ ਤਾਂ ਆਨੰਦ ਹੈ। ਇਹ ਰੱਬ ਦਾ ਘਰ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਤੋਂ ਅੱਗੇ ਗਏ ਨੇ। ਭਾਈ ਮਰਦਾਨਾ ਜੀ ਨਾਲ ਨੇ। ਸਤਿਗੁਰੂ ਨੂੰ ਪਤਾ ਹੈ ਵੀ ਇਹਨਾਂ ਨੇ ਬਹੁਤ ਕੁਝ ਕਹਿਰ ਕਰਨਾ ਹੈ। ਜਿਹੜੀ ਅਗਲੀ ਧਰਤੀ ਹੈ, ਮੈਂ ਮੇਨ ਥਾਵਾਂ ਦੀ ਗੱਲ ਕਰਾਂਗਾ, ਉਹ ਹੈ ਬਨਾਰਸ। ਬਨਾਰਸ ਦੇ ਕਈ ਨਾਂ ਨੇ। ਬਨਾਰਸ ਨੂੰ ਸ਼ਿਵ ਨਗਰੀ ਵੀ ਕਹਿੰਦੇ ਨੇ, ਬਨਾਰਸ ਨੂੰ ਵਾਰਾਣਸੀ ਵੀ ਕਹਿੰਦੇ ਨੇ, ਬਨਾਰਸ ਨੂੰ ਕੰਛੀ ਵੀ ਕਹਿੰਦੇ ਨੇ। ਬਨਾਰਸ ਦੇ ਵਿੱਚ ਆਰਾ ਲਾਇਆ ਹੋਇਆ ਸੀ ਇਹਨਾਂ ਨੇ। ਦੇਖੋ ਕਿੱਡਾ ਵੱਡਾ ਕਹਿਰ ਕਰਦੇ ਸਨ ਬਈ ਇਸ ਆਰੇ ਦੇ ਥੱਲੇ ਜਿਹੜਾ ਬੰਦਾ ਆਪਣੇ ਆਪ ਨੂੰ ਚਰਵਾ ਕੇ ਸਭ ਕੁਝ ਬ੍ਰਹਮਣਾਂ ਨੂੰ ਦਾਨ ਕਰ ਦੇਵੇ ਤੇ ਉਹਨੂੰ ਸਵਰਗ ਮਿਲੇਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬਨਾਰਸ ਦੀ ਧਰਤੀ ਤੇ ਗਏ। ਇੱਥੇ ਜਾ ਕੇ ਮੇਰੇ ਪਾਤਸ਼ਾਹ ਨੇ
ਬਾਹਰ ਆਸਣ ਕੀਤਾ ਤੇ ਬਨਾਰਸ ਦੇ ਲੋਕ ਬੜੇ ਕਲਪੇ ਹੋਏ, ਉਹ ਸਤਿਗੁਰੂ ਜੀ ਦੇ ਕੋਲ ਆਏ। ਇਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਜਿਹੜੀ ਆ ਉਹ 40 ਸਾਲ ਹੈ। ਇੱਥੇ ਕਬੀਰ ਸਾਹਿਬ ਨੂੰ ਮਿਲਣਾ ਹੈ। ਕਬੀਰ ਸਾਹਿਬ ਦੀ ਉਮਰ 45 ਸਾਲ ਹੈ। ਇੱਥੇ ਰਵਿਦਾਸ ਜੀ ਨੂੰ ਮਿਲਣਾ, ਉਹਦੀ ਉਮਰ 90 ਸਾਲ ਹੈ। ਜੋ ਅੱਗੇ ਗੱਲ ਆਉਂਦੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਹੁਣ ਗੁਰੂ ਨਾਨਕ ਸਾਹਿਬ ਜੀ ਇੱਥੇ ਬਨਾਰਸ ਦੀ ਧਰਤੀ 'ਤੇ ਨੇ। ਇੱਕ ਪਲ ਹੋਰ ਲਿਓ ਥੋੜ੍ਹਾ ਜਿਹਾ। ਬਨਾਰਸ ਦੀ ਧਰਤੀ ਨੂੰ ਸ਼ਿਵ ਜੀ ਦੀ ਧਰਤੀ ਕਿਹਾ ਜਾਂਦਾ। ਇੱਥੇ ਕਿਹਾ ਜਾਂਦਾ ਵੀ ਜਿਹੜਾ ਬੰਦਾ ਇੱਥੇ ਆਪਣੀ ਜੀਵਨ ਦਾ ਅੰਤਲਾ ਸਮਾਂ ਗੁਜ਼ਾਰਦਾ ਹੈ ਨਾ, ਉਹ ਸਿੱਧਾ ਸਵਰਗ ਨੂੰ ਜਾਂਦਾ ਹੈ। ਮੈਂ ਇੱਕ ਵਾਰੀ ਫਿਰ ਤੁਹਾਡਾ ਧਿਆਨ ਦੇਵਾਂ, ਤੁਸੀਂ ਜਪਜੀ ਸਾਹਿਬ ਦੀਆਂ ਪੰਕਤੀਆਂ ਪੜ੍ਹਦੇ ਹੋ ਨਾ, ਹਰ ਰੋਜ਼ ਪੜ੍ਹਦੇ ਹੋ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ। ਇਹ ਯਾਦ ਰੱਖਿਓ, ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਹੁਣ ਜਿਨੀ ਦਾ ਅਰਥ ਹੈ ਵੀ ਜਿਹਨੇ ਵੀ ਧਿਆਇਆ, ਉਹ ਹਿੰਦੂ ਹੈ, ਸਿੱਖ ਹੈ, ਜੈਨੀ ਹੈ, ਬੋਧੀ ਹੈ, ਬੁੱਢਾ ਹੈ, ਜਵਾਨ ਹੈ, ਪੜ੍ਹਿਆ ਅਨਪੜ੍ਹਿਆ, ਕੁਛ ਵੀ ਸ਼ਬਦ ਕੋਈ ਸ਼ਰਤ ਨਹੀਂ। ਜਿਨੀ ਕਿਸੇ ਇੱਕ ਦਾ ਨਾਂ ਨਹੀਂ ਲਿਖਿਆ ਵੀ ਸਿੱਖਾਂ ਨੇ ਨਾਮ ਧਿਆਇਆ ਗਏ ਮਸ਼ੱਕਤ ਕਾਲ, ਅਸੀਂ ਐਵੇਂ ਦਾਵਾ ਬੰਨੀ ਬੈਠੇ ਹਾਂ। ਜਿਨੇ ਨਾਮ ਧਿਆਇਆ, ਜਿਨ੍ਹਾਂ ਨੇ ਵੀ ਧਿਆਇਆ, ਉਹ ਭਾਵੇਂ ਕੋਈ ਵੀ ਨੇ। ਬਹੁਤ ਖੁੱਲ੍ਹਾ ਵਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਘਰ ਦਾ। ਜਿਨੇ ਨਾਮ ਤੇ ਆਇਆ ਗਏ ਮਸ਼ੱਕਤ ਕਾਲ, ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਹੁਣ ਸਤਿਗੁਰੂ ਨੇ ਤਾਂ ਸਪਸ਼ਟ ਕਰ ਦਿੱਤਾ ਵੀ ਇੱਥੇ ਕਿਸੇ ਇੱਕ ਦੀ ਗੱਲ ਨਹੀਂ। ਇਹ ਬਨਾਰਸ ਦੀ ਧਰਤੀ ਉੱਤੇ ਕਿਸੇ ਵੇਲੇ ਮਹਾਤਮਾ ਬੁੱਧ ਨੂੰ ਜਦੋਂ ਗਿਆਨ ਹੋਇਆ ਸੀ, ਉਹਨੇ ਪਹਿਲਾ ਲੈਕਚਰ ਜਿਹੜਾ ਦਿੱਤਾ ਸੀ ਨਾ, ਬਨਾਰਸ ਦੀ ਧਰਤੀ 'ਤੇ ਦਿੱਤਾ ਸੀ। ਯਾਦ ਰੱਖੇ ਜੀ, ਬਨਾਰਸ ਇੱਕ ਬਹੁਤ ਵੱਡਾ ਉੱਘਾ ਸਥਾਨ ਹੈ, ਬਹੁਤ ਵੱਡਾ ਉੱਘਾ ਸਥਾਨ ਹੈ। ਬਨਾਰਸ ਦੀ ਧਰਤੀ ਉੱਤੇ ਹੀ ਜਦੋਂ ਗੁਰੂ ਨਾਨਕ ਸਾਹਿਬ ਜੀ ਗਏ ਤੇ ਇੱਥੋਂ ਇੱਕ ਬਹੁਤ ਸਿਆਣਾ ਵਿਦਵਾਨ ਬੰਦਾ ਉਹ ਲੈ ਕੇ ਆ ਗਏ ਵੀ ਗੁਰੂ ਨਾਨਕ ਸਾਹਿਬ ਨਾਲ ਚਰਚਾ ਕਰੋ। ਉਹ ਆ ਕੇ ਪੁੱਛਦਾ ਵੀ ਸਤਿਗੁਰੂ ਜੀ, ਤੁਸੀਂ ਆਪਣੇ ਆਪ ਨੂੰ ਧਰਮੀ ਕਹਾਉਂਦੇ ਹੋ ਤੇ ਤੁਹਾਡੇ ਕੋਲ ਕੋਈ ਧਰਮ ਦਾ ਚਿੰਨ੍ਹ ਤਾਂ ਹੈ ਨਹੀਂ, ਧਰਮ ਦੀ ਨਿਸ਼ਾਨੀ ਤਾਂ ਹੈ ਨਹੀਂ। ਉਹ ਕਹਿੰਦੇ ਧਰਮ ਦੀ ਨਿਸ਼ਾਨੀ ਕੀ ਹੁੰਦੀ ਹੈ? ਕਹਿਣ ਲੱਗੇ ਸਿੱਧੀ ਜਿਹੀ ਗੱਲ ਹੈ, ਆਹ ਦੇਖੋ ਇੱਕ ਸਾਲਗ੍ਰਾਮ, ਇੱਕ ਛੋਟੇ ਜਿਹੇ ਰੰਗ ਦਾ ਪੱਥਰ ਹੈ, ਉਹਦੇ ਵਿੱਚ ਕਾਲੇ ਰੰਗ ਦੀ ਧਾਰੀ ਹੁੰਦੀ ਹੈ, ਉਹਨੂੰ ਉਹ ਸਾਲਗ੍ਰਾਮ ਕਹਿੰਦੇ ਨੇ। ਕਹਿੰਦੇ ਅਸੀਂ ਇਸ ਸਾਲਗ੍ਰਾਮ ਦੀ ਪੂਜਾ ਕਰਦੇ ਹਾਂ, ਇਹਨੂੰ ਸਾਹਮਣੇ ਰੱਖ ਕੇ ਇਹਨੂੰ ਕਈ ਕੁਛ ਭੋਗ ਲਵਾਉਂਦੇ ਤੇ ਇਹਨੂੰ ਕਈ ਕੁਛ ਸਿਖਾਉਂਦੇ। ਸਤਿਗੁਰੂ ਕਹਿਣ ਲੱਗੇ ਠੀਕ ਹੈ। ਕਹਿੰਦੇ ਦੂਜੀ ਅਸੀਂ ਮਾਲਾ ਪਕੜ ਕੇ ਰੱਖਦੇ ਹਾਂ ਤੇ ਚੰਗੀ ਤਰ੍ਹਾਂ ਤੁਲਸੀ ਦੀ ਮਾਲਾ ਪਕੜਦੇ ਹਾਂ। ਸਤਿਗੁਰੂ ਕਹਿਣ ਲੱਗੇ ਵੀ ਨਹੀਂ ਸਜਣਾ, ਸਾਡੇ ਘਰ 'ਚ ਇਹ ਚੀਜ਼ਾਂ ਕਬੂਲ ਨਹੀਂ। ਹਜ਼ੂਰ ਨੇ ਸ਼ਬਦ ਗਾਵਿਆ, ਸਾਲਗ੍ਰਾਮ ਵਿਪ ਪੂਜ ਮਨਾਵੋ, ਸੋ ਕਿਰਤ ਤੁਲਸੀ ਮਾਲਾ, ਰਾਮ ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਿਆਲਾ, ਕਾਗੇ ਕਦਰਾ ਸਿੰਚੋ ਜਨਮ ਗਵਾਵੋ, ਝੂਠੀ ਢਹਿਗ ਦੀਵਾਲ ਕਾਗੇ ਕਾ ਚਲਾਵੋ। ਉਸ ਚਤਰਦਾਸ ਨੂੰ ਇੰਨਾ ਗਿਆਨ ਹੋ ਗਿਆ, ਉਹ ਗੁਰੂ ਚਰਨਾਂ ਦੇ ਵਿੱਚ ਜੁੜ ਗਿਆ। ਇਹ ਗੱਲ ਚੇਤਾ ਰੱਖਿਓ ਜੇ ਬੜੇ ਧਿਆਨ ਨਾਲ। ਬਨਾਰਸ ਦੀ ਧਰਤੀ ਏਡੇ ਵੱਡੇ ਸਕਾਲਰਾਂ ਦੀ ਧਰਤੀ ਸੀ। ਉਹਦਾ ਜਿਹੜਾ ਸਭ ਤੋਂ ਵੱਡਾ ਮੁਖੀਆ ਚਤਰਦਾਸ, ਉਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਿੱਖ ਬਣ ਗਿਆ। ਬਦਕਿਸਮਤੀ ਹੈ, ਅਸੀਂ ਇਹ ਬਾਹਰ ਦਿਖਾ ਹੀ ਨਹੀਂ ਸਕੇ। ਐਡਾ ਪੜ੍ਹਿਆ ਲਿਖਿਆ ਬੰਦਾ ਸਿੱਖ ਬਣ ਜਾਏ ਤੇ ਬਹੁਤ ਵੱਡੀ ਗੱਲ ਸੀ। ਬਨਾਰਸ ਹਿੱਲ ਗਈ ਸਾਰੀ ਵੀ ਗੁਰੂ ਨਾਨਕ ਸਾਹਿਬ ਦੇ ਉਪਦੇਸ਼ਾਂ ਵਿੱਚ ਐਡੀ ਵੱਡੀ ਜਾਨ। ਚਤਰਦਾਸ ਸਿੱਖ ਬਣ ਗਿਆ, ਉਹਨੇ ਛੱਡਤਾ ਬਾਕੀ ਸਾਰਾ ਕੁਝ। ਤੇ ਹੁਣ ਚਤਰਦਾਸ ਬੜੀ ਕਮਾਲ ਦੀ ਗੱਲ ਕਹਿਣ ਲੱਗਾ, ਬਹੁਤ ਕਮਾਲ ਦੀ ਗੱਲ ਕਹਿਣ ਲੱਗਾ। ਚਤਰਦਾਸ ਕਹਿਣ ਲੱਗਾ ਵੀ ਸਤਿਗੁਰੂ, ਤੁਹਾਡੇ ਵਰਗੇ ਨਾ ਇੱਥੇ ਹੋਰ ਤੋਂ ਮਰਦ ਸੂਰਮੇ ਨੇ, ਪਰ ਅਸੀਂ ਉਹਨਾਂ ਦੀ ਆਵਾਜ਼ ਬਾਹਰ ਨਹੀਂ ਸੀ ਨਿਕਲਣ ਦਿੰਦੇ। ਹੁਣ ਤੁਸੀਂ ਜਾਵੋ ਉਹਨਾਂ ਦੇ ਕੋਲ। ਉਹਨੇ ਇੱਕ ਕਬੀਰ ਸਾਹਿਬ ਤੇ ਇੱਕ ਰਵਿਦਾਸ ਜੀ, ਇਹ ਦੋਵੇਂ ਬਨਾਰਸ ਦੇ ਨੇ। ਯਾਦ ਰੱਖਿਓ ਜੀ, ਇਹ ਦੋਵੇਂ ਬਨਾਰਸ ਦੇ ਨੇ।
ਮੈਂ ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਨਾਲ ਗੱਲ ਕਰਾਂਗਾ। ਗੁਰਮਤਿ ਨਿਰਾਸ਼ਾਵਾਦੀ ਨਹੀਂ ਹੈ। ਇੱਕ ਪਾਸੇ ਉਹਨਾਂ ਪਖੰਡੀਆਂ ਦੀ ਗੱਲ ਕਰੇਗੀ, ਦੂਜੇ ਪਾਸੇ ਅਸਲੀ ਧਰਮੀਆਂ ਦੀ ਤਸਵੀਰ ਵੀ ਦਿਖਾਏਗੀ। ਇੱਥੇ ਬਨਾਰਸ ਦੀ ਧਰਤੀ 'ਤੇ ਕਰੀਬ 100 ਮੰਦਰ ਹੈ, ਕਰੀਬ 100 ਮੰਦਰ ਹੈ ਬਨਾਰਸ ਦੀ ਧਰਤੀ 'ਤੇ। ਹਰ ਰੋਜ਼ ਟੱਲ ਖੜਕਦੇ ਨੇ, ਹਰ ਰੋਜ਼ ਮੰਤਰ ਪੜ੍ਹੇ ਜਾਂਦੇ ਨੇ, ਦੁਨੀਆ ਭਰ ਦੇ ਲੋਕ ਇੱਥੇ ਆਉਂਦੇ ਨੇ। ਉਹਨਾਂ ਦੀ ਖਿਲਾਰੀ ਹੋਈ ਮਨਮੱਤ ਦੁਨੀਆ ਦੇ ਕੋਨੇ-ਕੋਨੇ ਤੱਕ ਚਲੇਗੀ। ਅੱਜ ਕਿੱਡੀ ਵੱਡੀ ਬਦਕਿਸਮਤੀ ਹੈ, ਉਹਨਾਂ ਲੋਕਾਂ ਦੇ ਕਦਮ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਤੱਕ ਪੈ ਗਏ। ਪਰ ਹੁਣ ਤੁਸੀਂ ਸੋਚ ਕੇ ਦੇਖੋ ਵੀ ਕਿੱਡਾ ਮਰਦ ਗਮੜਾ ਸੂਰਮਾ ਹੋਵੇਗਾ। ਉਹਨਾਂ ਦੀ ਮਨਮੱਤ ਬਨਾਰਸ ਦੀ, ਉਹਨਾਂ ਦੇ ਮੰਦਰਾਂ ਦੀ ਮਨਮੱਤ ਕਬੀਰ ਸਾਹਿਬ ਦੀ ਝੁੱਗੀ ਤੱਕ ਨਹੀਂ ਆਈ, ਕਬੀਰ ਸਾਹਿਬ ਦੀ ਝੁੱਗੀ ਤੱਕ ਨਹੀਂ ਪਹੁੰਚੀ। ਗੁਰੂ ਨਾਨਕ ਸਾਹਿਬ ਨੇ ਕਬੀਰ ਸਾਹਿਬ ਕੋਲ ਤਾਂ ਗਏ ਕਿਉਂਕਿ ਕਬੀਰ ਸਾਹਿਬ ਟਣਕਾ ਕੇ ਕਹਿੰਦੇ ਸਨ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀਂ। ਅਰਜ ਉਰਜ ਕੈ ਪਚਮੂਆ, ਚਾਰੋਂ ਬੇਦੋ ਮਾਹੇ। ਗੁਰੂ ਨਾਨਕ ਸਾਹਿਬ ਗਏ, ਕਹਿਣ ਲੱਗੇ ਕਬੀਰ ਸਾਹਿਬ ਮੈਂ ਵੀ 9 ਸਾਲ ਦੀ ਉਮਰ 'ਚ ਇਹੋ ਹੀ ਕਿਹਾ ਸੀ, ਮੈਂ ਵੀ ਕਿਹਾ ਸੀ ਵੀ ਤੇਰਾ ਜਨੇਊ ਮੈਂ ਨਹੀਂ ਪਾਉਣਾ ਸਜਣਾ, ਤੂੰ ਜਦੋਂ ਬ੍ਰਾਹਮਣ ਗੁਰੂ ਬਣ ਕੇ ਬੈਠਦਾ ਨਾ ਤੇ ਮੈਨੂੰ ਨਹੀਂ ਪਰਵਾਹ ਨਾ, ਮੈਂ ਨਹੀਂ ਇਹ ਲੈਣਾ। ਗੁਰੂ ਨਾਨਕ ਸਾਹਿਬ ਜੀ ਤੇ ਕਬੀਰ ਸਾਹਿਬ ਦੀ ਦੇਖੋ ਕੈਸੀ ਨੇੜਤਾ ਹੈ। ਜਿਹੜੇ ਸ਼ਬਦ ਆਪਾਂ ਪੜ੍ਹਦੇ ਹਾਂ ਨਾ, ਗਗਨ ਦਬਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਓ, ਇਹ ਕਬੀਰ ਸਾਹਿਬ ਦੇ ਨੇ, ਯਾਦ ਰੱਖਿਓ ਜੀ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਖੇਤ। ਪੜ੍ਹਦੇ ਅਸੀਂ ਗੁਰੂ ਸਾਹਿਬਾਂ ਦੇ ਉਹਨਾਂ 'ਤੇ ਹੈ, ਪਰ ਚੇਤੇ ਰੱਖੋ ਲਿਖੇ ਹੋਏ ਕਬੀਰ ਸਾਹਿਬ ਦੇ ਨੇ। ਐਡਾ ਮਰਦ ਗੰਮੜਾ ਸੂਰਮਾ ਸੀ ਜਿਹਨੇ ਬਿਲਕੁਲ ਪਰਵਾਹ ਨਾ ਕੀਤੀ। ਬਨਾਰਸ ਦੀ ਧਰਤੀ 'ਤੇ ਬੈਠ ਕੇ ਇਹ ਗੱਲ ਕਹਿਣੀ, ਗੱਜ 3.5 ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥਨ ਬੱਗ, ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇਹ ਗੱਲ ਕਹਿਣੀ ਕਿਤੇ ਛੋਟੀ ਗੱਲ ਨਹੀਂ ਸੀ। ਜਿਹਦੇ ਘਰ ਗੁਰੂ ਨਾਨਕ ਸਾਹਿਬ ਗਏ ਨੇ ਨਾ, ਉਹ ਕਬੀਰ ਸਾਹਿਬ ਦਾ ਕਿੱਡਾ ਵੱਡਾ ਰੁਤਬਾ ਹੋਵੇਗਾ। ਉਹਨੇ ਕੋਈ ਕਰਮ ਕਾਂਡ ਦੀ ਦੁਨੀਆ ਨੂੰ ਨਹੀਂ ਮੰਨਿਆ, ਉਹਨੇ ਸੱਚ ਦੀ ਗੱਲ ਨੂੰ ਪ੍ਰਗਟ ਕੀਤਾ। ਤੇ ਗੁਰੂ ਨਾਨਕ ਸਾਹਿਬ ਨੇ 7 ਦਿਨ ਕਬੀਰ ਸਾਹਿਬ ਕੋਲ ਰਹਿ ਕੇ ਉਹਨਾਂ ਦੀ ਅੰਮ੍ਰਿਤਮਈ ਬਾਣੀ ਨੂੰ ਆਪਣੀ ਪੋਥੀ ਵਿੱਚ ਉਤਾਰਾ ਕੀਤਾ। ਉਹਨਾਂ ਦੀ ਬਾਣੀ ਨੂੰ ਆਪਣੀ ਪੋਥੀ ਵਿੱਚ ਉਤਾਰਾ ਕੀਤਾ। ਤੇਰੇ ਬੋਲ ਇਹਨਾਂ ਨੇ ਬਾਹਰ ਨਹੀਂ ਜਾਣ ਦੇਣੇ। ਹੁਣ ਦੇਖੋ ਤੁਸੀਂ, ਇੱਕ ਪਾਸੇ ਗੁਰਮਤਿ ਜਾਤ ਬਰਾਦਰੀ ਨੂੰ ਮੰਨਦੀ ਨਹੀਂ, ਪਰ ਦੂਜੇ ਪਾਸੇ ਕਬੀਰ ਬਾਰ-ਬਾਰ ਕਹਿੰਦੇ ਨੇ ਜਾਤ ਜੁਲਾਹਾ ਮਤ ਕਾ ਧੀਰ। ਉਹ ਕਿਉਂ ਕਹਿੰਦੇ ਨੇ ਬਾਰ-ਬਾਰ? ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਨਾ ਕੋਈ ਸਾਖੀ ਘੜ ਲੈਣੀ ਹੈ। ਮੈਂ ਆਪੇ ਹੀ ਕਹਿ ਜਾਵਾਂ ਵੀ ਮੈਂ ਤਾਂ ਜੁਲਾਹਾ ਹੈ, ਮੈਂ ਆਪੇ ਹੀ ਕਹਿ ਜਾ ਤਾਂ ਕਿ ਮੈਨੂੰ ਇਹ ਬਰਬਾਦ ਕਰ ਹੀ ਨਾ ਸਕਣ। ਨਹੀਂ ਤਾਂ ਇਹਨਾਂ ਨੇ ਸਾਖੀ ਅੱਜ ਵੀ ਕਬੀਰ ਸਾਹਿਬ ਨਾਲ ਘੜੀ ਹੋਈ ਹੈ ਸਾਖੀ, ਭਈ ਉਹ ਕਿਸੇ ਬ੍ਰਹਮਣੀ ਦੀ ਕੁੱਖ ਤੋਂ ਪੈਦਾ ਹੋਈ ਸੀ, ਪਰ ਉਸ ਵੇਲੇ ਉਹਦੇ ਪਿਤਾ ਦਾ ਨਾਮ ਨਹੀਂ ਸੀ। ਬ੍ਰਹਮਣੀ ਨੇ ਨਜਾਇਜ਼ ਬੱਚੇ ਨੂੰ ਜੰਮਿਆ ਸੀ ਤੇ ਹੈ ਉਹ ਬ੍ਰਹਮਣੀ ਸੀ, ਕਿਉਂਕਿ ਬ੍ਰਹਮਣ ਤੋਂ ਬਿਨਾਂ ਕਿਸੇ ਦੂਜੇ ਨੂੰ ਭਗਤੀ ਕਰਨ ਦਾ ਹੱਕ ਨਹੀਂ ਨਾ ਦਿੰਦੇ ਉਹ। ਪਰ ਕਬੀਰ ਸਾਹਿਬ ਨੇ ਟਣਕਾ ਕੇ ਕਹਿੰਦੇ ਮੈਂ ਤਾਂ ਜੁਲਾਹਾ ਹੈ ਬਈ, ਤੈਨੂੰ ਚੰਗਾ ਲੱਗਦਾ ਆ ਜੀ, ਨਹੀਂ ਚੰਗਾ ਲੱਗਦਾ ਨਾ ਆ ਜੀ। ਦੂਜੀ ਗੱਲ, ਹੁਣ ਕਬੀਰ ਸਾਹਿਬ ਦੇ ਮਿਲ ਕੇ ਹੁਣ ਇਹ ਰਵਿਦਾਸ ਜੀ ਕੋਲ ਗਏ ਤੇ ਉਹਦੇ ਘਰ ਵੀ ਉਹਦੀ ਝੁੱਗੀ 'ਚ ਗਏ ਤੇ ਉਹ ਵੀ ਮਰਦ ਗਮੜਾ ਹੈ। ਉਹਨਾਂ ਦੇ 40 ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਨੇ ਤੇ ਰਵਿਦਾਸ ਜੀ ਦੇ ਕੋਲ ਬੈਠ ਕੇ ਉਹ ਬਾਣੀ ਉਹਨਾਂ ਦੀ ਆਪਸ ਵਿੱਚ ਹੀ ਸਾਂਝ ਪਈ। ਤੇ ਰਵਿਦਾਸ ਜੀ ਨੇ ਵੀ ਸਪਸ਼ਟ ਕੀਤਾ ਵੀ ਸੱਜਣਾ ਸਾਡੇ ਘਰ ਤਾਂ ਸਾਚੀ ਪ੍ਰੀਤ, ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਉਹਨਾਂ ਆਖਿਆ ਮੈਂ ਨਹੀਂ ਇਹਨਾਂ ਦੇ ਕਰਮ ਕੱਢਦਾ। ਦੂਤ ਤਾਂ ਬਸ਼ਰੇ ਥਨੋਂ ਪਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ, ਮੈਲਾ ਕਰ ਬੇਰੇ ਹੈ ਭਯੰਗਾ, ਬਿਖ ਅੰਮ੍ਰਿਤ ਬਰਸੈ ਇੱਕ ਸੰਗਾ। ਮੈਂ ਤੁਹਾਡੇ ਵਾਂਗੂ ਪੂਜਾ ਨਹੀਂ ਕਰਦਾ ਇਹਨਾਂ ਮੂਰਤੀਆਂ ਦੀ, ਮੈਂ ਤਾਂ ਉਸ ਰੱਬ ਦੀ ਪੂਜਾ ਕਰਦਾ। ਗੁਰੂ ਨਾਨਕ ਸਾਹਿਬ ਨੇ ਇਸ ਬਨਾਰਸ ਦੀ ਧਰਤੀ ਤੋਂ ਰਾਮਾਨੰਦ ਜੀ ਦਾ, ਕਬੀਰ ਸਾਹਿਬ ਦੀ, ਰਵਿਦਾਸ ਜੀ ਦੀ ਬਾਣੀ ਲਈ ਤੇ ਉੱਥੋਂ ਅਗਲੇਰੇ ਪੰਥ 'ਤੇ ਤੁਰਦੇ ਨੇ। ਇਹ ਆਉਣ ਵਾਲੇ ਦਿਨਾਂ 'ਚ ਸਾਂਝਾ ਕਰਾਂਗਾ। ਮੈਂ ਹੱਥ ਜੋੜ ਬੇਨਤੀ ਕਰਾਂ, ਗੁਰੂ ਨਾਨਕ ਦੇਵ ਸਿੱਖੋ, ਤੁਹਾਡੇ ਕੋਲ ਤਾਂ ਐਡਾ ਕੀਮਤੀ ਖਜ਼ਾਨਾ ਹੈ ਨਾ, ਜਿਹਨੂੰ ਕਿਸੇ ਵੀ ਪੱਖ ਵਿੱਚ ਝੁਠਲਾਇਆ ਨਹੀਂ ਜਾ ਸਕਦਾ। ਸਾਨੂੰ ਜਿੰਨਾ ਮਾਣ ਹੋਣਾ ਚਾਹੀਦਾ ਹੈ, ਓਨਾ ਹੀ ਅਸੀਂ ਕਮਜ਼ੋਰ ਜਿਹੇ ਹੋ ਕੇ ਦੁਨੀਆ 'ਚ ਫਿਰਦੇ ਹਾਂ। ਗੁਰੂ ਕਿਰਪਾ ਕਰੇ ਕਿਤੇ ਇਹ ਸੁਨੇਹਾ ਸਭਨਾਂ ਦੇ ਕੰਨਾਂ ਤੱਕ ਪਹੁੰਚੇ
ਤੇ ਅਸੀਂ ਸਾਰੇ ਗੁਰੂ ਦੀ ਸਿੱਖੀ ਨੂੰ ਕਮਾਉਣ ਜੋਗੇ ਹੋ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੰਜ ਲੱਗਿਆ ਕਿ ਜਿਸ ਤਰ੍ਹਾਂ 1 ਘੰਟਾ 10-15 ਮਿੰਟਾਂ ਦੇ ਵਿੱਚ ਹੀ ਬਤੀਤ ਹੋ ਗਿਆ, ਕਿਉਂਕਿ ਇੰਨੇ ਸੁਹਾਵਣੇ ਬਚਨ, ਇੰਨੀ ਖੋਜ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। ਭਾਈ ਸਾਹਿਬ ਦੱਸ ਰਹੇ ਸਨ ਨਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪੈਰ। ਤੇ ਜਦੋਂ ਅੰਮ੍ਰਿਤ ਵੇਲਾ ਸੀ ਉਦੋਂ ਲਾਹੌਰ ਦੇ ਵਿੱਚ ਕੀ ਹੁੰਦਾ ਸੀ। ਇੱਥੇ ਮੈਨੂੰ ਇੱਕ ਸ਼ੇਖ ਸਾਦੀ ਦੀ ਗੱਲ ਯਾਦ ਆ ਗਈ। ਸ਼ੇਖ ਸਾਦੀ ਅੰਮ੍ਰਿਤ ਵੇਲੇ ਦੇ ਬਾਰੇ ਕੀ ਕਹਿੰਦੇ ਹਨ ਕਿ ਦਵਾ ਕੁਨ ਸਬਜ਼ ਕੁਨ ਚੂੰ ਗਦਾਏਂ ਦਾ ਚੋਜ ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਸਿੱਖ ਸਾਦੀ ਕਹਿੰਦੇ, ਇਹ ਬੰਦਿਆ, ਜੇ ਤੂੰ ਸਾਰਾ ਦਿਨ ਰਾਜਿਆਂ ਵਾਂਗੂ ਰਾਜ ਕਰਨਾ ਹੈ ਨਾ, ਜਾਂ ਬਾਦਸ਼ਾਹ ਵਾਂਗੂ ਬਾਦਸ਼ਾਹੀ ਕਰਨੀ ਹੈ, ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਅੱਗੇ ਮੰਗਤਾ ਬਣ ਜਾਇਆ ਕਰ। ਕਰਕੇ ਵੇਖ ਲਓ, ਮਨ ਸਕੂਨ ਹੁੰਦਾ ਹੈ। ਤੇ ਕਬੀਰ ਜੀ ਦਾ ਸਿਰਫ ਇੱਕ ਹੀ ਸ਼ਲੋਕ ਪੜਾਂਗਾ। ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਲੇ ਹੋਣਗੇ, ਕਬੀਰ ਸਾਹਿਬ ਕਹਿੰਦੇ ਹੋਣਗੇ ਕਿ ਮੈਂ ਤੇ ਇਹਨਾਂ ਬਾਰੇ ਕਹਿਣਾ, ਹਮ ਕਰ ਸੂਦ ਤਣੇ ਨਿਤ ਤਾਣਾ ਕੰਟ ਜਨੇਊ ਤੁਮਾਰੇ ਤੁਮ ਤੋਂ ਪੜੋ ਬੇਦ ਗਾਇਤਰੀ ਗੋਬਿੰਦ ਦੇ ਹਮਾਰੇ। ਤੂੰ ਇੱਕ ਜਨੇਊ ਪਾ ਕੇ ਕਹਿਣਾ ਮੈਂ ਬੜਾ ਵੱਡਾ ਪੰਡਤ ਹਾਂ, ਅਸੀਂ ਤਾਂ ਰੋਜ਼ ਤਾਣੀਆਂ ਤਣਦੇ ਆ, ਸਾਡੇ ਘਰ ਤੇ ਰੂੰ ਦੇ ਢੇਰ ਲੱਗੇ ਆ, ਤੇ ਤੂੰ ਇੱਕ ਗਾਇਤਰੀ ਦਾ ਮੰਤਰ ਪੜ੍ਹ ਕੇ ਕਹਿਣਾ ਮੈਂ ਪੰਡਤ ਹਾਂ, ਤੇ ਪਰਮਾਤਮਾ ਤੇ ਮੇਰੇ ਹਿਰਦੇ ਦੇ ਵਿੱਚ ਵਸਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਕੱਲ੍ਹ ਵੀ ਪ੍ਰੋਗਰਾਮ 4:30 ਵਜੇ ਸ਼ੁਰੂ ਹੋ ਜਾਂਦਾ ਹੈ, ਲਗਾਤਾਰ ਚੱਲਦਾ ਰਹੇਗਾ। 1-2 ਅਨਾਉਂਸਮੈਂਟ ਜ਼ਰੂਰ ਹਨ। ਇੱਕ ਬਹੁਤ ਹੀ ਜ਼ਰੂਰੀ ਅਨਾਉਂਸਮੈਂਟ ਹੈ ਕਿ ਜਦ ਵੀ ਹਰੇਕ ਨਗਰ ਕੀਰਤਨ ਤੇ ਤਰੁੱਟੀਆਂ ਰਹਿ ਜਾਂਦੀਆਂ ਹਨ ਤੇ ਉਹਦਾ ਸੁਧਾਰ ਕਰਨਾ ਪ੍ਰਬੰਧਕਾਂ ਦਾ ਫਰਜ਼ ਬਣਦਾ ਹੈ। ਪਿਛਲੇ ਸਾਲ 1-2 ਕਾਰਾਂ ਦਾ ਨੁਕਸਾਨ ਹੋਇਆ ਸੀ, ਪਾਰਕਾਂ ਬਹੁਤ ਦੂਰ ਤੱਕ ਲੱਗੀਆਂ ਸਨ। ਐਰਕੀ ਪ੍ਰਬੰਧਕਾਂ ਨੇ ਹਰਦਿਆਲ ਸਿੰਘ ਮੱਲੀ, ਸੁਲੱਖਣ ਸਿੰਘ ਰਾਏ ਤੇ ਹੋਰ ਪ੍ਰਬੰਧਕ ਸੱਜਣਾ ਨੇ ਉਪਰਾਲਾ ਕੀਤਾ, ਸਰਦਾਰ ਬਲਬੀਰ ਸਿੰਘ ਜੀ, ਸਿਕੰਦਰ ਸਿੰਘ, ਕਿ ਉਹਨਾਂ ਨੇ ਜਿਹੜਾ ਸਕੂਲ ਸਾਊਥ ਹਾਈ ਸਕੂਲ ਹੈ ਨਾ, ਉਹਦੀਆਂ ਪਾਰਕਾਂ ਰਿਜ਼ਰਵ ਕਰਵਾ ਲਈਆਂ ਹਨ। ਤੇ ਇਹ ਪਾਰਕਾਂ ਸੈਚਰਡੇ ਨੂੰ 5 ਤੋਂ 9 ਤੇ ਸੰਡੇ ਨੂੰ 9 ਤੋਂ 6, ਤੇ ਆਉਣ ਜਾਣ ਦਾ ਜੋ ਪ੍ਰਬੰਧ ਹੈ ਉਹ ਵੈਨਾਂ ਦੇ ਰਾਹੀਂ ਕੀਤਾ ਜਾਵੇਗਾ। ਤੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਪਲੰਜ ਰੋਡ ਤੇ ਬੇਕਰਸਫੀਲਡ ਸਾਊਥ ਹਾਈ ਸਕੂਲ, ਉੱਥੇ ਤੁਸੀਂ ਪਾਰਕ ਲਾਇਓ। ਉੱਥੇ ਸਿਕਿਉਰਿਟੀ ਦਾ ਵੀ ਪ੍ਰਬੰਧ ਹੋਵੇਗਾ ਤੇ ਤੁਹਾਡੀ ਕਾਰ ਦਾ ਵੀ ਕੋਈ ਨੁਕਸਾਨ ਨਹੀਂ ਹੋਵੇਗਾ। ਨੰਬਰ 2, ਬੇਕਰਸਫੀਲਡ ਸਿੱਖ ਵੂਮਨਸ ਵੱਲੋਂ ਇੱਕ ਬੇਨਤੀ ਹੈ ਕਿ ਕੰਬਲ, ਡਾਇਪਰਸ ਵਗੈਰਾ ਜੋ ਹਨ ਉਹ ਉਹਨਾਂ ਨੇ ਇਕੱਤਰ ਕਰਨੇ ਹਨ ਹੋਮਲੈਸ ਦੇ ਲਈ, ਜਾਂ ਨੀਡੀ ਲੋਕੀ ਜਿਨ੍ਹਾਂ ਨੂੰ ਜ਼ਰੂਰਤ ਹੈ। ਭੈਣ ਜੀ ਹਰਵੰਤ ਕੌਰ ਕਹਿ ਰਹੇ ਸਨ ਕਿ ਇਹ ਨਾ ਹੋਵੇ ਕਿ ਆਪਣੇ ਘਰ ਦਾ ਸਾਰਾ ਮਾਲ ਜਿਹੜਾ ਤੁਹਾਨੂੰ ਨਹੀਂ ਚਾਹੀਦਾ ਉਹ ਇੱਥੇ ਲੈ ਕੇ ਆ ਜਾਓ। ਉਹਦੇ ਬਾਰੇ ਫੋਨ ਨੰਬਰ ਹੈ, ਉਹ ਤੁਹਾਡੇ ਘਰੋਂ ਲੈ ਜਾਂਦੇ ਹਨ। ਕਿਉਂਕਿ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਦੂਸਰੀ ਕਮਿਊਨਿਟੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਿੱਖਾਂ ਦਾ ਮਿਸ਼ਨ ਕੀ ਹੈ। ਇਹ ਲੋਕ ਸੇਵਾ ਦੀ ਭਾਵਨਾ ਰੱਖਦੇ ਹਨ। ਸੋ ਤੀਸਰੀ ਗੱਲ, ਨਗਰ ਕੀਰਤਨ ਐਤਵਾਰ ਨੂੰ
12:30 ਪੌਣੇ 1 ਵਜੇ ਸਮਾਪਤੀ ਹੋ ਜਾਵੇਗੀ। 1 ਵਜੇ ਨਗਰ ਕੀਰਤਨ ਦੀ ਪ੍ਰਬੰਧਤਾ ਹੋਵੇਗੀ, ਜਿਸ ਦੇ ਵਿੱਚ ਜਿਹੜੇ ਕੀਰਤਨੀਏ ਸਿੰਘ ਹਨ ਉਹ ਕੀਰਤਨ ਕਰਨਗੇ। ਤੇ ਸੰਗਤਾਂ ਦੇ ਚਰਨਾਂ 'ਚ ਇਹ ਇੱਕ ਬੇਨਤੀ ਹੈ ਕਿ ਨਗਰ ਕੀਰਤਨ ਦਾ ਮਤਲਬ ਇਹੀ ਹੈ ਕਿ ਅਸੀਂ ਦੂਸਰੀ ਕਮਿਊਨਿਟੀ ਨੂੰ ਇਹੀ ਦੱਸਣਾ ਹੈ ਕਿ ਅਸੀਂ ਕੌਣ ਹਾਂ ਤੇ ਸਾਡਾ ਮਿਸ਼ਨ ਕੀ ਹੈ। ਇਸ ਕਰਕੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਜੇ ਤੁਸੀਂ ਕੋਈ ਡਰਿੰਕ ਵਗੈਰਾ ਕਿਸੇ ਨੂੰ ਦੇਣੀ ਹੈ ਜਾਂ ਭੋਜਨ ਦੇਣਾ ਹੈ ਤੇ ਬੜੇ ਪਿਆਰ ਦੇ ਨਾਲ ਦੇਣਾ ਹੈ। ਤੇ ਜੇ ਕਿਸੇ ਦਾ ਘਾਹ ਹੈ ਉਹ ਤੇ ਤੁਰਨ ਦੀ ਖੇਚਲ ਨਹੀਂ ਕਰਨੀ। ਇਹਨਾਂ ਗੱਲਾਂ ਦਾ ਖਿਆਲ ਰੱਖਣਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ ਤੇ ਗੁਰੂ ਨਾਨਕ ਜੀ ਦਾ ਜਨਮ ਦਿਹਾੜਾ ਜਾਂ ਆਗਮਨ ਦਿਹਾੜਾ, ਪ੍ਰਕਾਸ਼ ਉਤਸਵ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਹਾਂ। ਅੱਜ ਦੇ ਜੋ ਲੰਗਰਾਂ ਦੀ ਸੇਵਾ ਹੈ, ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬਾਨ ਰਜਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਕਾਫੀ ਸਮੇਂ ਤੋਂ ਸੇਵਾ ਕਰਦੇ ਆ ਰਹੇ ਹਨ, ਉਹਨਾਂ ਦੇ ਪਰਿਵਾਰ ਵੱਲੋਂ ਤੇ ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਤੇ ਜੋ ਸ਼ਨੀਵਾਰ ਸ਼ਾਮ ਦੀ ਸੇਵਾ ਹੈ ਉਹ ਗੁਰਪ੍ਰੀਤ ਸਿੰਘ ਗਰਾਇਆ, ਗੁਰਤੇਜ ਸਿੰਘ, ਮਨਜੀਤ ਸਿੰਘ ਦਿਓਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਜਾਵੇਗੀ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਆਉਣ ਦੀ ਕਿਰਪਾਲਤਾ ਕਰਨੀ। ਹੁਣ ਗਿਆਨੀ ਜੀ ਹੁਣ ਅੱਗੇ ਬੇਨਤੀ ਹੈ ਕਿ ਆਨੰਦ ਸਾਹਿਬ ਦਾ ਪਾਠ ਕਰਨਗੇ ਤੇ ਉਸ ਤੋਂ ਬਾਅਦ ਅਰਦਾਸ ਹੋਵੇਗੀ। ਬੋਲਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਇਨਸਾਨ ਕੋ ਮਾਫ ਕਰਨਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਸਾਧ ਸੰਗਤ ਜੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਦਾਰ ਮਨਜੀਤ ਸਿੰਘ ਹੋਣ ਦਾ ਬਹੁਤ ਬਹੁਤ ਧੰਨਵਾਦ। ਤੇ ਸਾਧ ਸਿੰਘ ਜੀ, ਸੌਰੀ ਆਪਾਂ ਲੇਟ ਹੋ ਗਏ ਹਾਂ ਤੇ ਚੱਲ ਹੁਣੇ ਇੱਕ ਦੋ ਅਨਾਉਂਸਮੈਂਟ ਹੁਣੇ ਦੱਸ ਦਿੰਦੇ ਹਾਂ। ਤੇ ਸਾਧ ਸਿੰਘ ਜੀ ਜੋ ਉੱਪਰ ਸ੍ਰੀ ਖੰਬੜ ਸਾਹਿਬ ਜੀ ਚੱਲ ਰਹੇ ਆ, ਜਿਨ੍ਹਾਂ ਦੀ ਸੰਪੂਰਨਤਾ ਜੋ ਕੱਲ੍ਹ ਸ਼ਾਮ ਨੂੰ 4 ਵਜੇ ਹੋਵੇਗੀ। ਤੇ ਜੋ ਕੱਲ੍ਹ ਦੀ ਲੰਗਰਾਂ ਦੀ ਸੇਵਾ ਵਾ 10 ਦਾ ਪਰਿਵਾਰ, ਬਾਜਵਾ ਪਰਿਵਾਰ ਤੇ ਸਮੂਹ ਸਾਡੇ ਰਿਸ਼ਤੇਦਾਰਾਂ ਵੱਲੋਂ ਰਲ ਮਿਲ ਕੇ ਕੀਤਾ ਜਾ ਰਿਹਾ ਵਾ। ਤੇ ਸਾਧ ਸਿੰਘ ਜੀ ਜੋ ਕੱਲ੍ਹ ਨੂੰ ਸਵੇਰੇ ਸ਼ੁੱਕਰਵਾਰ 9 ਵਜੇ ਧੰਨ ਧੰਨ ਸ੍ਰੀ ਗੁਰੂ ਨਾਨਕ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਾ ਹਾਂ ਤੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਾ ਹਾਂ, ਜੋ ਸਵੇਰੇ 9 ਵਜੇ ਹਰੇਕ ਸਾਲ ਦੀ ਤਰ੍ਹਾਂ ਸਰਦਾਰ ਸਰਜੀਤ ਸਿੰਘ ਬੋਪਾ ਰਾਏ ਪਰਿਵਾਰ ਵੱਲੋਂ ਸ੍ਰੀ ਖੰਬੜ ਸਾਹਿਬ ਦੀ ਸੇਵਾ ਕੀਤੀ ਜਾਊਗੀ, ਜੋ ਕੱਲ੍ਹ ਨੂੰ ਆਰੰਭ ਹੋਊਗਾ ਤੇ ਜੋ ਸੰਪੂਰਨਤਾ ਹੋਊਗੀ ਐਤਵਾਰ ਨਗਰ ਕੀਰਤਨ ਵਾਲੇ ਦਿਨ 9 ਵਜੇ। ਤੇ ਸਾਧ ਸਿੰਘ ਜੋ ਅੱਜ ਦੇ ਦੀਵਾਨਾਂ ਦੀ ਲੰਗਰਾਂ ਦੀ ਸੇਵਾ ਸਰਦਾਰ ਰਜਿੰਦਰਪਾਲ ਸਿੰਘ ਜੀ ਢਿੱਲੋਂ ਤੇ ਬੀਬੀ ਜਤਿੰਦਰ ਕੌਰ ਜੀ ਢਿੱਲੋਂ ਤੇ ਹਾਂਜੀ ਇਹਨਾਂ ਦਾ ਬੇਟਾ ਸਰਦਾਰ ਯਾਦਵਿੰਦਰ ਸਿੰਘ ਜੀ ਤੇ ਬੀਬੀ ਹਾਂਜੀ ਨੌ ਰਾਣੀ ਰਮਨਦੀਪ ਕੌਰ ਢਿੱਲੋਂ ਤੇ ਬੱਚੇ ਬੇਟੀ ਜਿੰਦ ਕੌਰ ਜੀ ਤੇ ਕਾਕਾ ਸੁਲਤਾਨ ਸਿੰਘ। ਸਮੂਹ ਢਿੱਲੋਂ ਪਰਿਵਾਰ ਵੱਲੋਂ ਕੀਤੀ ਗਈ ਆ। ਤੇ ਢਿੱਲੋਂ ਪਰਿਵਾਰ 'ਤੇ ਪਰਮਾਤਮਾ ਬਹੁਤ ਕਿਰਪਾ ਵਾ। ਸਰਦਾਰ ਰਜਿੰਦਰਪਾਲ ਸਿੰਘ ਢਿੱਲੋਂ ਜੋ ਸੈਕਟਰੀ ਸਾਹਿਬਾਨ ਗੁਰੂ ਘਰ ਦੀ ਬਹੁਤ ਸੇਵਾ ਕਰਦੇ ਆ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਤੇ ਸਾਧ ਸਿੰਘ ਜੀ ਜੋ ਸਮਾਗਮ ਨਗਰ ਕੀਰਤਨ ਜੋ ਇਕੱਠੇ ਸਮੂਹ ਸੰਤਾਂ ਨਾਲ ਆਪਾਂ ਰਲ ਮਿਲ ਕੇ ਤਨ ਮਨ ਧਨ ਸੇਵਾ ਕਰਨੀ ਆ। ਤੇ ਸੌਰੀ ਲੇਟ ਹੋ ਗਏ ਆ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਇਕਾਗਰਤਾ ਬਣਾ ਕੇ ਰੱਖੀ ਆ। ਤੇ ਗਿਆਨੀ ਅਮਰੀਕ ਸਿੰਘ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਚੜ੍ਹਦੀ ਕਲਾ ਬਖਸ਼ਣ। ਤੇ ਗਿਆਨੀ ਜੀ ਹੁਣ ਪਲੀਜ਼ ਆਨੰਦ ਸਾਹਿਬ ਉਪਰੰਤ ਅਰਦਾਸ। ਤੇ ਸਾਧ ਸੰਗਤ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆ ਸਾਲ ਇਹ ਸਾਲ ਬਾਅਦ ਆਉਂਦੇ ਆ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਜੋ ਪੈਸਿਆਂ ਦੀ ਲਿਸਟ ਆ ਬਹੁਤ ਲੰਮੀ ਆ ਤੇ ਪਰਮਾਤਮਾ ਆਪ ਜਾਣੀ ਜਾਣ ਜੋ ਤਨ ਮਨ ਸੇਵਾ ਕਰੀ। ਪਰਮਾਤਮਾ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ। ਸਹਿ ਛੇਤੀ ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਨਾਲੇ, ਹਰਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰਾ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਦੇ ਸੋ ਪਾਵੇ, ਸਦਾ ਸਿਵ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਮਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਬਿਟੋ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਠ ਕੁਮਾਰਿਆ। ਤੁਰ ਕਰਮ ਪਾਇਆ ਤੁਧ ਜਨ ਕੋਸੇ, ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਵਾ, ਤਿਤ ਹਰ ਅਨਹਦ ਵਾਜੇ। ਆਨੰਦ ਸੁਨੋ ਵੱਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹਿ ਤੇ ਪਵਿੱਤ, ਸਤ ਗੁਰ ਰਹਿਆ ਪਰ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਸੁਣ ਤੇ ਪੁਨੀਤ ਕਹਿ ਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ ਜੀਓ, ਤੇਰਾ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮ ਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਾਓ, ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਪੰਥ ਦੇ ਵਾਲੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮਿਕ ਜੋਤ, ਜਾਹਰਾ ਜਹੂਰ ਹਾਜ਼ਰਾ ਹਜੂਰ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਤਰਕੇ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਖ ਚਲਾਈ ਤੇਗ ਵਾਹੀ। ਦੇਖ ਕੇ ਆਣ ਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ, ਚਰਖੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ। ਉਬਲਦੀਆਂ ਦੇਗਾਂ 'ਚੋਂ ਬਾਲੇ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਤਰਕੇ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕਾ ਧਿਆਨ ਤਰਕੇ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪ੍ਰੀਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੈ ਚੇਤੇ ਆਮਨ ਕਾ ਸਦਕਾ, ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ
ਤਹਾਂ ਤਹਾਂ ਰਛਿਆ ਰਿਆਇਤ, ਦੇਖ ਤੇਗ ਫਤਿਹ ਬਿਰਤ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗਿਆ ਟਲ, ਧਰਮ ਕਾ ਜੈਕਾਰ। ਖਾਲਸਾ ਸਾਹਿਬ, ਬੋਲੋ ਜੀ ਵਾਹਿਗੁਰੂ। ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿਨਾਂ ਦੇ ਸੇਵਾ ਸੰਭਾਲ ਕਰਨ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਓ ਕੇ ਮਾਣ, ਨੇਤਾਣਿਓ ਕੇ ਤਾਣ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਆਪ ਜੀਆਂ ਦੀ ਮਹਾਨ ਕਿਰਪਾ ਮਿਹਰ ਅਮਦ ਦਾ ਸਦਕਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਅਤੇ 23ਵੇਂ ਨਗਰ ਕੀਰਤਨ ਨੂੰ ਮਨਾਉਂਦਿਆਂ ਹੋਇਆਂ ਗੁਰਦੁਆਰਾ ਸਿੱਖ ਟੈਂਪਲ ਸਮੂਹ ਮੈਨੇਜਮੈਂਟ ਗੁਰਸਿੱਖ ਸੰਗਤਾਂ ਇਕੱਤਰਤ ਹੋ ਕਰਕੇ ਅੱਜ ਸਤਿਗੁਰੂ ਚੌਥੇ ਦਿਨ ਦੇ ਰਾਤਰੀ ਦੇ ਦੀਵਾਨ ਆਰੰਭ ਹੋਏ। ਸੱਜੇ ਹੋਏ ਦੀਵਾਨਾਂ ਵਿੱਚ ਸੋਦਾਰ ਰਹਿਰਾਸ ਸਾਹਿਬ ਜੀ ਦੇ ਪਾਠ, ਆਰਤੀ ਦੇ ਹਰ ਜਸ ਕੀਰਤਨ, ਗੁਰਮਤਿ ਵਿਚਾਰਾਂ, ਢਾਡੀ ਵਾਰਾਂ ਹੋਈਆਂ। ਸਤਿਗੁਰੂ ਬਾਣੀ ਪੜ੍ਹਦਿਆਂ, ਸੇਵਾ ਸਤਿਕਾਰ ਕਰਦਿਆਂ, ਗੁਰਮਤਿ ਵਿਚਾਰਾਂ ਕਰਦਿਆਂ, ਢਾਡੀ ਵਾਰਾਂ ਗਾਉਂਦਿਆਂ ਏਕ ਨਹੀਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਰਹਿ ਗਈਆਂ, ਖਿਮਾ ਕਰ ਦੇਣਾ। ਪੜ੍ਹੀ ਸੁਣੀ ਬਾਣੀ ਦਾ ਭਾਵ ਪੜ੍ਹਨ ਸੁਣਨ ਵਾਲੀਆਂ ਗੁਰਸਿੱਖ ਸੰਗਤਾਂ ਦੇ ਹਿਰਦਿਆਂ 'ਤੇ ਵਸਾਵਣਾ। ਸਤਿਗੁਰੂ ਪਾਤਸ਼ਾਹ ਜੀਓ ਅੱਜ ਦੇ ਲੰਗਰਾਂ ਦੀ ਸੇਵਾ ਦਰ ਘਰ ਦੇ ਪ੍ਰੀਤਮਾਨ ਸਰਦਾਰ ਰਜਿੰਦਰਪਾਲ ਸਿੰਘ ਜੀ ਢਿੱਲੋਂ, ਬੀਬੀ ਜਤਿੰਦਰ ਕੌਰ ਢਿੱਲੋਂ, ਤਿੰਨਾਂ ਦੇ ਬੇਟੇ ਯਾਦਵਿੰਦਰ ਸਿੰਘ, ਬੀਬੀ ਰਮਨਦੀਪ ਕੌਰ ਢਿੱਲੋਂ, ਬੇਟੀ ਜਿੰਦ ਕੌਰ ਢਿੱਲੋਂ, ਕਾਕਾ ਸੁਲਤਾਨ ਸਿੰਘ ਢਿੱਲੋਂ, ਸਮੂਹ ਪਰਿਵਾਰ ਵੱਲੋਂ ਕੀਤੀ ਗਈ ਹੈ। ਸਤਿਗੁਰੂ ਪਾਤਸ਼ਾਹ ਜੀਓ ਸੇਵਕਾਂ ਦੀਆਂ ਸੇਵਾ ਥਾਂ ਪਾਉਣੀਆਂ, ਦਰੋਂ ਘਰੋਂ ਗੁਰਸਿੱਖੀ ਦਾਨ, ਭਰੋਸੇ ਦਾਨ, ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ। ਸਤਿਗੁਰੂ ਜੀ ਜਿੰਨੀਆਂ ਵੀ ਗੁਰਸਿੱਖ ਸੰਗਤਾਂ ਨੇ ਸਜੇ ਦਰਬਾਰ ਦੀ ਹਾਜ਼ਰੀ ਭਰੀ ਹੈ ਜੀ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ। ਗ੍ਰਹਿ ਪਰਿਵਾਰਾਂ ਵਿਖੇ ਸੁਖ ਸ਼ਾਂਤੀ ਚੜ੍ਹਦੀਆਂ ਕਲਾ ਬਖਸ਼ਣੀਆਂ। ਦੇਸ ਪਰਦੇਸ ਰਸਤੇ ਪੈਂਡੇ, ਅੰਗ ਸੰਗ ਸਹਾਈ ਹੋਵਣਾ। ਸਤਿਗੁਰੂ ਜੀ ਦੀਵਾਨਾਂ ਦੀ ਸਮਾਪਤੀ ਹੈ। ਸਤਿਗੁਰੂ ਜੀ ਆਪ ਜੀ ਦੀ ਹਜ਼ੂਰੀ ਅੰਦਰ ਪੰਚਮ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਤਿਆਰ ਹੈ। ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਅਟੁੱਟ ਵਰਤੇ। ਜੋ ਜੀ ਛਕੇ ਸਤਨਾਮ ਵਾਹਿਗੁਰੂ। ਆਪ ਜੀ ਦਾ ਨਾਮ ਜਪੇ। ਸੁੰਦਰ ਮਾਲੇ ਭੇਟਾ ਕੀਤੇ ਗਏ। ਬੇਅੰਤ ਮਾਇਆ ਅਰਦਾਸ ਖਜ਼ਾਨੇ ਭਰਪੂਰ ਕਰਨੇ। ਕਿਰਤ ਕਮਾਈਆਂ ਸਫਲੀਆਂ ਕਰਨੀਆਂ। ਸਤਿਗੁਰੂ ਜੀ ਦੀਵਾਨਾਂ ਦੀ ਸਮਾਪਤੀ ਹੈ ਜੀ। ਪਾਵਨ ਹੁਕਮਨਾਮੇ ਦੀ ਦਾਤ ਬਖਸ਼ੋ। 6 ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਪਈਆ ਕਾਲ ਕੀ ਤਬੀ ਚਲਾਇਓ। ਸਭ ਸਿੱਖਨ ਕਾ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚਾ ਹੈ ਰਾਜ ਕਰੇਗਾ ਖਾਲਸਾ। ख्वार हुए सा मिलेंगे, ख्वार हुए सा मिलेंगे। बोले सोनिहाल। वाहिगुरु जी का खालसा वाहिगुरु जी की फतेह। सब सिखन को सुख गए। जै तैं भय सहाय सुनी अरदास सुवामी मेरै। सर्ब कला बन आए
ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੋ ਕਹੋ ਟਲ ਗੁਰ ਸੇਵੀਐ, ਐਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੇ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਮਨ ਹਾਲੀ ਕਿਰਸਾਣੀ ਕਰਨੇ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਘਰ ਭਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ। ਵਿਰਲਾ ਬੁਝੈ ਕੋਏ, ਰਹਾਉ ਹਾਣ ਹਟ ਕਰ ਅਰਜਾ। ਸਚ ਨਾਮ ਕਰ ਕੰਮ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰਖ। ਬਣ ਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹਸ। ਸੁਣ ਸਾਸਤ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕਲ। ਨਿਰੰਕਾਰ ਕੈ ਦੇਸ ਜਾਏ, ਤਾਂ ਸੁਖ ਲਹਿ ਮਹਲ। ਲਾਏ ਚਿਤ ਕਰ ਚੱਕਰੀ, ਮਨ ਨਾਮ ਕਰ ਕੰਮ। ਬਨ ਬਦੀਆਂ ਕਰ ਤਾਵਣੇ, ਤਾਂ ਕੋ ਆਖੈ ਧਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵਲਨ। ਲਾਏ ਚਿਤ ਕਰ ਚੱਕਰੀ, ਮਨ ਨਾਮ ਕਰ ਕੰਮ। ਬਨ ਬਦੀਆਂ ਕਰ ਧਾਵਣੇ, ਤਾਂ ਕੋ ਆਖੈ ਧਨ। ਨਾਨਕ ਵੇਖੈ ਨਦਰ ਕਰ, ਚੜੈ ਚਵਗਣ ਵਲਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਿਲਾ ਰਾਗ ਗੌੜੀ ਜੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਫਤਿਹ। ਇੱਕ ਦੋ ਅਨਾਉਂਸਮੈਂਟਸ। ਦਰਅਸਲ ਦਲਜੀਤ ਸਿੰਘ ਬਾਜਵਾ ਅਤੇ ਰਜਿੰਦਰਪਾਲ ਸਿੰਘ ਜੀ ਸੈਕਟਰੀ ਤਾਂ ਇਹੀ ਹਨ, ਪਰ ਮੈਂ ਗਾਂ ਇਹਨਾਂ ਦਾ ਸੈਕਟਰੀ ਹਾਂ, ਅਤੇ ਕਈ ਵਾਰੀ ਸਾਰੀ ਅਨਾਉਂਸਮੈਂਟਸ ਨਹੀਂ ਹੁੰਦੀਆਂ। ਜੋ ਕੱਲ੍ਹ ਦੇ ਲੰਗਰ ਦੀ ਸੇਵਾ ਹੈ, ਲੰਗਰਾਂ ਦੀ ਸੇਵਾ ਹੈ, ਸਮੂਹ ਬਾਜਵਾ ਪਰਿਵਾਰ ਵੱਲੋਂ ਹੈ। ਉਹ ਕਾਫੀ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹਨ।
ਪੀਜੀ ਦੀ ਸੇਵਾ ਹੋਵੇਗੀ, ਲੰਗਰਾਂ ਦੀ ਟੁੱਟ ਸੇਵਾ ਹੋਵੇਗੀ। ਉਹਨਾਂ ਵੱਲੋਂ ਸੰਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸ੍ਰੀ ਅਖੰਡ ਪਾਠ ਸਾਹਿਬ ਦਾ ਜੋ ਭੋਗ ਹੈ ਉਹ 4 ਵਜੇ 3:30 4 ਵਜੇ ਪਵੇਗਾ ਤੇ ਬਾਜਵਾ ਪਰਿਵਾਰ ਵੱਲੋਂ ਬੇਨਤੀ ਹੈ ਕਿ ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਦੂਸਰੀ ਬੇਨਤੀ ਇਹ ਹੈ ਕਿ ਸ਼ਨੀਵਾਰ ਨੂੰ ਬੱਚਿਆਂ ਦਾ ਪ੍ਰੋਗਰਾਮ ਹੋਵੇਗਾ ਤੇ ਬੱਚਿਆਂ ਦਾ ਪ੍ਰੋਗਰਾਮ 3:30 ਵਜੇ ਸ਼ੁਰੂ ਹੋ ਜਾਵੇਗਾ। 3:30 ਵਜੇ ਜੋ ਪ੍ਰੋਗਰਾਮ ਹੈ ਬੱਚਿਆਂ ਦਾ ਉਹ ਸ਼ੁਰੂ ਹੋ ਜਾਵੇਗਾ ਤੇ ਫਿਰ ਰੈਗੂਲਰ ਪ੍ਰੋਗਰਾਮ ਉਸੇ ਤਰ੍ਹਾਂ ਹੋਵੇਗਾ। ਤੇ ਜੋ ਕੱਲ ਸ਼ਾਮ ਦਾ ਅਖੰਡ ਪਾਠ ਸਾਹਿਬ ਉਹ 3:30 ਵਜੇ ਜੋ ਭੋਗ ਹਨ ਉਹ ਸ਼ੁਰੂ ਹੋ ਜਾਣਗੇ। ਸੋ ਸੰਗਤਾਂ ਚਰਨ 'ਚ ਬੇਨਤੀ ਹੈ ਕਿ ਜਲਦੀ ਆਉਣ ਦੀ ਕਿਰਪਾਲਤਾ ਕਰਨੀ। ਸਾਧ ਸੰਗਤ ਜੀ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।